ਆਤ ਹਰ ਹਰ ਰੁਖ, ਨਾਨਕ ਸਰਨ ਗਹੀ ਸੁਖ ਸਾਗਰ। ਜਨਮ ਮਰਨ ਫਿਰ ਗਰਭ ਨਾ ਧੁਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਇਤ ਮਾਰਗ ਪੈ ਧਰੀ ਜੈ, ਸਿਰ ਦੀਜੈ ਕਾਣ ਨ ਤੇਜੈ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਦੇ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾੜੈ ਖੇਤ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਤੁਤ ਬਿਨ ਰੋਗ ਨਾਗ ਨਿਵਾਸ ਤੁਤ ਬਿਨ ਰੋਗ ਨਾਗ ਨਿਵਾਸਾਂ ਦੇ ਨਾਗ ਨਿਵਾਸਾਂ ਦੇ ਨਾਗ ਨਿਵਾਸਾਂ ਦੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਸੂਤ ਸੁਰਾਹੀ ਖੰਜਰ ਪਿਆਲਾ ਦੇਖ ਸਾਇਆ ਦਾ ਸੂਨ ਸੁਰਾਹੀ ਖੰਜਰ ਪਿਆਲਾ ਦੇਖ ਸਾਇਆ ਦਾ ਸਹਿਣਾ, ਦੇਖ ਸਾਇਆ ਦਾ ਸਹਿਣਾ, ਦੇਖ ਸਾਇਆ ਦਾ ਸਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਯਾਰੇ ਦਾਸ ਨੂੰ ਸਤਿ ਚੰਗਾ ਪੱਜ ਖੜਿਆ ਦਾ ਰਹਿਣਾ। ਯਾਰ
ਯਾਰੀ ਰੇ ਦਾ ਸਾਨੂੰ ਸਤਿ ਚੰਗਾ ਪਟ ਕਿਣਿਆ ਦਾ ਰਹਿਣਾ ਯਾਰੀ ਰੇ ਦਾ ਸਾਨੂੰ ਸਤਿ ਚੰਗਾ ਪਟ ਕਿਣਿਆ ਦਾ ਰਹਿਣਾ ਪਟ ਕਿਣਿਆ ਮਿੱਤਰ ਪਿਆਰੇ ਨੂੰ ਆਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ ਆਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਹਾਲ ਮੁਰੀਦਾਂ ਦਾ ਕਹਿਣਾ ਹਾਲ ਮੁਰੀਦਾਂ ਦਾ ਕਹਿਣਾ ਵਾਹਿਗੁਰੂ। सूरा सो पहचानिए जो रदीन के सूरा सो पहचानिए जो रदीन के सूरा सो पहचानिए जो रदीन के पुरजा कट मरे कबो न छाड़े के पुरजा कट मरे कबो न छाड़े के सूरा सो पहचानिए जो रदीन के सूरा सो पहचानिए जो रदीन के गगन मामा बाजियो पर निशान का पर निशान का गगन सूरा सो पहचानिए जो रदीन के सूरा सो पहचानिए जो रदीन के पुरजा
कबीर मेरा मिटना कुछ नहीं, जो कुछ है सो तेरा। कबीर मेरा मिटना कुछ नहीं, जो कुछ है सो तेरा। तेरा तुझको सौंप क्या लागे मेरा, तेरा तुझको सौंप क्या लागे मेरा, क्या लागे मेरा, क्या लागे मेरा। सूरा सो पहचानिए दीन के, सूरा सो पहचानिए
श्री अकाल। पूरा सो पहचानिए इनके, पूरा सो पहचानिए इनके, पूरा सो पहचानिए इनके। गगन तमामा बाजो अरे निशान गाओ, गगन तमामा बाजो अरे निशान गाओ, अरे निशान गाओ, अरे निशान गाओ। खेत जमाने सूरमा अब जूझन गोला, अब जूझन गोला। खेत जमाने सूरमा अब जूझन गोला, अब जूझन गोला, अब जूझन गोला। सूरा सो पहचानिए जो दीन के, सूरा सो पहचानिए जो दीन के। पुरजा पुरजा कट मरे कबू न छाड़ के, पुरजा पुरजा कट मरे कबू न छाड़ के, कबू न छाड़ के, कबू न छाड़ के। पूरा सो पहचानिए जो दीन के, पूरा सो पहचानिए जो दीन के। बोले सोनिहार सत श्री अकाल, बोले सोनिहार सत श्री अकाल, सत श्री अकाल, सत श्री अकाल, सत श्री अकाल, सत श्री अकाल। सूरा सो पहचानिए जो दीन के, पूरा सो पहचानिए जो दीन के, जो दीन के, जो दीन के। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਤਿਕਾਰਯੋਗ ਖਾਲਸਾ ਜੀਓ, ਬਹੁਤ ਹੀ ਪਿਆਰ ਸਤਿਕਾਰ ਨਾਲ ਸਜੇ ਹਾਂ ਗੁਰਾਂ ਦੀ ਹਜ਼ੂਰੀ ਵਿੱਚ। ਤੀਸਰੇ ਪੜਾਅ ਦੇ ਵਿੱਚ ਮਾਤਾ ਗੁਜਰ ਕੌਰ ਜੀ ਗੁਰੂ ਸਾਹਿਬ ਜੀ ਦੇ ਪਿਆਰੇ ਲਾਲ, ਉਹਨਾਂ ਨਾਲ ਚੱਲਦਿਆਂ ਹਮਰਾਹ ਬਣਦਿਆਂ ਹੋਇਆਂ ਅੱਜ ਦੀ ਰਾਤ ਉਹੀ ਇਤਿਹਾਸਕ ਰਾਤ ਉਸੇ ਹੀ ਕੋਤਵਾਲੀ ਵਾਲੀ ਜਗ੍ਹਾ ਤੇ ਸਾਹਿਬਜ਼ਾਦਿਆਂ ਦੇ ਨਾਲ ਬਿਤਾਉਣ ਲਈ, ਵਿਚਾਰਾਂ ਦੀਆਂ ਸਾਂਝਾਂ ਪਾਉਣ ਲਈ, ਇਤਿਹਾਸ ਦੀਆਂ ਕਥਾਵਾਂ ਨੂੰ ਯਾਦ ਕਰਨ ਵਾਸਤੇ ਜੁੜ ਰਹੇ ਹਾਂ। ਔਰ ਅੱਜ ਦੇ ਪੜਾਅ ਦੇ ਵਿੱਚ ਕੀਰਤਨ ਦੀਵਾਨ ਦੀ ਆਰੰਭਤਾ ਕੀਤੀ ਹੈ ਬਹੁਤ ਹੀ ਪਿਆਰੇ ਕੀਰਤਨੀਏ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ, ਹਜ਼ੂਰੀ ਰਾਗੀ ਸਿੰਘ, ਗੁਰਦੁਆਰਾ ਕੋਤਵਾਲੀ ਸਾਹਿਬ ਇਸ ਸਥਾਨ ਦੇ ਇਹ ਕੀਰਤਨੀਏ ਹਨ। ਔਰ आओ अगे गुरु के प्यार वाले कीर्तनीय भाई साहब भाई अमनदीप सिंह जी लुधियाने वाले गुरु की गोद दे विच सज रहे हैं। आप संगतां दे प्रति बेनती है, इस स्थान के उत्ते प्रबंधकों वालों और सत्कारयोग बाबा जी सुरिंदर सिंह जी, बाबा जी बचन सिंह जी कार सेवा वाले सेवादारां दे वल्लों सफरे शहादत काफला समुचे सेवादारां वल्लों बहुत सुचज्जे प्रबंध किए गए हैं। आप दियां गड्डियां मोटरां मोटरसाइकिल आदि लगन तो लै करके लंगर प्रशाद ते संगतां दे बैठ के आनंद लैण दे वास्ते
ਹਰ ਚੀਜ਼ ਦਾ ਸੋਹਣਾ ਸੁਚੱਜਾ ਪ੍ਰਬੰਧ ਕੀਤਾ ਹੈ। ਆਉਣ ਜਾਣ ਲਈ, ਕੋਤਵਾਲੀ ਸਾਹਿਬ ਦੇ ਦਰਸ਼ਨ ਕਰਨ ਵਾਸਤੇ, ਨਮਸਕਾਰ ਕਰਨ ਲਈ, ਸਜਣ ਵਾਸਤੇ ਬਹੁਤ ਸੋਹਣੇ ਪ੍ਰਬੰਧ ਕੀਤੇ ਗਏ ਹਨ। ਔਰ ਆਪ ਜੀ ਨੇ ਪੂਰਾ ਸਹਿਯੋਗ ਕਰਦਿਆਂ ਜਿੱਥੇ ਜਿੱਥੇ ਜਗ੍ਹਾ ਮਿਲ ਰਹੀ ਹੈ ਬੈਠਦੇ ਜਾਣਾ, ਸਜਦੇ ਜਾਣਾ। ਇਹ ਮੁੱਖ ਹਾਲ ਹੈ, ਮੁੱਖ ਦੀਵਾਨ ਹਾਲ। ਇਹਦੇ ਉੱਪਰ ਇੰਨਾ ਹੀ ਵੱਡਾ ਹੋਰ ਹਾਲ ਹੈ, ਉੱਥੇ ਵੀ ਸਕਰੀਨਾਂ ਲੱਗੀਆਂ ਹਨ, ਵਿਛਾਉਣੇ ਵਿਛੇ ਹਨ। ਇਸ ਦੇ ਬਾਹਰ ਜੋ ਵਿਹੜਾ ਹੈ ਉਹਨੂੰ ਵੀ ਹੋਰ ਖੁੱਲ੍ਹਾ ਅਤੇ ਮੋਕਲਾ ਕਰਕੇ ਸਕਰੀਨਾਂ ਲਾ ਦਿੱਤੀਆਂ ਗਈਆਂ ਹਨ, ਤਿਆਰ ਕਰ ਦਿੱਤਾ ਗਿਆ ਹੈ। ਤੋ ਸੰਗਤਾਂ ਨੇ ਪਿਆਰ ਸਤਿਕਾਰ ਸਹਿਤ ਸਜਣਾ। ਆਓ ਭਾਈ ਅਮਨਦੀਪ ਸਿੰਘ ਜੀ ਲੁਧਿਆਣੇ ਵਾਲੇ, ਉਹਨਾਂ ਦੇ ਪਾਸੋਂ ਗੁਰੂ ਸ਼ਬਦ ਦੇ ਕੀਰਤਨ ਦੇ ਨਾਲ ਜੁੜਨਾ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ। ਆਓ ਗੁਰੂ ਪਿਆਰਿਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨਾ ਕੁ ਸਮਾਂ ਆਪਾਂ ਕੀਰਤਨ ਕਰਨਾ ਗੁਰੂ ਪਿਆਰਿਓ, ਸਾਰਿਆਂ ਦੇ ਨਾਲ ਕੀਰਤਨ ਗਾਇਨ ਕਰਨਾ। ਐਸੇ ਪਵਿੱਤਰ ਸਥਾਨ ਤੇ ਆਪਾਂ ਬੈਠੇ ਆ, ਗੁਰੂ ਸਾਹਿਬਾਂ ਨੂੰ, ਸਾਹਿਬਜ਼ਾਦਿਆਂ ਨੂੰ, ਦਾਦੀ ਮਾਂ ਜੀ ਨੂੰ ਯਾਦ ਕਰ ਰਹੇ ਹਾਂ। ਸਾਰਿਆਂ ਨੇ ਕਿਰਪਾ ਕਰਨੀ, ਕੀਰਤਨ ਨਾਲ ਕਰਨ ਦਾ ਯਤਨ ਕਰਨਾ, ਸਾਰਿਆਂ ਨੇ ਕਿਰਪਾ ਕਰਨਾ। अब कैसे मरो, अब कैसे मरो, अब कैसे मरो, अब कैसे मरो, मरण मन मानिया अब कैसे मरो, मरण मन मानिया अब कैसे मरो, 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 मरण मन मानिया अब कैसे मरो, मरण मन मानिया अब कैसे मरो, मर मर जाते जिन राम न जानिया, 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 अब कैसे मर
मन मानिया अब कैसे मरो, मरण मन मानिया अब कैसे मरो। जह मरने सब जगत तरासिया, जह मरने सब जगत तरासिया, जह मरने सब जगत तरासिया, जह मरने सब जगत तरासिया। सो मरना और शब्द पर दासिया, सो मरना और शब्द पर दासिया। मर मर जाते जिन नाम न जानिया, मर मर जाते जिन नाम न जानिया। अब कैसे मरो, अब कैसे मरो, अब कैसे मरो, अब कैसे मरो। मरण मन मानिया अब कैसे मरो, मरण मन मानिया अब कैसे मरो। मरनो मरन कहे सब कोई, मरनो मरन कहे सब कोई। सहजे मरे अमर होए सोई, सहजे मरे अमर होए सोई, सहजे मरे
के प्यारे कि मर मर जाते जिन राम न जानिया, मर मर जाते जिन राम न जानिया। अब कैसे मरो, अब कैसे मरो, अब कैसे मरो, अब कैसे मरो। मर मत मानिया, अब कैसे मरो, मर मत मानिया, अब कैसे मरो, मर मत मानिया, अब कैसे मरो। बाप हमारा सद चिरंजीवी, बाप हमारा सद चिरंजीवी, बाप हमारा सद चिरंजीवी, बाप हमारा सद चिरंजीवी। भाई हमारे सद ही जीवी, भाई हमारे सद ही जीवी, बाप हमारा सद चिरंजीवी, बाप हमारा सद चिरंजीवी। धन धन बाबा अजीत सिंह जी, धन धन बाबा जुधार सिंह जी, धन धन बाबा अजीत सिंह जी, धन धन
कुटुंब हमारा निज घर वासी, कुटुंब हमारा निज घर वासी। हम सुख पाया दास के सुहेरे, गुरपुरे पिता संग मिले, गुरपुरे पिता संग मिले। मंदिर में
भाई हमारे सजगी जी, भाई हमारे सजगी जी, बाप हमारा सजगी, बाप हमारा आओ गुरु प्यारियो एक शब्द आप होर पढ़िए उपरंत समाप्ति है। उन्होंने सब जगत करे नमस्कार। सारे ने कृपा करनी, सारे ने गुरु साहब दी खुशियां लैन का प्राप्त। सब जगत करे नमस्कार, सब जगत करे नमस्कार। सब जगत करे नमस्कार, सब जगत करे नमस्कार। सब जगत करे नमस्कार, सारी संगत कृपा करो। सब जगत करे नमस्कार, सब जगत करे नमस्कार। सब जगत करे नमस्कार, सब जगत करे नमस्कार। जियो पिंड सब इसका, जियो पिंड सब इसका, जियो पिंड सब इसका, जियो पिंड सब इसका।
शुद्धता की शान हो के संतन के प्राण के दाता महादान निर्दोषी निरंकार हो शुद्धता की शान हो के संतन के प्राण के दाता महादान निर्दोषी निरंकार निर्जोर रूप हो के सुंदर स्वरूप हो के भूपन के रूप हो के दाता महादान हो के सुंदर स्वरूप हो के
हर चित जो तो प्रेम खिलका चाओ सिर तक तली गली मेरी आओ जो तो प्रेम खिलका चाओ सिर तक तली गली मेरी आओ मार पैर करी जय सती जय कान रखी जय मार पैर करी जय सती जय कान रखी जय धन दियो तेरो जग में धन दियो वाहिगुरू तेरो जग में के हर चित ਗੁਰੂ ਪਿਆਰਿਓ ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸ਼ੁਕਰਾਨਾ ਹੈ, ਸਾਹਿਬਜ਼ਾਦਿਆਂ ਦਾ ਸ਼ੁਕਰਾਨਾ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸ਼ੁਕਰਾਨਾ ਹੈ, ਵਾਹਿਗੁਰੂ ਉੱਥੇ ਸਫਰੇ ਸ਼ਹਾਦਤ ਸਮੂਹ ਮੈਂਬਰ ਸਾਹਿਬਾਨ ਦਾ ਧੰਨਵਾਦ ਭੁੱਲਣਾ ਚੁੱਕਾ ਜੀ ਕਿ ਮਾਂ ਬਖਸ਼ੋ ਸੀਸ ਬਲਾਓ ਫਤਿਹ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਪਿਆਰ, ਬਹੁਤ ਹੀ ਜੋਸ਼, ਬਹੁਤ ਹੀ ਵਜਦ ਦੇ ਨਾਲ ਭਾਈ ਅਮਨਦੀਪ ਸਿੰਘ ਜੀ ਨੇ ਰੱਬੀ ਬਾਣੀ ਦਾ ਕੀਰਤਨ ਗਾਇਨ ਆਪ ਸੰਗਤਾਂ ਨੂੰ ਸਰਵਣ ਕਰਾਇਆ, ਨਿਹਾਲ ਕੀਤਾ। ਸੰਗਤਾਂ ਨਜ਼ਰੋਂ ਨਜ਼ਰ ਨਿਹਾਲ ਹੋਈਆਂ। ਬਹੁਤ ਬਖਸ਼ਿਸ਼ਾਂ ਸਾਹਿਬਜ਼ਾਦਿਆਂ ਦੀਆਂ, ਮਾਤਾ ਜੀ ਦੀਆਂ ਇਹਨਾਂ ਗੁਰੂ ਕੇ ਕੀਰਤਨੀਆਂ ਦੇ ਉੱਤੇ ਵਰਤ ਰਹੀਆਂ ਹਨ। ਔਰ ਇੱਕ ਤਾਂ ਬਹੁਤ ਹੀ ਪਿਆਰਾ ਸ਼ਬਦ ਗਾਇਨ ਕੀਤਾ, ਸਾਰੇ ਪਿਆਰੇ ਹਨ, ਪਰ ਅੱਜ ਦਾ ਜਿਹੜਾ ਸ਼ਬਦ ਪਹਿਲਾਂ ਇਸ ਤੋਂ ਗਾਇਨ ਕੀਤਾ ਗਿਆ ਨਾ ਜੀ, ਬਾਪ ਹਮਾਰਾ ਸਦ ਚਿਰੰਜੀਵੀ ਪਿਤਾ ਦਸ਼ਮੇਸ਼, ਭਾਈ ਹਮਾਰੇ ਸਦ ਹੀ ਜੀਵੀ ਸਾਹਿਬਜ਼ਾਦੇ, ਮੀਤ ਹਮਾਰੇ ਸਦ ਅਬਿਨਾਸੀ गुरु का कंस खालसा पंथ, गुरु के सिंह सिंघणियां मीत हमारे, कुटुंब हमारा कुटुंब खालसा। साडा परिवार किहड़ा जदों पंज प्यारे साहबान अमृत की दात देंदे की कहंदे, आप जी दी पिछली जात गोत धर्म कुल परिवार सब कुछ नाश, अज तो असीं खालसा परिवार दे मैंबर हो गए हैं। तो
कुटुंब हमारा निजकर वासी। अगला बचन, मंदिर मेरे सब ते ऊंचे। साडे मंदिर, साडा घर आनंदपुर साहिब, साडा धार्मिक घर, अपना घर। मंदिर मेरे सब ते ऊंचे, देश हमारे बेअंत अफूचे। और कहन लगे, कहते कि राज हमारा सद ही नेचल, माल हमारा अखूट अबेचल। राज नेचल राज, ना कदी जान वाला, ना खालसा कदी जावेगा, ना वाहिगुरू जावेगा। अकाल भी रहेगा ते अकाल दी अकाली फौज भी रहेगी, खालसा भी रहेगा। ये सदा सदा है खालसा, ते खालसे दा राज भी जिहड़ा है वो भी सदा। खालसे दा राज हलीमी दा राज, दिलां दे उत्ते राज। साध संगत जीओ, महाराज सच्चे पातशाह जी किरपा बख्शिशां करन इन्हां गुरु के कीर्तनियां दे उत्ते। और साध संगत आप जी नूं बेनती करदे जाइए, पहलां भी बेनती कीती है। आप संगतां बहुत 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 ज़्यादा चाव दे नाल, बहुत ज़्यादा प्रेम विच भिज के कतारां बन बन के आ रहे हो। कोई सीमा नहीं है प्यार दी, सब हद बने टुट गए हैं साध संगत। और आप संगतां दे वास्ते फिर भी, क्योंकि शहर दे अंदरों अंदर ये जगह है, प्रबंध किए गए हैं। आप जी ने पूरा सहयोग करना, बिना आवाज़ कीते आम नमस्कार करके चलते जाना। सेवादारां दे नाल, प्रबंधकां नाल सहयोग करो। और ये जो हाल है, इस तो ਇਹਦੇ ਨਾਲ ਹੀ ਇਹਦੇ ਜਿੱਡਾ ਹੀ ਉੱਪਰ ਹਾਲ ਹੈ, ਸਕਰੀਨਾਂ ਲੱਗੀਆਂ। ਹਾਲ ਦੇ ਸਾਰੇ ਪਾਸੇ ਵਿਛਾਉਣੇ ਵਿਛੇ ਹੋਏ ਹੈ ਚਾਰੇ ਪਾਸੇ, ਔਰ ਸਕਰੀਨਾਂ ਵੀ ਲੱਗੀਆਂ ਹੋਈਆਂ ਹਨ। ਸੋਹਣਾ ਪ੍ਰਬੰਧ ਕੀਤਾ ਗਿਆ ਆਪ ਸੰਗਤਾਂ ਦੇ ਵਾਸਤੇ। ਔਰ ਆਪ ਸੰਗਤਾਂ ਦੀਆਂ ਗੱਡੀਆਂ ਮੋਟਰਾਂ ਦੇ ਵਾਸਤੇ ਜਿੱਥੇ ਦੂਰ ਆਵਾਜ਼ ਜਾ ਰਹੀ ਹੈ, ਗੁਰਦੁਆਰਾ ਸ਼ਹੀਦਗੰਜ ਸਾਹਿਬ ਉਹਦੇ ਅੰਦਰ ਪਾਰਕਿੰਗ ਦੀ ਸਹੂਲਤ ਪ੍ਰਬੰਧਕਾਂ ਦੇ ਵੱਲੋਂ ਦਿੱਤੀ ਗਈ ਹੈ। ਉੱਥੇ ਆਪਣੀਆਂ ਗੱਡੀਆਂ ਲਗਾ ਕਰਕੇ ਆਓ। ਇੱਕ ਹੋਰ ਬੇਨਤੀ ਹੈ, ਹਰ ਸਾਲ ਦੀ ਤਰ੍ਹਾਂ ਕੱਲ੍ਹ ਨੂੰ ਕੋਤਵਾਲੀ ਸਾਹਿਬ ਤੋਂ 9:30 ਵਜੇ ਪੈਦਲ ਯਾਤਰਾ, ਸਫਰੇ ਸ਼ਹਾਦਤ ਪੈਦਲ ਯਾਤਰਾ ਸਾਹਿਬਜ਼ਾਦਿਆਂ ਨੂੰ ਕੱਲ੍ਹ ਦੇ ਦਿਨ ਲੈ ਕੇ ਗਏ ਸਨ। ਅੱਜ ਦੀ ਰਾਤ ਇੱਥੇ ਗੁਜ਼ਾਰੀ। ਕੱਲ੍ਹ ਦੇ ਦਿਨ ਜਿਹੜੇ ਸਮੇਂ ਸਾਹਿਬਜ਼ਾਦੇ ਇੱਥੋਂ ਗਏ ਸਨ, ਮਾਤਾ ਜੀ ਗਏ ਸਨ, ਉਹ ਹੀ ਸਮੇਂ ਪੈਦਲ ਯਾਤਰਾ ਇੱਥੋਂ ਚੱਲਣੀ ਹੈ ਠੰਡੇ ਬੁਰਜ ਤੱਕ। ਪੈਦਲ ਮਤਲਬ ਪੈਦਲ, ਕੋਈ ਗੱਡੀ ਨਹੀਂ, ਕੋਈ ਮੋਟਰਸਾਈਕਲ ਨਹੀਂ। ਉੱਥੋਂ ਵਾਪਸ ਸੰਗਤਾਂ ਦੇ ਆਉਣ ਦੇ ਵਾਸਤੇ ਬੱਸਾਂ ਦਾ ਪ੍ਰਬੰਧ ਕੀਤਾ ਹੈ। ਤੋ ਆਪ ਸੰਗਤਾਂ ਜਿਹੜੀਆਂ ਨੇੜੇ ਨੇੜੇ ਰਹਿੰਦੀਆਂ ਹਨ, ਨਗਰ ਕੋਟ ਇੱਥੇ ਦੀਆਂ ਹਨ, ਮੁਰਿੰਡੇ ਦੀਆਂ ਹਨ, ਸਭ ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਲੈਣਾ ਪੈਦਲ ਯਾਤਰਾ ਵਿੱਚ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਹ ਜਿਵੇਂ ਹੁਣ ਵਾਹਿਗੁਰੂ ਦੀਆਂ ਧੁਨਾਂ ਬੋਲੇ ਸੋ ਨਿਹਾਲ ਦੀਆਂ ਧੁਨਾਂ ਉੱਠੀਆਂ, ਇਸ ਤਰ੍ਹਾਂ ਵਾਹਿਗੁਰੂ ਵਾਹਿਗੁਰੂ ਜਾਪ ਜਪਦਿਆਂ ਸਹਿਜ ਵਿੱਚ ਟਿਕਾਓ ਵਿੱਚ ਸਾਹਿਬਜ਼ਾਦਿਆਂ ਨੂੰ ਹਾਜ਼ਰ ਨਾਜ਼ਰ ਜਾਂਦਿਆਂ ਉਹਨਾਂ ਦੇ ਸਫ਼ਰ ਦੇ ਨਾਲ ਨਾਲ ਚੱਲਣਾ ਹੈ। ਆਓ ਗੁਰੂ ਕੇ ਪਿਆਰ ਵਾਲੇ ਕੀਰਤਨੀਏ ਸੱਜ ਚੁੱਕੇ ਹਨ। ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਲੁਧਿਆਣੇ ਤੋਂ, ਪਹਿਲੇ ਵੀ ਵੀਰ ਭਾਈ ਅਮਨਦੀਪ ਸਿੰਘ ਜੀ ਲੁਧਿਆਣੇ ਤੋਂ ਸਨ, ਇਹ ਵੀ ਲੁਧਿਆਣੇ ਤੋਂ ਜਥਾ ਆਇਆ ਹੈ। ਬੜੇ ਪਿਆਰ ਸਤਿਕਾਰ ਸਹਿਤ 6 ਵਜੇ ਤੱਕ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ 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 ਵਾਹਿਗੁਰੂ
ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ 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 ਜੀ ਡੰਡੋਤ ਬੰਦਨ ਅਨਿਕ ਬਾਰ ਸਰਬ ਕਲਾ ਸਮਰੱਥ ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ ਹੀਰੇ ਲਾਲ ਅਮੋਲ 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 ਹੀਰੇ ਲਾਲ ਅਮੋਲ
दरियाओ अलोल, लख दरियाओ अलोल, पानी आनिया पानी आनिया पानी आनिया पानी आनिया, हीरे लाल अमोल, हीरे लाल अमोल, हीरे लाल अमोल, हीरे लाल अमोल। गुरमत अचल अडोल, गुरमत अचल अडोल, पत परवानिया पत परवानिया पत परवानिया पत परवानिया, गुरुमुख पंथ निरोल, गुरुमुख पंथ निरोल, सच सुहानिया सच सुहानिया सच सुहानिया, हीरे लाल अमोल, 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 गुरसिख जानिया हीरे लाल अमोल, गुरसिख जानिया, हीरे लाल अमोल, हीरे लाल अमोल। सायर लाख टंडोल, सायर लाख टंडोल, शब्द निशानिया शब्द निशानिया शब्द निशानिया शब्द निशानिया, चरण कमल राजकोल, चरण कमल राजकोल, अमृत वाणिया अमृत वाणिया अमृत वाणिया अमृत वाणिया, हीरे लाल अमोल,
बाप हमारा सदचरंजीवी, बाप हमारा सदचरंजीवी, बाप हमारा सदचरंजीवी, बाप हमारा सदचरंजीवी, भाई हमारे सद ही जीवी, भाई हमारे सद ही जीवी, बाप हमारा सदचरंजीवी, बाप हमारा सदचरंजीवी। मीत हमारे सदा अविनाशी, मीत हमारे सदा अविनाशी, मीत हमारे सदा अविनाशी, मीत हमारे सदा अविनाशी, तंब हमारा निज करवासी, कुटुंब हमारा निज करवासी, बाप हमारा सदचरंजीवी, बाप हमारा सदचरंजीवी, भाई हमारे सद ही जीवी, भाई हमारे सद ही जीवी, बाप हमारा सदचरंजीवी, बाप हमारा सदचरंजीवी। हम सुख पाया ता सब सुहेले, हम सुख पाया ता सब सुहेले, गुरपुरे पिता संग मेरे, गुरपुरे पिता संग मेरे, गुरपुरे पिता संग मेरे, गुरपुरे पिता संग मेरे, धन गुरु गोबिंद सिंह साहिब, धन गुरु गोबिंद सिंह साहिब, धन गुरु गोबिंद सिंह साहिब, धन धन बाबा जीत सिंह जी, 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 धन धन बाबा चार सिंह जी, धन धन बाबा चार सिंह जी, धन धन बाबा जुझार सिंह जी, धन धन बाबा जुझार सिंह जी, धन धन बाबा जोरावर सिंह जी, धन धन बाबा जोरावर सिंह जी, धन धन बाबा जुझार सिंह जी, धन धन
वाहिगुरु वाहिगुरु वाहिगुरु। गुरपुरै पिता संग मेले, गुरपुरै पिता संग मेले, गुरपुरै पिता संग गुरपुरै पिता संग मेले, गुरपुरै पिता संग मेले, गुरपुरै पिता संग मेले। आप हमारा सचर जीवी, आप हमारा सचर जीवी, भाई हमारे सजही जीवी, भाई हमारे सजही जीवी, बाप हमारा सतचर जीवी, बाप हमारा सतचर जीवी। मंदिर मेरे सबते ऊंचे, मंदिर मेरे सबते ऊंचे, देश मेरे बेअंत पूछे, देश मेरे बेअंत पूछे, राज हमारा सदही में चल, राज हमारा सदही में चल, माल हमारा अकुट अबेचल, माल हमारा अकुट अबेचल, पाप हमारा
हमारे सदरी दीदी भाई हमारे सदरी दीदी बाप हमारा सदगुरु दीवी बाप हमारा सदगुरु दीवी पिता हमारे प्रगटे माज पिता हमारे प्रगटे माज पिता पूत रल गीली साज पिता पूत रल गीली साज कहो नानक जो पिता पति ने कहो नानक जो पिता पति ने पिता पूत एक रंग लीने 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 धन गुरु गोबिंद सिंह साहिब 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 नासरो मंसूर गुरु गोबिंद सिंह हेज दी मंजूर गुरु गोबिंद सिंह हकरा गंजूर गुरु गोबिंद सिंह जुमला फैज नूर गुरु गोबिंद सिंह हक हक आगाह गुरु गोबिंद सिंह शाहे शहनशाह गुरु गोबिंद सिंह कादरे हर कार गुरु गोबिंद सिंह बेक सारा यार गुरु गोबिंद सिंह हक हक आगाह गुरु गोबिंद सिंह शाहे शहनशाह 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 शाहे शहनशाह गुरु गोबिंद सिंह शाहे शहनशाह गुरु गोबिंद सिंह बोले बोले सोनिहाल ਸਤਿ ਸ੍ਰੀ ਅਕਾਲ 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 ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਗੁਰੂ ਸਵਾਰੇ ਕੀਰਤਨੀਏ ਭਾਈ ਅੰਮ੍ਰਿਤਪਾਲ ਸਿੰਘ ਜੀ ਲੁਧਿਆਣੇ ਵਾਲੇ, ਜਿਨ੍ਹਾਂ ਨੇ ਹਰ ਜਸ ਕੀਰਤਨ ਦੇ ਦੁਆਰਾ ਆਪ ਜੀ ਨੂੰ ਗੁਰੂ ਚਰਨਾਂ ਨਾਲ ਜੋੜਨਾ ਕੀਤਾ ਹੈ। ਔਰ ਸਾਰੇ ਹੀ ਜਥੇ ਜਿੰਨੇ ਵੀ ਸਤਿਕਾਰਯੋਗ ਆ ਰਹੇ ਹਨ, ਸਾਰਿਆਂ ਦਾ ਮਨ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਬਾਣੀ ਗਾਇਨ ਕਰਕੇ ਸੰਗਤਾਂ ਦੇ ਨਾਲ ਜੁੜ ਕਰਕੇ, ਕਿਉਂਕਿ ਟਿਕੀਆਂ ਹੋਈਆਂ ਬਿਰਤੀਆਂ ਸਤ ਸੰਗਤ ਨਾਲ ਗਾਇਨ ਕਰਕੇ ਭਰਪੂਰ ਲਾਹਾ ਲੈ ਰਹੀ ਹੈ, ਆਨੰਦ ਲੈ ਰਹੀ ਹੈ। ਤੋ ਹਟਣ ਦਾ ਕਿਸੇ ਦਾ ਵੀ ਮਨ ਨਹੀਂ ਕਰਦਾ, ਸੰਗਤ ਦਾ ਵੀ ਦਿਲ ਕਰਦਾ ਕਿ ਹੋਰ ਗੁਰੂ ਪਿਆਰਿਆਂ ਤੋਂ ਗਾਇਨ ਸਰਵਣ ਕਰੀਏ, ਕੀਰਤਨ
गुरु के शब्द और इन्हां कीर्तनियां कोल बड़ा भंडारा है। पर एक साथ संगत जी साडे अगे मजबूरी जिहड़ियां घड़ियां साडे कोल हन ना जी, टाइम पीस असीं दीवारां ते लाए है और घड़ियां साडे गुट्टां ते वज्जियां है। ये घड़ियां सानूं समय तो अगे ना जाण दी उहदे वास्ते ताकीद कर रही हैं। बेनती है सारे जथियां दे अगे अपने समय दे विच समाप्ति करो। 1-2 मिनट पहला करो, 10 मिनट बाद विच नहीं करनी है, क्योंकि सारे ही जथे सत्कारयोग हैं। बाद विच फिर जिहड़ा समा है लेट हुंदा हुंदा बहुत ज़्यादा हो जाता है। तो संगतां दी सहूलत नूं भी ध्यान विच रखदिआं ये जिन्ने भी जथे आ रहे हैं सारे सत्कारयोग ने। अगों आउण वाले जथियां दे विच चरनां 'च बेनती है समय नाल 2 मिनट पहला ही समाप्ति करनी है। और आप जी दे चरनां 'च बेनती करिए बड़े सहज विच बड़े टिकाऊ दे विच नमस्कार करो, सेवादारां नूं सहयोग करो, ਉੱਚੀ आवाज़ विच बोलो ना। किसी दे टिकी हुई बिरती टुट जाए ਉਹਦੇ वास्ते बहुत असीं भागीदार होवांगे। तो बहुत आराम नाल किसी नूं दिक्कत ना होवे। सत संगत मिल रही है माधो जैसे मधप मखीरा, इस तरीके दे नाल रहना है जिवें बाबा रविदास साहब महाराज कहंदे हन। तो बहुत प्यार दे नाल सजो। बहुत सोहणे प्रबंध कीते ने प्रबंधकां दे वल्लों, सफरे शहादत काफला दे सारे सेवादारां दे वल्लों, बाबा सुरिंदर सिंह जी, बाबा बचन सिंह जी कार सेवा वाले, उन्हां दा धन्नवाद। बहुत सोहणे प्रबंध चला रहे हैं। बहुत बहुत धन्नवाद। हर साल की तरह इस साल भी सारे ही समागमां विच जो पालकी साहब जी की सेवा करते हैं, सचखंड पालकी साहिब सेवक जथा चंडीगढ़, ये सारे वीरां दा बहुत बहुत धन्नवाद है। और कुछ इन्हां विचों ऐसे वीर ने, कुलविंदर सिंह काका एक मोहाली का रहने वाला, वो प्रदेशों 'च पढ़न चला गया लेकिन मन उहदा इत्थे है। पढ़ाई करदिआं काम कीता ते उहदे विचों दसवंध कढ के समागम दे विच भेजिआ। इन्ना जुड़े हुए मन इत्थे उन्हां दा टिकिआ होया। एक काका मन्नतपाल है, उहदा भी फोन आया, पहले समागमां 'च सेवा करदा रहा, हाज़री भरी, कहंदा जी हुण मजबूरी पढ़ाई नूं इत्थे बैठे आ, मन साडा इत्थे साहिबजादिआं दे चरनां 'च। तो बहुत सारे ऐसे गुरु प्यार वाले हैं। भाई मनप्रीत सिंह जी लुधियाने वाले, उन्होंने भी स्टेज की सेवा बहुत सोहने तरीके दे नाल सजाउंदे हन। आपां सारे देखते हैं स्टेज नूं सजाउण दे द्वारा ही वो कई कुछ कह जाते हैं। तो ये महाराज सच्चे पातशाह सारे सेवादारां दे उत्ते रहमतां बख्शिशां करे। आप संगतां आ रहे हो, इहदे उपर एक हाल है, उस हाल दे विच बिराजमान होवो। इस हाल दे सारे आले दुआले सोहणियां विछाइयां कीतियां कनातां लगियां होईयां और वड्डियां स्क्रीनां लगियां होईयां हन। लाहा प्राप्त करो। गुरु गुरु करदिआं, वाहिगुरू वाहिगुरू करदिआं टिका दे विच जिथे जगह मिलती है सत संगत जी बैठते जाओ, सजदे जाओ। और नाल ही बेनती है कल दे वास्ते, कल नूं साहिबजादिआं दे नाल इत्थों जो हमेशा की तरह सफरे शहादत पैदल यात्रा चलती है, उहदे विच सारिआं ने संगतां ने शामिल होना है, पैदल शामिल होना है और उत्थों आउण वास्ते प्रबंध किए गए हैं। ये बेनतियां प्रवान करनियां जी। बहुत ही प्यार वाले कीर्तनीय भाई महावीर सिंह जी हजूरी रागी सचखंड श्री दरबार साहब गुरु चरनां विच विराजमान हो गए हैं। 6:45 तक गुरु की बाणी के कीर्तन के द्वारा आप जी नूं जोड़ना करनगे जी। वाहिगुरू जी का खालसा, वाहिगुरू जी की फतेह। जाको हर रंग लागो इस
जुग में जाको हर रंग लागो इस जुग में है सो कहियत है सो आत्म जिने सगल वसता के आत्म जिने सगल वसता के जाका सतगुर ठाकुर गाइए आत्म रंग सरनी पावन नाम ध्यान सरनी पावन नाम ध्यान सहज समान ऐसी मरनी ऐसी मरनी जो मरे बहुर न मरना होए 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 ऐसी मरनी जो मरे ऐसी मरनी जो मरे बहुर न मरना होए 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 ऐसी मरनी जो मरे ऐसी मरनी जो मरे बहुर न मरना होए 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 कबीरा मरता मरता जग हुआ मर भी न जाने कोई मरता मरता जग हुआ मर भी न जाने कोई ऐसी मरनी जो मरे बहुर न मरना होए ऐसी मरनी जो मरे बहुर न मरना होए बहुर न मरना होए बहुर न मरना हो ऐसी मरनी जो मरे ऐसी मरनी जो मरे बहुर न मरना होए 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 बहुर न मरना
मरनी जो मरे बहुर न मरना होए, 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 बहुर न मरना होए। कबीर जिस मरने ते जग डरे मेरे मन आनंद, जिस मरने ते जग डरे मेरे मन आनंद, मरने ही ते पाइए पूर्ण परमानंद। मरने ही ते पाइए पूर्ण परमानंद, पूर्ण परमानंद, पूर्ण परमानंद। ऐसी मरनी जो मरे, ऐसी मरनी जो मरे बहुर न मरना होए, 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 बहुर न मरना होए। ऐसी मरनी जो मरे, ऐसी मरनी जो मरे बहुर न मरना होए, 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 बहुर न मरना होए। गगन दा मामा बाजियो परेओ निशाने का, गगन दा मामा बाजियो परेओ निशाने का, खेत जो मांडे ओ सूरमा अब जूझन को दा। खेत जो मांडे ओ सूरमा अब जूझन को दा, अब जूझन को दा, अब जूझन को दा। ऐसी मरनी जो मरे, ऐसी मरनी जो मरे बहुर न मरना होए, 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 बहुर न मरना होए।
मरनी जो मरे बहुर न मरना होए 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 बहुर न मरना होए। सूरा सो पहचानिए जो लड़े दीन के सूरा सो पहचानिए जो लड़े दीन के पुरजा पुरजा कट मरे कब न छाड़े खेत कब न छाड़े खेत कब न छाड़े खेत ऐसी मरनी जो मरे ऐसी मरनी जो मरे बहुर न मरना होए बहुर न मरना होए बहुर न मरना होए बहुर न मरना बहुर न मरना होए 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 बहुर न मरना होए। वाहेगुरु सारे कृपा करो जी। करो जी कृपा ऐसी मरनी जो मरे ऐसी मरनी जो मरे बहुर न बहुर न मरना बहुर न मरना होए बहुर न मरना होए बहुर न मरना होए बहुर न मरना होए बहुर न मरना बहुर न मरना होए। आठ पहर आराधिए आठ पहर आराधिए पूर्ण सतगुर ज्ञान दुख भंजन तेरा नाम जी दुख भंजन तेरा नाम दुख भंजन तेरा नाम जी दुख भंजन तेरा नाम दुख भंजन तेरा नाम।
पार ब्रह्म सोई सुहावा था। जित कट बसे पार ब्रह्म सोई सुहावा था। जम कंकर नेड़ न आवई रसना हर गुण गाओ। जम कंकर नेड़ न आवई रसना हर गुण गाओ। आठ पैर आराधिए, आठ पैर आराधिए, आठ पैर आराधिए, आठ पैर आराधिए। पूरन सतगुर ज्ञान दुख भंजन तेरा नाम जी। दुख भंजन तेरा नाम, दुख भंजन तेरा नाम जी। दुख भंजन तेरा नाम, दुख भंजन तेरा नाम जी। दुख भंजन तेरा नाम, दुख भंजन तेरा नाम जी। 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 दुख भंजन तेरा नाम, दुख भंजन तेरा नाम। दुख भंजन तेरा नाम जी। दुख भंजन तेरा नाम, दुख भंजन तेरा नाम जी। दुख भंजन तेरा नाम, दुख भंजन तेरा नाम, दुख भंजन तेरा। ना जापे आराध, ना जापे आराध। सेवा सुरत न जानिया, ना जापे आराध, ना जापे आराध। ओट तेरी जग जीवना मेरे ठाकुर अगम अगाध। मेरे ठाकुर अगम अगाध। ओट तेरी जग जीवना मेरे ठाकुर अगम अगाध। मेरे ठाकुर अगम अगाध। आठ पैर आराधिए, आठ पैर आराधिए। पूरन सतगुर ज्ञान दुख भंजन तेरा नाम जी। दुख भंजन तेरा नाम, दुख भंजन तेरा नाम जी। दुख भंजन तेरा नाम, दुख भंजन तेरा नाम जी। दुख भंजन तेरा नाम, दुख भंजन तेरा नाम जी। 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 दुख भंजन तेरा नाम, दुख भंजन तेरा नाम।
पए कृपाल गुसाया नठे सोग संताप नठे सोग संताप पए कृपाल गुसाया नठे सोग संताप नठे सोग संताप तती वाओ न गई सतगुर रखे आप सतगुर रखे आप तती वाओ न गई सतगुर रखे आप सतगुर रखे आप आठ पहर आराधिए आठ पहर आराधिए आठ पहर आराधिए आठ पहर आराधिए पूरन सतगुर ज्ञान दुख भंजन तेरा नाम जी दुख भंजन तेरा नाम दुख भंजन तेरा नाम जी दुख भंजन तेरा नाम दुख भंजन तेरा नाम जी दुख भंजन तेरा वाहेगुरु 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 नाम जपो मेरे साजन सेना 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 नाम बिना मैं अबर न कोई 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 ਵੱਡੇ ਭਾਗ ਗੁਰਮੁਖ ਹਰ ਲੈਣਾ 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 ਨਾਮ ਜਪੋ ਮੇਰੇ ਸਾਜਨ ਸੈਨਾ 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 ਵਾਹਿਗੁਰੂ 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 ਵਾਹਿਗੁਰੂ
तेरा नाम जी, दुख भंजन तेरा नाम, दुख भंजन तेरा नाम जी, दुख भंजन तेरा नाम। गुर नारायण देव गुर, गुर सच्चा सिरजनहार, गुर सच्चा सिरजनहार, गुर टूटै सब किछ माया, जन नानक सच बलिहार, जन नानक सच बलिहार। आठ पहर आराधिए, आठ पहर आराधिए, आठ पहर आराधिए, आठ पहर आराधिए। पूरन सतगुर ज्ञान, दुख भंजन तेरा नाम जी, दुख भंजन तेरा भंजन तेरा नाम जी, दुख भंजन तेरा नाम, दुख भंजन तेरा नाम जी, दुख भंजन तेरा नाम, दुख भंजन तेरा नाम, दुख भंजन तेरा नाम। सारे कृपा करो जी। सत श्री अकाल। आठ पहर आराती है, आठ प्यारे कोई भी रसना बाजी ना रहे। आठ पहर आराती है, आठ पहर आराती है। पूरन सतगुर ज्ञान, दुख भंजन तेरा नाम जी, दुख भंजन तेरा नाम, दुख भंजन तेरा नाम जी, दुख भंजन तेरा नाम, दुख भंजन तेरा नाम जी, दुख भंजन तेरा नाम, दुख भंजन तेरा नाम, दुख भंजन तेरा नाम। भुलां गलतियां दी खेमा जी सारे बुलाओ फतेह। वाहिगुरु जी का खालसा, वाहिगुरु जी की फतेह। सत श्री अकाल। वाहिगुरु वाहिगुरु जी का खालसा, वाहिगुरु जी की फतेह। बहुत बहुत धन्यवाद गुरु के कीर्तनीय भाई महावीर सिंह जी हजूरी रागी सचखंड श्री दरबार साहिब। दो शब्दां दा बहुत ही सोहने तरीके दे नाल गुरु के साजां दे नाल गायन किया है। कबीर मरता मरता जग मुआ, मरवे ना जाना कोई। सारा संसार मरदा है क्योंकि ये अल्टीमेट रियलिटी है, अखीरी सच है। मौत जिहड़ी है जो उपजो सो बिनस है। सारियां दे उत्ते मौत आउणी है, सजीव चीज़ां दे उत्ते और निर्जीव जिंद जान रहत जो हन उन्हां उत्ते भी सारियां ने एक दिन खत्म होना है। मरना है, मरना टल है। दुनिया रोज़ जन्म लै रही मर रही है, पर बाबा जी कहते कबीर साहब
ਕਹਿੰਦੇ ਦੁਨੀਆ ਨੂੰ ਮਰਨਾ ਨਹੀਂ ਆਇਆ। ਸਤ ਸੰਗਤ ਇੱਕ ਗੱਲ ਧਿਆਨ ਦੇਣਾ, ਸਾਹਿਬਾਂ ਨੇ ਸਾਨੂੰ ਜਿਉਣਾ ਵੀ ਸਿਖਾਇਆ, ਮਰਨਾ ਵੀ ਸਿਖਾਇਆ। ਜਿਉਣ ਦਾ ਵੀ ਇੱਕ ਤਰੀਕਾ ਹੈ, ਇੱਕ ਸਲੀਕਾ ਹੈ, ਇੱਕ ਸਿੱਖ ਕਲਚਰ ਹੈ, ਸਿੱਖ ਸੱਭਿਆਚਾਰ ਮਹਾਰਾਜ ਜੀ ਨੇ ਉਹ ਸਾਨੂੰ ਬਖਸ਼ਿਆ। ਇਹ ਇੱਕ ਜਿਉਣ, ਇਹ ਵੇ ਆਫ ਲਾਈਫ ਹੈ। ਸਿੱਖੀ ਜਿਹੜੀ ਹੈ ਇਹ ਵੇ ਆਫ ਲਾਈਫ ਹੈ। ਭਾਈ ਸਾਹਿਬ ਜੀ, ਭਾਈ ਹਰਪਾਲ ਸਿੰਘ ਜੀ ਕੱਲ ਕਹਿ ਰਹੇ ਸਨ, ਇੱਕ ਵੇ ਆਫ ਲਾਈਫ, ਇੱਕ ਜ਼ਿੰਦਗੀ ਜਿਉਣ ਦਾ ਤਰੀਕਾ ਹੈ ਸਿੱਖੀ। ਜ਼ਿੰਦਗੀ ਜਿਉਣੀ ਕਿਵੇਂ ਹੈ ਤੇ ਉਹਦੇ ਨਾਲ ਦੀ ਨਾਲ ਮਰਨਾ ਕਿਵੇਂ ਹੈ, ਮਰਨਾ ਵੀ ਸਿਖਾਇਆ ਜਾਂਦਾ ਹੈ। ਕਬੀਰ ਮਰਤਾ ਮਰਤਾ ਜਗਮੂਆ ਮਰਵੇ ਨਾ ਜਾਣਾ, ਕੋਈ ਐਸੀ ਮਰਨੀ ਜੋ ਮਰੈ। ਮਰ ਰਹੀ ਹੈ ਦੁਨੀਆ, ਰੋਜ਼ ਰੋਜ਼ ਮਰ ਰਹੀ ਹੈ, ਵਾਰ ਵਾਰ ਮਰ ਰਹੀ ਹੈ, ਪਰ ਕਹਿੰਦੇ ਐਦਾਂ ਦਾ ਮਰਨਾ ਮਰ ਜਾਓ ਕਿ ਦੁਬਾਰਾ ਫਿਰ ਨਾ ਜਿਉਣਾ ਹੋਵੇ ਤੇ ਨਾ ਮਰਨਾ ਹੋਵੇ। ਇਸ ਤਰ੍ਹਾਂ ਦੀ ਮਰਨੀ, ਇਸ ਤਰ੍ਹਾਂ ਦੀ ਮਰਨੀ ਗੁਰੂ ਕੀ ਬਾਣੀ ਤੋਂ, ਗੁਰੂ ਕੀ ਰਹਿਤ ਬਹਿਤ ਤੋਂ ਸਾਨੂੰ ਪ੍ਰਾਪਤ ਹੁੰਦੀ ਹੈ। ਔਰ ਸਾਧ ਸੰਗਤ ਬੇਨਤੀ ਕਰੀਏ, ਪ੍ਰਸ਼ਨੋਤਰੀ ਉਹਦੇ ਵਾਸਤੇ QR ਕੋਡ ਜਿਹੜਾ ਹੈ ਸਕਰੀਨਾਂ ਦੇ ਉੱਤੇ, ਜਿਹੜੇ ਲਾਈਵ ਦੇਖ ਰਹੇ ਹਨ, TV ਦੇਖ ਰਹੇ ਹਨ, ਉਹਨਾਂ ਦੇ ਵਾਸਤੇ ਵਾਰ-ਵਾਰ ਆ ਰਿਹਾ ਹੈ। ਜਿਹੜੀਆਂ ਸੰਗਤਾਂ ਇੱਥੇ ਬੈਠੀਆਂ ਜਾਂ ਕਈ ਵਾਰੀ QR ਕੋਡ ਸਕੈਨ ਕਰਨੋਂ ਮਿਸ ਹੋ ਜਾਈਦਾ ਹੈ, ਉਹਦੇ ਵਾਸਤੇ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਦਾ ਜਿਹੜਾ ਇੰਸਟਾਗ੍ਰਾਮ ਦੇ ਉੱਤੇ ਉਹਨਾਂ ਦਾ ਪੇਜ ਹੈ, ਅਫੀਸ਼ੀਅਲ ਪੇਜ, ਉਹਦੇ ਉੱਤੇ ਪ੍ਰਸ਼ਨੋਤਰੀ ਦਾ ਲਿੰਕ ਹੈ। ਔਰ ਸਫਰੇ ਸ਼ਹਾਦਤ ਕਾਫਲਾ, ਇਹਦੇ ਅਫੀਸ਼ੀਅਲ ਪੇਜ ਉੱਤੇ ਵੀ ਇਹ ਜਿਹੜਾ ਲਿੰਕ ਪ੍ਰਸ਼ਨੋਤਰੀ ਦਾ ਦਿੱਤਾ ਹੋਇਆ, ਉੱਥੋਂ ਵੀ ਸਕੈਨ ਕਰ ਸਕਦੇ ਹੋ। ਤੇ ਨਾਲ ਦੀ ਨਾਲ ਪ੍ਰਸ਼ਨੋਤਰੀ ਦੇ ਪ੍ਰਸ਼ਨ ਹੱਲ ਕਰਕੇ ਤੁਸੀਂ ਵੀ, ਬੱਚੇ ਵੀ, ਨੌਜਵਾਨ, ਹਰ ਉਮਰ ਵਰਗ ਦੇ ਤੁਹਾਨੂੰ ਸਰਟੀਫਿਕੇਟ ਵੀ ਨਾਲ ਬੜਾ ਸੋਹਣਾ ਜਿਹਾ ਸਫਰੇ ਸ਼ਹਾਦਤ ਦਾ ਉਹ ਮਿਲੇਗਾ ਪ੍ਰਸ਼ਨੋਤਰੀ ਦਾ। ਦੂਸਰੀ ਬੇਨਤੀ, ਜੋ ਇੱਕ ਕਿਤਾਬ ਭਾਈ ਸਾਹਿਬ ਜੀ ਨੇ ਕੱਲ ਜ਼ਿਕਰ ਕੀਤਾ ਸੀ, ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਨੇ, ਸਫਰੇ ਸ਼ਹਾਦਤ ਦਾ, ਜਰਨੀ ਆਫ ਸ਼ਹਾਦਤ, ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਜਰਨੀ ਦੀ ਅੰਗਰੇਜ਼ੀ ਵਿੱਚ ਕਿਤਾਬ ਜਿਹੜੀ ਹੈ, ਉਹਦਾ ਲਿੰਕ ਵੀ ਭਾਈ ਸਾਹਿਬ ਜੀ ਦੇ ਇੰਸਟਾਗ੍ਰਾਮ ਪੇਜ ਤੇ ਸਫਰੇ ਸ਼ਹਾਦਤ ਕਾਫਲਾ ਦੇ ਪੇਜ ਦੇ ਉੱਤੇ ਉਪਲਬਧ ਹੈ, ਅਵੇਲੇਬਲ ਹੈ। ਉੱਥੋਂ ਤੁਸੀਂ ਡਾਊਨਲੋਡ ਕਰਕੇ ਕਿਤਾਬ ਜਿਹੜੀ ਹੈ ਉਹ ਪੜ੍ਹੋ। ਬਹੁਤ ਬਹੁਤ ਧੰਨਵਾਦ। ਬੜੇ ਹੀ ਪਿਆਰੇ ਕੀਰਤਨੀ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਬਟਾਲਾ, ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਗੁਰਾਂ ਦੀ ਗੋਦ ਵਿੱਚ ਸਜੇ ਹਨ। 7:15 ਵਜੇ ਤੱਕ, ਸਹੀ ਸ਼ਾਰਪ 7:15 ਤੱਕ ਭਾਈ ਸਾਹਿਬ ਜੀ ਨੇ ਕੀਰਤਨ ਗਾਇਨ ਦੁਆਰਾ ਆਪ ਸੰਗਤਾਂ ਨੂੰ ਜੋੜਨਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ। ਰਿਪੀਟ ਦੇ ਦਿਓ ਥੋੜ੍ਹੀ ਜਿਹੀ। ਠੀਕ ਹੈ। ਵਾਹਿਗੁਰੂ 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 ਵਾਹਿਗੁਰੂ। ਗੁਰੂ ਵਾਹਿਗੁਰੂ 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 ਆਪ ਲਿਏ ਲੜ ਲਾਵੇ
आप लिए लड़ लाए दर दरवेश से, तिन धन जने दी माऊं आए सफल सी। बाग ठड़े घर संत तुम्हारे, जिन कर तन घर नामा परवान गणी से आए सफल दिना के कामा। आनंद गुणी निदा गुरु गरीब निवाज, गरीब निवाज, गरीब निवाज। वाहिगुरू वाहिगुरू। हीरे लाल अमोल गुरसिख जानिए, लख दरियाओ अलोल पानी आनिए। करियो सारी संगत किरपा रसना नूं सारे पवित्र करियो। सारी संगत ने लाभ प्राप्त करना है, शब्द का गायन भी करना है। करियो किरपा सारी संगत जी। लख दरिया अलोल, लख दरिया अलोल पानी आनी है, पानी आनी है। हीरे लाल अमोल गुरसिख जानी है। सारे पढ़ लो। हीरे लाल अमोल गुरसिख जानी है, लख दरिया अलोल लख दरिया अलोल पानी आनी है, पानी आनी है। हीरे लाल अमोल गुरसिख जानी है। सारे पढ़ो जी। हीरे लाल अमोल गुरसिख जानी है। एक कबाय तोल कुदरत जानिए, ओंकार बोल चोच बिडानिए। लख दरिया अलोल सारे जप लो। लख दरिया अलोल पानी आनी है, पानी आनी है। हीरे लाल अमोल गुरसिख जानी है। सारे पढ़ो जी। हीरे लाल अमोल
ਗੁਰਮਤਿਆ ਚੱਲਿਆ ਡੋਲ ਪਤ ਪਰਵਾਨੀਐ ਗੁਰਮਤਿ ਅਚਲ ਅਡੋਲ ਪਤ ਪਰਵਾਨੀਐ ਪਤ ਪਰਵਾਨੀਐ ਗੁਰਮੁਖ ਪੰਥ ਨਿਰੋਲ ਸੱਚ ਗੁਰਮਤਿਆ ਚੱਲਿਆ ਡੋਲ ਪਤ ਪਰਵਾਨੀਐ ਗੁਰਮੁਖ ਪੰਥ ਨਿਰੋਲ ਸੱਚ ਸੁਹਾਣੀਐ ਲਖ ਦਰਿਆ ਅਲੋਨ ਲਖ ਦਰਿਆ ਅਲੋਨ ਪਾਣੀ ਆਣੀਐ ਪਾਣੀ ਆਣੀਐ ਹੀਰ ਲਾਲ ਅਮੋਲ ਗੁਰਸਿੱਖ ਜਾਣੀਐ ਸਾਰੇ ਪੜੋ ਜੀ ਹੀਰ ਲਾਲ ਅਮੋਲ ਗੁਰਸਿੱਖ ਜਾਣੀਐ ਸਾਇਰ ਲਖ ਟੰਡੋਲ ਸ਼ਬਦ ਨਿਸਾਣੀਐ ਚਰਨ ਕਮਲ ਰਜ ਕੋਲ ਅੰਮ੍ਰਿਤ ਬਾਣੀਐ ਗੁਰਮੁਖ ਪੀਤਾ ਰਜ ਵਾਹਿਗੁਰੂ ਜੀ ਗੁਰਮੁਖ ਪੀਤਾ ਰਜ ਅਕਥ ਕਹਾਣੀਐ ਅਕਥ ਕਹਾਣੀਐ ਹੀਰ ਲਾਲ ਅਮੋਲ ਗੁਰਸਿੱਖ ਜਾਣੀਐ ਸਾਰੇ ਪੜ੍ਹ ਲਓ ਹੀਰ ਲਾਲ ਅਮੋਲ ਗੁਰਸਿੱਖ ਜਾਣੀਐ ਵਾਹਿਗੁਰੂ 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 ਹੀਰ ਲਾਲ ਅਮੋਲ ਗੁਰਸਿੱਖ ਜਾਣੀਐ ਹੀਰ ਲਾਲ ਅਮੋਲ ਗੁਰਸਿੱਖ ਜਾਣੀਐ ਗੁਰਸਿੱਖ ਜਾਣੀਐ ਗੁਰਸਿੱਖ ਜਾਣੀਐ ਵਾਹਿਗੁਰੂ ਉਹਨਾਂ ਕੇ ਮੁਖ ਸਦ ਉਜਲੇ ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਕਰਿਓ ਕਿਰਪਾ ਸੰਗਤ ਜੀ।
सादे उजले उन्हां के मुख सादे उजले उन्हां सब जगत करे नमस्कार उन्हां सब जगत करे नमस्कार जियो पिंड सब तिसका सबसे दे आधार सबसे दे आधार उन्हां सब जगत करे नमस्कार उन्हां सब जगत करे नमस्कार नानक गुरमुख सेविया सदा सदा दातार सदा सदा दातार उन्हां सब जगत करे नमस्कार उन्हां सब जगत करे नमस्कार हो बनगारी तिनका हो बनगारी तिनका जिन त्याया गर निरंकार जिन त्याया गर निरंकार उन्हां सब जगत करे नमस्कार उन्हां सब जगत करे नमस्कार उन्हां के मुख सादे उजले उन्हां के मुख सादे उजले उन्हां सब जगत करे नमस्कार उन्हां सब जगत करे नमस्कार सब
बाबुल मेरा वड समरथा करण कारण प्रभ हारा बाबुल मेरा वड समरथा करण कारण प्रभ हारा करण कारण प्रभ हारा जिस सिमरत दुख कोई न लागे भोजन पारी उतारा हर चरण कमल की टेक हर चरण कमल की टेक सतगुर दिती तुझके बन राम जियो हर अमृत भरे भंडार हर अमृत भरे भंडार सब किस गए हर दिस गए बलराम जियो बलराम जियो बलराम जियो बाबुल मेरा वड समरथा करण कारण प्रभ हारा करण कारण प्रभ हारा आद जुगार भगतन का रखा उस्तित कर कर जीवा आज जुगाद आज जुगाद भगतन का रखा उस्तित कर कर जीवा उस्तित कर कर जीवा उस्तित कर कर जीवा उस्तित कर कर जीवा नानक नाम महारस मीठा मन दिन मन तन पीवा अन दिन मन तन पीवा अन दिन मन तन पीवा बाबुल मेरा वड समरथा करण कारण प्रभ हारा करण कारण प्रभ हारा बाबुल मेरा वड समरथा करण कारण प्रभ हारा करण कारण प्रभ हारा करण कारण प्रभ हारा आगे गुरु सत श्री अकाल कोटान कोट तनवार तन तन ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਜਿਨ੍ਹਾਂ ਦੀ ਨਿੱਕੀ ਗੋਦ ਵਿੱਚ ਬੈਠ ਕੇ ਸਾਨੂੰ ਸਾਰਿਆਂ ਨੂੰ ਕੀਰਤਨ ਸਰਵਣ ਕਰਨ ਦਾ ਸੁਭਾਗ ਸਮਾਂ ਗੁਰੂ ਚਰਨਾਂ ਵਿੱਚ ਪ੍ਰਾਪਤ ਹੋਇਆ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਪਿਆਰ ਸਹਿਤ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ वाहिगुरु जी की फतेह। बहुत बहुत धन्यवाद जी। गुरु के कीर्तनीय गुरु के हजूरी रागी भाई साहब भाई दविंदर सिंह जी बटाला सचखंड श्री दरबार साहिब, जिन्हों ने समय विच रहिंदियां
ਇਲਾਹੀ ਗੁਰਬਾਣੀ ਦੇ ਕੀਰਤਨ ਦੇ ਨਾਲ ਆਪ ਜੀ ਨੂੰ ਜੋੜਨਾ ਕੀਤਾ ਹੈ। ਧੰਨਵਾਦ। ਇੱਕ ਆਵਾਜ਼ ਦੀ ਕਲਾਕਾਰੀ ਹੈ ਆਪਣੇ ਸਾਜੋ ਸਮਾਨ ਦੇ ਨਾਲ ਰਾਜੂ ਸਾਊਂਡ ਲੁਧਿਆਣੇ ਵਾਲੇ ਬਹੁਤ ਪਿਆਰ ਦੇ ਨਾਲ ਬੜੇ ਦ੍ਰਿੜਤਾ ਦੇ ਨਾਲ ਸੇਵਾ ਨਿਭਾ ਰਹੇ ਹਨ, ਬੜੇ ਅਣਥੱਕ ਸੇਵਾਦਾਰ ਨੇ। ਔਰ ਮੀਡੀਆ ਵਾਲੇ ਸਾਰੇ ਹੀ ਵੀਰ ਜਿੰਨੇ ਵੀ ਚੈਨਲ ਸਿੱਖ ਮੀਡੀਆ ਜਿਹੜਾ ਹੈ ਕੌਮ ਦੀ ਪੰਜਾਬ ਦੀ ਆਵਾਜ਼ ਹੈ, ਇਹ ਜਿਹੜਾ ਮੀਡੀਆ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਨਮੁਖ ਖੜੋਤਾ ਹੈ, ਇਹ ਕੌਮ ਦੀ ਆਵਾਜ਼ ਹੈ। ਬੜਾ ਮਾਣ ਹੈ। ਇਹ ਨਾ ਕਿਸੇ ਹਕੂਮਤ ਦੇ ਅਧੀਨ ਆ, ਨਾ ਸੈਂਟਰ ਦੇ, ਨਾ ਸਟੇਟ ਦੇ, ਇਹ ਗੁਰੂ ਦੇ ਅਧੀਨ ਮੀਡੀਆ ਜਿਹੜਾ ਹੈ। ਮਹਾਰਾਜ ਸਮਰੱਥਾ ਬਖਸ਼ੇ ਕੌਮ ਦੀ ਦੇ ਪੰਜਾਬ ਦੀ ਆਵਾਜ਼ ਬਣੇ ਰਹਿਣ ਸਾਰੇ ਚੈਨਲ। ਸਾਰੇ ਚੈਨਲਾਂ ਦੇ ਉੱਤੇ ਸਿੱਧੇ ਪ੍ਰਸਾਰਣ ਹਮੇਸ਼ਾ ਦੀ ਤਰ੍ਹਾਂ ਇਹ ਸਾਰੇ ਸਮਾਗਮਾਂ ਦੇ ਪ੍ਰਸਾਰਣ ਹੋ ਰਹੇ ਹਨ। PTC ਸਿਮਰਨ ਦੇ ਉੱਤੇ ਚੱਲ ਰਿਹਾ ਹੈ, ਅਕਾਲ ਚੈਨਲ, ਸੰਗਤ ਚੈਨਲ ਯੂਰਪ ਦੇ ਵਿੱਚ, ਇਹ ਚੈਨਲ ਸਮੁੱਚੇ ਏਸ਼ੀਆ ਦੇ ਵਿੱਚ, ਯੂਰਪ ਦੇ ਵਿੱਚ ਤੇ ਅਮਰੀਕਾ ਕੈਨੇਡਾ 'ਚ ਦੇਖੇ ਜਾ ਰਹੇ ਹਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਫੀਸ਼ੀਅਲ ਪੇਜ YouTube ਔਰ Facebook ਉੱਤੇ, ਸਫਰੇ ਸ਼ਹਾਦਤ ਕਾਫਲਾ ਦੇ ਅਫੀਸ਼ੀਅਲ ਪੇਜ YouTube ਔਰ Facebook ਦੇ ਉੱਤੇ। ਔਰ ਇਹਨਾਂ ਤੋਂ ਇਲਾਵਾ ਮਿਸਟਰ ਸਿੰਘ ਬਹੁਤ ਸੱਜੇ ਤਰੀਕੇ ਨਾਲ ਸੇਵਾ ਨਿਭਾ ਰਹੇ ਨੇ। ਪੁਕਾਰ ਦਾ ਕਾਲ TV ਔਰ ਹਰ ਜਸ ਰਿਕਾਰਡ ਬਹੁਤ ਸੋਹਣੇ ਤਰੀਕੇ ਨਾਲ ਸੇਵਾ ਨਿਭਾ ਰਹੇ ਹਨ। ਸਿੱਖ ਯੂਥ ਆਫ ਪੰਜਾਬ, ਬਾਣੀ ਨੈਟ, ਇਤਿਹਾਦਕ ਸਿੱਖ ਨੇਸ਼ਨ, ਭਾਈ ਸਾਹਿਬ ਜੀ ਦਾ ਚੈਨਲ, ਬਹੁਤ ਸਾਰੇ ਹੋਰ ਚੈਨਲ YouTube ਦੇ ਉੱਤੇ, ਇੰਟਰਨੈਟ ਦੇ ਉੱਤੇ ਸੇਵਾਵਾਂ ਨਿਭਾ ਰਹੇ ਹਨ ਔਰ ਦੂਰ ਦੂਰ ਤੱਕ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਦੇਖੇ ਜਾ ਰਹੇ ਹਨ। ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਦੇ ਉੱਤੇ ਕਿਰਪਾ ਕਰੇ। ਆਪ ਸੰਗਤਾਂ ਨੂੰ ਬੇਨਤੀ ਹੈ, ਬਹੁਤ ਚਾਅ ਦੇ ਨਾਲ, ਬਹੁਤ ਪ੍ਰੇਮ ਦੇ ਵਿੱਚ, ਵੈਰਾਗ ਦੇ ਵਿੱਚ ਭਿੱਜ ਕਰਕੇ ਆਪ ਸੰਗਤਾਂ ਆ ਰਹੇ ਹੋ। ਨਮਸਕਾਰ ਕਰਕੇ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋ ਕੇ ਬੈਠ ਜਾਓ। ਜਿੱਥੇ ਵੀ ਚੌਕੜਾ ਲਾਓਗੇ, ਸਮਾਧੀ ਲਾਓਗੇ, ਮਹਿਸੂਸ ਕਰੋਗੇ, ਉੱਥੇ ਹੀ ਲੱਗੇਗਾ ਕਿ ਸਾਹਿਬਜ਼ਾਦੇ ਨਾਲ ਹਨ, ਮਾਤਾ ਗੁਜਰੀ ਜੀ ਦੀ ਗੋਦ ਹੈ। ਬੜੇ ਗੈਰ ਗੰਭੀਰ ਹੋ ਕੇ ਸਾਧ ਸੰਗਤ ਜੀ ਚੱਲੀਏ ਆਪਾਂ ਇਹਨਾਂ ਸਮਾਗਮਾਂ ਵਿੱਚ, ਬਹੁਤ ਗੈਰ ਗੰਭੀਰ, ਕੋਈ ਹਲਕੀ ਗੱਲ ਨਾ ਕਰੀਏ। ਸੇਵਾਦਾਰ ਹਨ, ਪ੍ਰਬੰਧਕ ਹਨ, ਚਾਹੇ ਆਮ ਸੰਗਤਾਂ ਆ ਰਹੀਆਂ ਹਨ, ਜੋ ਵੀ ਕੀਰਤਨੀਏ, ਕੋਈ ਵੀ ਕਿਤੇ ਵੀ ਹਲਕੀ ਗੱਲ, ਹੌਲੀ ਗੱਲ, ਤੁੱਛ ਜਿਹੜੀ ਹੈ ਮਾਮੂਲੀ ਜਿਹੀ ਗੱਲ ਨਾ ਕਰੀਏ। ਬਹੁਤ ਗੈਰ ਗੰਭੀਰ ਹੋ ਕੇ ਸਾਹਿਬਜ਼ਾਦਿਆਂ ਨੂੰ, ਸ਼ਹਾਦਤਾਂ ਨੂੰ, ਉਹਨਾਂ ਦੀ ਲਾਮਿਸਾਲ ਲਾਸਾਨੀ ਕੁਰਬਾਨੀ ਨੂੰ ਯਾਦ ਕਰਦਿਆਂ ਹੋਇਆਂ ਫਿਰ ਆਪਾਂ ਚੱਲੀਏ, ਨਮਸਕਾਰ ਕਰੀਏ, ਬੈਠੀਏ। ਔਰ ਇਸ ਹਾਲ ਦੇ ਉੱਪਰ ਹਾਲ ਹੈ, ਆਲੇ ਦੁਆਲੇ ਸਭ ਸੋਹਣੇ ਤਰੀਕੇ ਦੇ ਨਾਲ ਤਿਆਰੀ ਕੀਤੀ ਗਈ ਹੈ। ਸਕਰੀਨਾਂ ਲੱਗੀਆਂ ਹੋਈਆਂ ਹਨ, ਹੋਰ ਵੀ ਬਹੁਤ ਸਾਰੇ ਪ੍ਰਬੰਧ ਕੀਤੇ ਗਏ ਹਨ। ਕੱਲ੍ਹ ਨੂੰ ਜਿਹੜੀ ਯਾਤਰਾ ਜਾਣੀ ਹੈ, ਪੈਦਲ ਯਾਤਰਾ, ਸਫਰੇ ਸ਼ਹਾਦਤ ਪੈਦਲ ਯਾਤਰਾ ਸਾਹਿਬਜ਼ਾਦਿਆਂ ਦੇ ਨਾਲ, ਉਹ ਯਾਤਰਾ 9:30 ਵਜੇ ਇੱਥੋਂ ਹੀ ਆਰੰਭ ਹੋਵੇਗੀ। ਸਭ ਸੰਗਤਾਂ ਨੇ ਪੈਦਲ ਨਾਲ ਚੱਲਣਾ ਜੀ। ਗੁਰੂ ਕੇ ਕੀਰਤਨੀਏ ਸੱਜ ਚੁੱਕੇ ਹਨ। ਭਾਈ ਸਾਹਿਬ ਭਾਈ ਹਰਜੀਤ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ 7:45 ਤੱਕ ਆਪ ਸੰਗਤਾਂ ਨੂੰ ਗੁਰੂ ਸ਼ਬਦ ਦੇ ਕੀਰਤਨ ਦੇ ਦੁਆਰਾ ਜੋੜਨਾ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ। ਸ੍ਰੀ ਵਾਹਿਗੁਰੂ ਵਾਹਿਗੁਰੂ आपे हर एक रंग है, आपे बहुरंग
जो तिस पावै नानका, जो तिस भावै नानका, साई गल चंगी। गोविंद की ऐसी कार कमाए, गोविंद की ऐसी कार कमाए, गोविंद की ऐसी कार कमाए, जो किछ करे सो सत करमानो, जो किछ करे सो सत करमानो, गुरुमुख नाम लिव लाए, गुरुमुख नाम लिव लाए, गोविंद की ऐसी कार कमाए, गोविंद की ऐसी कार कमाए। गोविंद प्रीत लगी अत मीठी, अवर विसर सब जाए, गोविंद प्रीत लगी अत मीठी, अवर विसर सब जाए, अवर विसर सब जाए, अनदिन रहस पया मन मानिया, ज्योति ज्योत मिलाए, ज्योति ज्योत मिलाए, जो किछ करे सो सत करमानो, जो किछ करे सो सत करमानो, गुरुमुख नाम लिव लाए, गुरुमुख नाम लिव लाए, गोविंद की ऐसी कार कमाए, गोविंद की ऐसी कार कमाए। जब गुण गाए तब ही मन तृप्ते, नाम बसे मन आए, नाम बसे मन आए, जब गुण गाए तब ही मन तृप्ते, साथ बसे मन आए, साथ बसे मन आए, गुरु कृपा पे
चित लाए, हर चरनी चित लाए। जो किछ करे सो सत कर मानो, जो किछ करे सो सत कर मानो। गुरमुख नाम रहो लिवलाए, गुरमुख नाम रहो लिवलाए, गुरमुख नाम रहो लिवलाए। गोविंद की ऐसी कार कमाल, गोविंद की ऐसी कार कमाल। मत प्रगास पई त्याया, ज्ञान तत् लिव लाए। मत प्रगास पई हर त्याया, ज्ञान तत् लिव लाए। अंतर जोत प्रगटी मन मानिया, हर सहज समाधि लगाए, हर सहज समाधि लगाए। अंतर जोत प्रगटी मन मानिया, हर सहज समाधि लगाए, हर सहज समाधि लगाए। जो किछ करे सो सत कर मानो, जो किछ करे सो सत कर मानो। गुरमुख नाम रहो लिवलाए, गुरमुख नाम रहो लिवलाए, गुरमुख नाम रहो लिवलाए। गोविंद की ऐसी कार कमाल, गोविंद की ऐसी कार कमाल। ऐसी कार कमाए, ऐसी कार कमाए, ऐसी कार कमाए, ऐसी कार कमाए। गोविंद की ऐसी कार कमाल, गोविंद की ऐसी कार कमाए। हृदय कपट नित कपट कमाए, मुखो हर हर सुनाए, मुखो हर हर सुनाए। हृदय कपट नित कपट कमाए, मुखो हर हर सुनाए, हर सुनाए। अंतर लोभ महाकारा, तोह कुटे दुख खाए,
कपट नित कपट कमाए मुखो हर हर सुनाए अंतर लोभ महागुबारा तोह कुटे दुख खाए तोह कुटे दुख खाए जो किछ करे सो सत कर्मा जो किछ करे सो सत कर्मा गुरुमुख नाम रहो लिव लाए गुरुमुख नाम रहो लिव लाए गोविंद की ऐसी कार कमा गोविंद की ऐसी कार कमा जब सो प्रसन्न पड़े प्रभ में गुरुमुख पर चालाए नानक नाम निरंजन पाया नाम जपत सुख पाए नाम जपत सुख पाए वाहिगुरु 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 नानक नाम निरंजन पाया नाम जपत सुख पाए नाम जपत सुख पाए जो किछ करे सो सत कर्मा जो किछ करे सो सत कर्मा गुरुमुख नाम रहो लिव लाए गुरुमुख नाम रहो लिव लाए गोविंद की ऐसी कार कमा गोविंद की ऐसी कार कमा ऐसी कार कमाए गगन तुम बाजो पर उलझन गाओ खेत मांडो सूरमा अब चूजन को जाओ पहला मर्म कबूल जीवन की छड़ियास पहला मर्म कबूल जीवन हो सपना की देन का तो हमारे पास हो सपना की देन का तो हमारे पास ऐसी कार ऐसी
जो किछ करे सो सत कर मानो, जो किछ करे सो सत कर मानो। गुरमुख नाम रहो निर्लाए, गुरमुख नाम रहो निवलाए। गोविंद की ऐसी कार कमाए, गोविंद की ऐसी कार कमाए, ऐसी रे मान ओट ले हो, ओट ले हो हर नामा, रे मान ओट ले हो, ओट ले हो हर नामा। जाके सिमरन दुर्मत नासे पावे पद निर्वाणा, जाके सिमरन दुर्मत नासे पावे पद निर्वाणा। ले मान ओट ले हो, ओट ले हो हर नामा, रे मान ओट ले हो, ओट ले हो हर नामा। बड़ पागी है जन को जानो, जो हर के गुण गाए, जो हर के गुण गावे। जन्म जन्म के पाप कोए के पुन बैकुंठ सिधावे, पुन बैकुंठ सिधावे। ओट ले हो हर नामा, ओट ले हो हर नामा, ओट ले हो हर नामा, ओट ले हो हर नामा। रे मान ओट ले हो, ओट ले हो हर नामा, रे मान ओट ले हो, ओट ले हो हर नामा। अजामल को अंत काल में नारायण सोत आई, जागत को जगीसर बासक सोगत चिन्ह में पाई। नाहिन गुण नाहिन काच विद्या, कर्म कौन
रे मान ओट ले हो ओट ले हो हरनामा रे मान ओट ले हो ओट ले हो हरनामा ओट ले हो हरनामा ओट ले हो हरनामा हो बार बार जाओ गुरु गोपाल गुरु गोपाल हो बार हो बार बार जाओ गुरु गोपाल गुरु गोपाल हो मोहे निर्गुण तुम पूरन दाते दीनानाथ दया दीनानाथ दया गुरु गोपाल गुरु गोपाल हाँ बार बार जाओ गुरु गोपाल गुरु गोपाल हाँ बार बार जाओ गुरु गोपाल गुरु गोपाल उठत बैठत सोवत जागत उठत जी प्राण तन दर्शन प्यास बहुत मन मेरे दर्शन प्यास बहुत मन मेरे अंदर सच्चा ने हो लाया प्रीतम अपने अंदर सच्चा ने हो लाया प्रीतम अपने तन मन होए ने हो जागुर देखा सामने होए ने हो देखा दर्शन प्यास बहुत मन मेरे नानक दर्श निहार नानक दर्श निहार गुरु गोपाल गुरु गोपाल गुरु गोपाल गुरु गोपाल हाँ बार बार जाओ गुरु गोपाल गुरु गोपाल हाँ बार बार जाओ गुरु गोपाल गुरु गोपाल मोहे निर्गुण तुम पूरन दाते दीनानाथ दया दीनानाथ दया गुरु गोपाल गुरु गोपाल गुरु गोपाल गुरु गोपाल हाँ बार बार जाओ गुरु गोपाल गुरु गोपाल गुरु गोपाल गुरु गोपाल गुरु गोपाल गुरु गोपाल वाहिगुरु सत श्री अकाल। इतनी सेवा 10 ਦਿਨ ਦੇ ਜਥੇ ਵੱਲੋਂ ਪ੍ਰਵਾਨ ਕਰਨੀ ਬਹੁਤ ਬਹੁਤ ਧੰਨਵਾਦ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜਿਨ੍ਹਾਂ ਦੀ ਗੋਦ ਅੰਦਰ ਬੈਠ ਕੇ ਸਾਹਿਬਜ਼ਾਦਿਆਂ ਦੇ ਦਿਨ ਮਨਾ ਰਹੇ ਹਾਂ। ਸਤਿਗੁਰੂ ਜੀ ਕਿਰਪਾ ਕਰਨ ਸਭਨਾਂ ਨੂੰ ਆਪਣੇ ਦਰੋਂ ਕਰੋ ਗੁਰਸਿੱਖੀ ਜੀਵਨ ਨਾਮ ਦੀ ਦਾਤ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਿਸ਼ ਕਰਨ ਹੋਈਆਂ ਭੁੱਲਾਂ ਚੁੱਕਾਂ ਦੀ ਖਾਮਾ ਬਖਸ਼ਿਸ਼ ਕਰਨੀ। ਗੱਜ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ। ਗੁਰੂ ਕੇ ਕੀਰਤਨੀਏ
ਗੁਰਾਂ ਜੀ ਦੀਆਂ ਬਖਸ਼ਿਸ਼ਾਂ ਨਾਲ ਨਿਵਾਜੇ ਹੋਏ ਭਾਈ ਸਾਹਿਬ ਭਾਈ ਹਰਜੀਤ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਜਿਨ੍ਹਾਂ ਨੇ ਮਨੋਹਰ ਕੀਰਤਨ ਦੇ ਦੁਆਰਾ ਆਪ ਜੀ ਨੂੰ ਗੁਰੂ ਚਰਨਾਂ ਨਾਲ, ਮਾਤਾ ਜੀ ਦੇ ਚਰਨਾਂ ਨਾਲ ਜੋੜਨਾ ਕੀਤਾ ਹੈ। ਜਿਹੜੇ ਸਥਾਨਾਂ 'ਤੇ ਬੈਠੇ ਆ ਸਾਧ ਸੰਗਤ, ਉਹੀ ਇਤਿਹਾਸ ਦੀ ਰਾਤ ਉਸੇ ਥਾਂ ਦੇ ਉੱਤੇ ਆਪਾਂ ਗੁਜ਼ਾਰ ਰਹੇ ਹਾਂ। ਇਸੇ ਸਮੇਂ ਮਾਤਾ ਜੀ ਤੇ ਸਾਹਿਬਜ਼ਾਦੇ ਵੀ ਕਾਲ ਕੋਠੜੀ, ਜਿਹੜੀ ਕਾਲ ਕੋਠੜੀ ਦੇ ਤੁਸੀਂ ਦਰਸ਼ਨ ਕਰਕੇ ਆ ਰਹੇ ਹੋ, ਨਮਸਕਾਰ ਕਰ ਰਹੇ ਹੋ, ਨਤਮਸਤਕ ਹੋ ਰਹੇ ਹੋ, ਇਸੇ ਕਾਲ ਕੋਠੜੀ ਵਿੱਚ ਸਾਹਿਬਜ਼ਾਦੇ ਤੇ ਮਾਤਾ ਜੀ ਇੱਕ ਰਾਤ ਕੱਟੀ। ਔਰ ਸਾਧ ਸੰਗਤ, ਕਾਲ ਕੋਠੜੀਆਂ ਦੇ ਨਾਲ ਸਿੱਖ ਕੌਮ ਦਾ ਜਿਹੜਾ ਨਾਤਾ ਹੈ ਬਹੁਤ ਪੁਰਾਣਾ, ਬਹੁਤ ਪੁਰਾਣਾ। ਜਦੋਂ ਤੋਂ ਕੌਮ ਦੀ ਆਰੰਭਤਾ ਹੋਈ, ਧੰਨ ਗੁਰੂ ਨਾਨਕ ਦੇ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਸੱਚ ਦਾ ਦੀਵਾ ਜਗਾ ਕਰਕੇ, ਸੱਚ ਦੀ ਮਸ਼ਾਲ ਲੈ ਕਰਕੇ ਚੱਲੇ, ਉਦੋਂ ਤੋਂ ਹੀ ਕਾਲ ਕੋਠੜੀਆਂ ਵਾਲੇ ਉਹਨਾਂ ਨੂੰ ਸੱਚ ਦੀ ਆਵਾਜ਼ ਨੂੰ ਦਬਾਉਣ ਦੇ ਵਾਸਤੇ ਕਾਲ ਕੋਠੜੀ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਵੀ ਡੱਕਿਆ ਗਿਆ। ਬਾਬਰ ਨੇ ਉਹਨਾਂ ਨੂੰ ਕਾਲ ਕੋਠੜੀ ਐਮਨਾਬਾਦ ਵਿੱਚ ਡੱਕਿਆ ਗਿਆ, ਪਰ ਸਤਿਗੁਰੂ ਸਾਹਿਬ ਜੀ ਦੀ ਆਵਾਜ਼ ਨੂੰ ਦਬਾ ਨਾ ਸਕੇ। ਧੰਨ ਗੁਰੂ ਨਾਨਕ ਦੇ ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਆਪਣੀ ਬਾਣੀ ਦੇ ਅੰਦਰ, ਕਹਿੰਦੇ ਸਰੀਰ ਨੂੰ ਕੈਦ ਕਰ ਲਵੋਗੇ, ਲੇਕਿਨ ਸੋਚਣੇ ਨੂੰ, ਵਿਚਾਰਾਂ ਨੂੰ, ਸੱਚਾਈ ਨੂੰ ਕਦੀ ਕੈਦ ਨਹੀਂ ਕਰ ਸਕਦੇ। ਸੋਚ ਹਮੇਸ਼ਾ ਆਜ਼ਾਦ ਰਹਿਣੀ ਚਾਹੀਦੀ ਹੈ। ਸਤਿਗੁਰੂ ਕਹਿੰਦੇ ਜਗ ਬੰਦੀ ਮੁਕਤੇ ਹਉ ਮਾਰੀ, ਸਾਰਾ ਜਗਤ ਬੰਦੀ ਦੇ ਵਿੱਚ ਹੈ। ਦੇਖਣ ਨੂੰ ਅਸੀਂ ਆਜ਼ਾਦ ਫਿਰ ਰਹੇ ਹਾਂ, ਅੱਜ ਕਹਿਣ ਨੂੰ ਅਸੀਂ ਆਜ਼ਾਦ ਹਾਂ, ਪਰ ਅਸੀਂ ਆਜ਼ਾਦ ਨਹੀਂ ਹਾਂ। ਸਾਡੀ ਸੋਚ ਜੇ ਗੁਲਾਮ ਹੈ, ਸਾਡੇ ਵਿਚਾਰ ਜੇ ਗੁਲਾਮ ਨੇ, ਤਾਂ ਅਸੀਂ ਆਜ਼ਾਦ ਹੁੰਦਿਆਂ ਹੋਇਆਂ ਵੀ ਸਾਡਾ ਸਰੀਰ ਆਜ਼ਾਦ ਹੈ, ਪਰ ਅਸਲੋਂ ਅਸੀਂ ਆਜ਼ਾਦ ਨਹੀਂ ਹਾਂ। ਜਗ ਬੰਦੀ ਮੁਕਤੇ ਹੋ ਮਾਰੀ, ਜਗ ਗਿਆਨੀ ਬਿਰਲਾ ਆਚਾਰੀ। ਬੜੀ ਕਮਾਲ ਦੀ ਬਾਤ ਕਹੀ। ਗਿਆਨਵਾਨ ਬਹੁਤ ਹਾਂ, ਆਚਾਰ ਜਿਹੜਾ ਹੈ ਸੱਚੋਰ ਹੈ, ਸਭ ਕੋ ਉੱਪਰ ਸੱਚ ਆਚਾਰ। ਸਭ ਤੋਂ ਉੱਚਾ ਆਚਾਰ ਹੈ ਉਹ ਕਿਸੇ ਵਿਰਲੇ ਗਿਆਨੀ ਕੋਲ ਹੈ। ਜਗ ਪੰਡਿਤ ਵਿਰਲਾ ਵਿਚਾਰੀ, ਵਿਦਵਾਨ ਬਹੁਤ ਹਨ। ਸਾਰਾ ਜਗਤ ਕਹਿੰਦੇ ਵਿਦਵਾਨ ਹੈ, ਪੜ੍ਹਿਆ ਲਿਖਿਆ ਹੈ। ਅੱਜ ਵੀ ਪੜ੍ਹਿਆ ਲਿਖਿਆਂ ਦੀ, ਪੰਡਤਾਂ ਦੀ, ਵਿਦਵਾਨਾਂ ਦੀ ਕੋਈ ਕਮੀ ਨਹੀਂ ਹੈ, ਪਰ ਕਹਿੰਦੇ ਵਿਚਾਰਵਾਨ ਘੱਟ ਹਨ, ਵਿਚਾਰਾਂ ਦੀ ਸਾਂਝ ਪਾਉਣ ਵਾਲੇ ਘੱਟ ਹਨ। ਬਿਨ ਸਤਿਗੁਰ ਸਭ ਫਿਰੇ ਅਹੰਕਾਰੀ, ਬਿਨਾ ਗੁਰੂ ਜੀ ਤੋਂ ਭੇਟੇ, ਬਿਨ ਸਤਿਗੁਰ ਭੇਟੇ ਸਭ ਫਿਰੇ ਅਹੰਕਾਰੀ। ਬਿਨਾ ਗੁਰਦੇਵ ਜੀ ਦੀ ਚਰਨ ਵਿੱਚ ਆਇਆ, ਇਹੋ ਹੀ ਤੇ ਸਾਂਝ ਪਾਈ ਹੈ। ਭਾਈ ਸਾਹਿਬ ਭਾਈ ਹਰਜੀਤ ਸਿੰਘ ਜੀ ਨੇ ਕਿਹੜੇ ਮਾਰਗ ਤੇ ਚੱਲਣਾ ਹੈ? ਚਰਨੇ ਗੋਬਿੰਦ ਮਾਰਗ ਸੁਹਾਵਾ, ਚਰਨ ਚਲੋ ਮਾਰਗ ਗੋਬਿੰਦ। ਸ੍ਰੀ ਦਸ਼ਮੇਸ਼ ਪਿਤਾ ਮਹਾਰਾਜ ਦਾ ਦਿਖਾਇਆ ਵੀ ਰਸਤਾ, ਤੇ ਗੋਬਿੰਦ ਜਿਸ ਮਾਲਕ ਵਾਹਿਗੁਰੂ ਪਰਮਾਤਮਾ ਜੀ ਨੇ ਧਰਤੀ ਨੂੰ ਥੰਮਿਆ ਹੋਇਆ ਹੈ, ਉਸ ਵਾਹਿਗੁਰੂ ਜੀ ਦੇ ਦੱਸੇ ਹੋਏ ਮਾਰਗ ਦੇ ਉੱਤੇ ਚੱਲਣਾ ਇਹ ਗੁਰਸਿੱਖਾਂ ਦਾ ਫਰਜ਼ ਹੈ। ਬਹੁਤ ਪਿਆਰ ਵਾਲੇ ਕੀਰਤਨੀਏ ਸਤਿਕਾਰਯੋਗ ਬੀਬੀ ਰਵਿੰਦਰ ਕੌਰ ਜੀ ਪਟਿਆਲੇ ਤੋਂ ਗੁਰੂ ਦੀ ਗੋਦ ਵਿੱਚ ਸੱਜ ਚੁੱਕੇ ਹਨ। 8:15 ਤੱਕ ਗੁਰੂ ਕੀ ਬਾਣੀ ਦੇ ਦੁਆਰਾ ਆਪ ਜੀ ਨੂੰ ਜੋੜਨਾ ਕਰਨਗੇ ਜੀ। ਇਹਨਾਂ ਤੋਂ ਉਪਰੰਤ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਹਾਜ਼ਰੀਆਂ ਲਵਾਉਣਗੇ। ਬੀਬੀ ਰਵਿੰਦਰ ਕੌਰ ਜੀ ਪਟਿਆਲਾ 8:15 ਤੱਕ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹਿਗੁਰੂ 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 ਜੀ। इन पुत्रन के शीस पर वार सुत चार
जीवत कई हजार जो जो तेरा हुक्म जो जो तेरा हुक्म तेवै त्यों होवना जो जो तेरा हुक्म जो जो तेरा हुक्म तेवै त्यों होवना जो जो तेरा हुक्म जो जो तेरा हुक्म तेवै त्यों होवना जो जो तेरा हुक्म जह जह रख है आप जह जह रख है आप तह जाए खड़ो बड़ा जो जो तेरा हुक्म करो कृपा जो जो तेरा जो जो तेरा हुक्म जो जो तेरा हुक्म तेवै त्यों होवना
जो तेरा हुक्म, जो जो तेरा हुक्म, तेरे त्यों होवना। जो जो तेरा हुक्म, जो जो तेरा हुक्म, जो जो तेरा हुक्म, जिसदा साहिब डाटा होए तिसनो मार ना सके कोई, मार ना सके कोई। जिसदा करो कृपा, जिसदा साहिब डाटा होए तिसनो मार ना सके कोई, मार ना सके कोई। जिसदा मार ना सके कोई, मार ना सके कोई, मार ना सके कोई, मार ना मार ना सके कोई, मार ना सके कोई, मार ना सके कोई। जिसदा साहिब डाटा होए तिसनो मार ना सके कोई, मार ना सके कोई। जिसदा मार ना सके कोई, मार ना सके कोई, मार ना सके कोई। जिसदा साहिब डाटा होए तिसनो मार न सके कोई, मारना तू ही निशानी जीत की, आज तू ही जग तू ही निशानी जीत की, आज तू ही जगबीर, तू ही निशानी जीत की, आज तू ही जगबीर, तू ही निशानी जीत की, आज तू ही जगबीर। अस कृपाल खंडो खड़े
तुम्हें जगबीर, आज तुम्हें जगबीर। बोले सोनिहा बोले सोनिहा ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਬਹੁਤ ਹੀ ਸੋਹਣੇ ਤਰੀਕੇ ਦੇ ਨਾਲ, ਜਿਤਨਾ ਕਹਿ ਲਈਏ ਉਤਨਾ ਹੀ ਥੋੜਾ। ਸਤਿਕਾਰਯੋਗ ਬੀਬੀ ਰਵਿੰਦਰ ਕੌਰ ਜੀ ਪਟਿਆਲੇ ਵਾਲਿਆਂ ਨੇ ਗੁਰਬਾਣੀ ਦੇ ਕੀਰਤਨ ਦੁਆਰਾ ਆਪ ਜੀ ਨੂੰ ਮਾਤਾ ਜੀ ਦੇ ਸਾਹਿਬਜ਼ਾਦਿਆਂ ਦੇ ਚਰਨਾਂ ਨਾਲ ਜੋੜਿਆ ਹੈ। ਪਹਿਲੇ ਸ਼ਬਦ ਬਹੁਤ ਸਹਿਜ ਵਿੱਚ, ਬੜੇ ਟਿਕਾਓ ਦੇ ਵਿੱਚ ਗੁਰੂ ਕੀ ਬਾਣੀ ਦੇ ਗਾਏ। ਜਿਉਂ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਿਸ ਦਾ ਸਾਹਿਬ ਡਾਢਾ ਹੋਏ ਤਿਸਨੂੰ ਮਾਰ ਨਾ ਸਕੈ ਕੋਏ। ਤੇ ਫਿਰ ਦਸ਼ਮੇਸ਼ ਪਿਤਾ ਮਹਾਰਾਜ ਜੀ ਦਾ ਪਾਵਨ ਬਚਨ ਬੁਲੰਦ ਆਵਾਜ਼ ਦੇ ਅੰਦਰ, ਬਹੁਤ ਜੋਸ਼ ਦੇ ਅੰਦਰ ਗਾਇਨ ਕੀਤਾ। ਤੋ ਸਾਰੇ ਰੰਗ ਸਹਿਜ ਦਾ, ਟਿਕਾਓ ਦਾ ਤੇ ਜੋਸ਼ ਦਾ। ਬਹੁਤ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਇਸ ਭੈਣ ਦੇ ਉੱਤੇ, ਹੋਰ ਰਹਿਮਤਾਂ ਬਖਸ਼ੀਆਂ ਕਰਨ, ਕੌਮ ਦੀ ਸੇਵਾ ਕਰਦੇ ਰਹਿਣ। ਸਤ ਸੰਗਤ, ਉਹ ਕਾਲ ਕੋਠੜੀ ਹਕੂਮਤਾਂ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ ਇਸ ਕਾਲ ਕੋਠੜੀ ਵਿੱਚ ਪਾ ਕਰਕੇ ਸੋਚਣ ਲੱਗੇ ਕਿ ਡਰ ਜਾਣਗੇ। ਇਹ 80 ਸਾਲਾਂ ਦੀ ਮਾਤਾ ਡਰ ਜਾਏਗੀ, ਤਰਲੇ ਕਰੇਗੀ, ਵਾਸਤੇ ਪਾਏਗੀ। ਇਹ ਸ਼ੀਰਖੋਰ ਬੱਚੇ ਵਾਸਤੇ ਪਾਉਣਗੇ, ਭੁੱਖ ਨਾਲ ਤੜਫਣਗੇ, ਵਿਲਕਣਗੇ। ਪਰ ਨਹੀਂ, ਉਹ ਭੁੱਲ ਗਏ ਸਨ ਇਹਨਾਂ ਦੇ ਪੜਦਾਦਾ ਜੀ, ਔਰ ਪੜਦਾਦਾ ਜੀ ਦੇ ਵੀ ਪਿਤਾ ਜੀ ਪੰਚਮ ਪਾਤਸ਼ਾਹ ਜੀ ਨੇ ਵੀ ਜੇਲ੍ਹ ਕੱਟੀ ਤੇ ਤਸੀਹੇ ਝੱਲਦਿਆਂ ਸ਼ਹਾਦਤ ਪਾਈ। ਪੜਦਾਦਾ ਗੁਰਦੇਵ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਮੌਕੇ ਦੀ ਹਕੂਮਤ ਨੇ ਗਵਾਲੀਅਰ ਦੇ ਕਿਲੇ ਵਿੱਚ ਡੱਕ ਦਿੱਤਾ, ਜਿੱਥੇ ਮੌਤ ਵਰਗਾ ਸन्नाटा, ਹਰ ਖੂੰਜੇ, ਹਰ ਕਿਲੇ ਦੀ ਜਗ੍ਹਾ ਦੇ ਵਿੱਚ ਮੌਤ ਖੇਡਦੀ ਮੌਤ। ਔਰ ਜਿੱਥੇ ਡੱਕੇ ਹੋਏ ਉਹ ਸਿਆਸੀ ਰਾਜੇ ਆਪਣੀ ਮੌਤ ਦਾ ਇੱਕ ਇੱਕ ਦਿਨ ਬੜੇ ਵਾਸਤਿਆਂ ਨਾਲ ਉਡੀਕਦੇ ਕਿ ਕਦੋਂ ਮੌਤ ਆਏ ਤੇ ਕਦੋਂ ਇਸ ਕੈਦ ਤੋਂ ਤੇ ਛੁਟਕਾਰਾ ਹੋਣਾ ਨਹੀਂ, ਤੇ ਕਮ ਸੇ ਕਮ ਮੌਤ ਹੀ ਸਾਨੂੰ ਛੁਡਾ ਦੇਵੇ। ਪਰ ਉਹਨਾਂ ਹੌਸਲਾ ਛੱਡ ਚੁੱਕੇ ਮੌਤ ਨੂੰ ਉਡੀਕਣ ਵਾਲਿਆਂ ਵਿੱਚ ਵੀ ਜੀਵਨ ਦੀ ਆਸ਼ਾ ਜਗਾ ਦਿੱਤੀ। ਧੰਨ ਗੁਰੂ ਹਰਗੋਬਿੰਦ ਮਹਾਰਾਜ ਗਏ। ਤੇ ਸਾਧ ਸੰਗਤ ਇੱਕ ਗੱਲ ਨੋਟ ਕਰਿਓ ਜੇ, ਜਦੋਂ ਕਿਸੇ ਕੈਦੀ ਨੂੰ ਛੱਡਿਆ ਜਾਂਦਾ ਹੈ ਤੇ ਕੈਦੀ ਦੀਆਂ ਸ਼ਰਤਾਂ ਨਹੀਂ ਹੋਇਆ ਕਰਦੀਆਂ, ਸ਼ਰਤਾਂ ਹਕੂਮਤਾਂ ਦੀਆਂ ਹੋਇਆ ਕਰਦੀਆਂ ਵੀ ਤਾਂ ਤੁਹਾਨੂੰ ਛੱਡਣਾ ਹੈ, ਇਹ ਸ਼ਰਤ ਹੈ। ਤੇ ਤੁਸੀਂ ਬਾਹਰ ਜਾਓਗੇ, ਇਸ ਸ਼ਰਤ ਦੇ ਉੱਤੇ ਤੁਹਾਨੂੰ ਛੱਡਣਾ ਹੈ, ਆਜ਼ਾਦ ਕਰਨਾ ਹੈ। ਪਰ ਧੰਨ ਗੁਰੂ ਹਰਗੋਬਿੰਦ ਮਹਾਰਾਜ ਝੁਕਣਾ ਪਿਆ ਤੇ ਝੁਕ ਕੇ ਉਹ ਸ਼ਰਤ ਮੰਨਣੀ ਪਈ ਕਿ ਉਹ ਜਿਨ੍ਹਾਂ ਨੂੰ ਮਰਨ ਦੀ ਮਨਸ਼ਾ ਦੇ ਨਾਲ ਡੱਕਿਆ ਹੋਇਆ ਹੈ ਤੇ ਅਨੇਕਾਂ ਐਸੇ ਰਾਜਿਆਂ ਦੀਆਂ ਹੱਡੀਆਂ ਉਸ ਮਿੱਟੀ ਦੇ ਵਿੱਚ ਮਿਲੀਆਂ ਹੋਈਆਂ ਹਨ, ਉਹਨਾਂ ਰਾਜਿਆਂ ਨੂੰ ਵੀ ਨਾਲ ਛੱਡ ਦਿੱਤਾ ਜਾਏਗਾ, ਆਜ਼ਾਦ ਕਰ ਦਿੱਤਾ ਜਾਏਗਾ। ਬੰਦ ਖਲਾਸੀ ਕਰਾ ਦਿੱਤੀ, ਬੰਦੀ ਛੋੜ ਦਾਤਾ। ਉਹਨਾਂ ਨੂੰ ਕੌਣ ਬੰਧਨਾਂ ਵਿੱਚ ਡੱਕਣ ਵਾਲਾ ਸੀ? ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ। ਕਾਲ ਕੋਠੜੀ 'ਚ ਡੱਕਿਆ, ਉਹ ਇੱਕ ਐਸੇ ਪਿੰਜਰੇ 'ਚ ਡੱਕਿਆ ਜਿੱਥੇ ਨਾ ਬੈਠ ਹੋਵੇ, ਨਾ ਖਲੋਇਆ ਜਾਵੇ, ਨਾ ਲੰਮੇ ਪਿਆ ਜਾਵੇ। ਬਹੁਤ ਤਕਲੀਫ ਦੇ, ਪਰ ਸੋਚ ਨੂੰ, ਵਿਚਾਰ ਨੂੰ, ਸ਼ਬਦ ਨੂੰ ਗੁਰਦੇਵ ਮਹਾਰਾਜ ਨੂੰ ਕੌਣ ਡੱਕ ਸਕਦਾ ਹੈ? ਜੋਤ ਨੂੰ ਕੌਣ ਡੱਕ ਸਕਦਾ ਹੈ? ਰੌਸ਼ਨੀ ਨੂੰ ਕੌਣ ਡੱਕ ਸਕਦਾ ਹੈ? ਰੌਸ਼ਨੀ ਕਦੀ ਡੱਕਿਆ ਨਹੀਂ ਜਾਂਦੀ। तो गुरुदेव महाराज सच्चे पातशाह जी ने, गुरु के लाला ने, गुरुदेव जी की पूजने एक माता जी ने ये साढ़े वास्ते पूरने पाए। होर केड़ियां केड़ियां खालसे ने जेलों वेखियां आपां जिक्र करांगे। गुरु के बहुत ही प्यार वाले कीर्तने धन गुरु रामदास महाराज जी बख्शन नाल निवाजे और बहुत लंबे समय तो उम्र लंघ गई है। साढ़े भी वाल हुण चिट्टे आ गए। बचपन में सां जदों दे भाई साहब जी नूं कीर्तन करदिआं वेख रहे हैं तो इन्हां नूं वेख करके, इन्हां नूं सरवण करके किन्ने ही होर कीर्तनीए बन गए। भाई साहब भाई रविंदर सिंह जी,
ਬਹੁਤ ਬਖਸ਼ਿਸ਼ ਹੈ, ਬਹੁਤੀ ਰਹਿਮਤ ਹੈ। ਗੁਰੂ ਜੀ ਦੀਆਂ ਰਹਿਮਤਾਂ ਇਸੇ ਤਰ੍ਹਾਂ ਸ਼ਬਦ ਕੀਰਤਨ ਦੇ ਰਾਹੀਂ ਵਰਸਾਉਣਗੇ। ਨਾਮ ਦੀਆਂ ਸ਼ਹਿਬਰਾਂ ਲੱਗਣਗੀਆਂ। ਸਾਧ ਸੰਗਤ 9 ਵਜੇ ਤੱਕ ਭਾਈ ਸਾਹਿਬ ਜੀ ਨੂੰ ਆਪ ਜੀ ਨੂੰ ਗੁਰੂ ਚਰਨਾਂ ਨਾਲ ਜੋੜਨਾ ਕਰਨਗੇ ਜੀ। ਆਓ ਪਿਆਰ ਸਤਿਕਾਰ ਸਹਿਤ ਇਸੇ ਤਰ੍ਹਾਂ ਜੁੜੇ ਰਹੀਏ। ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ ਸੇਵਾਦਾਰਾਂ ਦੀਆਂ ਉਹਨਾਂ ਦਾ ਇਸ਼ਾਰਾ ਵੇਖਦਿਆਂ, ਪ੍ਰਬੰਧਕਾਂ ਦਾ ਇਸ਼ਾਰਾ ਵੇਖਦਿਆਂ ਉੱਥੇ ਉੱਥੇ ਬੈਠਦੇ ਰਹੋ, ਸਾਜੇ ਜਾਓ, ਆਨੰਦ ਮਾਣੋ, ਸਰੂਰ ਲਵੋ। ਨਾਮ ਦੀ ਖੁਮਾਰੀ ਦਾ ਇਹ ਐਸਾ ਸਰੂਰ ਸਾਨੂੰ ਚੜ੍ਹ ਜਾਣਾ ਚਾਹੀਦਾ ਹੈ। ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਿਸ਼ ਕਰਨਾ। ਆਓ ਪਿਆਰ ਸਤਿਕਾਰ ਸਹਿਤ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ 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 ਵਾਹਿਗੁਰੂ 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 ਹੋਏ ਨਿਮਾਣੀ ਤੇਰੇ ਪਵਾ ਹੋਏ ਨਿਮਾਣੀ ਤੇਰੇ ਪਵਾ ਹੋਏ ਨਿਮਾਣੀ ਤੇਰੇ ਪਵਾ ਹੋਏ ਨਿਮਾਣੀ ਤੇਰੇ ਪਵਾ ਪੂਰੇ ਸਤਿਗੁਰ
से दिन जाए। हाँ पंथ सारी नित खड़ी, कोई प्रभु से दिन जाए। जिन्हीं मेरा प्यारा रामिया, दिन पीछे नाग फिराए। कर मिन्नत कर जोदड़ी, मैं प्रभु मिलने का चाहूं। कर मिन्नत कर जोदड़ी, मैं प्रभु मिलने का चाहूं। होए निमाणी तह पवा, होए निमाणी तह पवा। मेरे पाई जगा कोई मोह, हर प्रभु मेल मिलाए। मेरे पाई जगा कोई मोह, हर प्रभु मेल मिलाए। हाँ सतगुर विटो वारिया, जिन हर प्रभु दिया दिखाए। हाँ सतगुर विटो वारिया, जिन हर प्रभु दिया दिखाए। हाँ सतगुर विटो वारिया, जिन हर प्रभु दिया दिखाए। होए निमाणी तह पवा, होए निमाणी तह पवा। निमाणिया कुर्बान है, पुर सतगुर कर सास। निमाणिया कुर्बान है, पुर सतगुर कर साबास। हो पुर सलाह नारज, मैं मेरे हर प्रभु पास। हो पुर सलाह नारज, मैं मेरे हर प्रभु पास। हो गुर सलाहे नारज, मैं मेले हर प्रभु पास। होए निमाणी
सतगुर नु सब को लोचदा जेता जगत सब कोए सतगुर नो सबको लोचदा जिता जगत सब कोई बिन पावा दर्शन ना किए बिन पावा दर्शन ना किए पागहीन बहरोए पागहीन बहरोए सतगुर नु सबको लोचदा जेता जगत सब कोए बिन पागा दर्शन ना किए पागहीन बहरोए जो हर प्रभ पाड़ा सोतिया तुर लिखिया न मेटे कोई जो हर प्रभ पाड़ा सोतिया तुर लिखिया न मेटे कोई होए निमाणी कह पवा होए निमाणी कह पवा आपे सतगुर आप हर आपे मेल मिलाए आपे सतगुर आप हर आपे मेल मिलाए आप दया कर मेल सी गुर सतगुर पीछे पाए सब जग जीवन जग आप है नानक जल जल समाए सब जग जीवन जग आप है नानक जल जल समाए होए निमाणी कह पवा होए निमाणी कह पवा पूरे सतगुर पास पूरे सतगुर पास पूरे सतगुर पास पूरे सतगुर पास होए निमाणी कह पवा होए निमाणी कह पवा होए निमाणी कह पवा वाहिगुरु
मुझ मरने का चाओ है, मरो कहार के द्वार। मुझ मरने का चाओ है, मरो कहार के द्वार। मुझ मरने का चाओ है, मरो तगार के बाद। मत कर पूछे कौन है, मत कर पूछे कौन है, पर हमारे मुझ मरने का चाओ है, मरो तहार के द्वार। मुझ मरने का चाओ है, मरो तहार के द्वार। पहला मरण कबूल, जीवन की शर्यास। पहला मरण कबूल, जीवन की शर्यास। हो सबना की ऋण का तो आओ हमारे पास। हो सबना की ऋण का तो आओ हमारे पास। मरो तहार के द्वार, मरो तहार के द्वार। मरो तहार के द्वार। मुझ मरने का चाओ है, मरो तहार के द्वार। मुझ मरने का चाओ है, मरो तहार के द्वार। कबीर ऐसी कोई परी, मन को पावत कीन। कबीर ऐसी कोई परी, मन को पावत कीन। मरने ते क्या दर्पना, जब हाथ दौरानीन। मरने ते क्या दर्पना, जब हाथ दौरानीन। मरो तहार के द्वार, मरो तहार के द्वार। मरो तहार के द्वार। मुझ मरने का चाओ है, जी मरो
मरो तहार के द्वार। मरता मरता जग हुआ, मर भी ना जाना कोई। मरता मरता जग हुआ, मर भी ना जाना कोई। ऐसे मरने जो मरे बहुड़ न मरना होए। ऐसी मरनी जो मरे बहुड़ न मरना होए। मरो तहार के द्वार, मरो तहार के द्वार, मरो तहार के द्वार। मोह मरने का चाओ है, मरो तहार के द्वार। मोह मरने का चाओ है, मरो तहार के द्वार। क्या जाना किव मरेंगे, कैसा मरना होए। क्या जाना किव मरेंगे, कैसा मरना होए। जेकर साहिब मनो ना बिसरे, ता सहना मरना होए। जेकर साहिब मनो ना बिसरे, ता सहना मरना होए। मरो तहार के द्वार, मरो तहार के द्वार, मरो तहार के द्वार। मोह मरने का चाओ है, मरो तहार के द्वार। मोह मरने का चाओ है, मरो तहार के द्वार। मोह मरने का चाओ है, मरो तहार के द्वार। मिल मेरे प्रीत बाजियो, तुद बिन खरी निमाणी। मिल मेरे प्रीत बाजियो, तुद बिन खरी निमाणी।
मैननी नींद न आवे जियो पावे अन्न न पानी मिल मेरे पिता जियो तो बिन खरी निमाणी मिल मेरे पिता जियो खुद बिन खरी निमाणी जो मिले दिए जो मिले तिले मिलाए जो मिले तिले मिलाए मिलने पिता दियो तो मिल मेरे प्रियतम जियो खुद बिन खरी निमाणी आपे मेल लाए सुखदाता आप मिलया घर आए आपे मेल लाए सुखदाता आप मिलया घर आए नानक कामण सदा सुहागण ना पीर मरे ना जाए ना पीर मरे ना जाए ना पीर मरे ना जाए मिलने पिता दियो तो बिन खरी माणी मिलने पिता दियो तो बिन खरी माणी मैननी नींद न आए जियो मैननी नींद न आवे जियो पावे अन्न न पानी मिलने पिता दियो तो बिन खरी माणी मिलने पिता दियो तो बिन खरी माणी तो बिन खरी निमाणी तो बिन खरी निमाणी
सतगुरु जी बख्शिश कर पढ़ी सुनी गाई हुई गुरबाणी का भाव साढ़े हिरदे साढ़े जीवन बसे ते बाणी के आश अनुसार अपने जीवन को जींदिया होया इस मनुखा जीवन को इन्हां मिले हुए कीमती स्वास्थां नूं आपां सफला बना सकीए। जिन्हां कौम के महान शहीदां नूं आप जी हर साल याद करते हो, इन्हां पावन स्थानां ते एकत्र होके इन्हां स्थानां दे इतिहास तो आपां कोई ना कोई सीध लैके जाइए। जे गुरु शब्द दे या गुरु इतिहास दे इन्हां वर्कियां दे विचों गुरु प्यारे साडे हिरदे च एक किणका भी वस जावे ना ते साडा ये मनुखा जीवन ते साडे लिए मनाए हुए ये महान दिहाड़े सफले हो सकते हैं। ये कीते हुए उद्यम उपराले सफले हो सकते हैं। जिथे आपां शरीरक तौर पर इन्हां समागमों च हाज़री लवाने हर साल उत्थे गुरु चरनां च ये भी अरदास करके जाया करिए कि सतगुरु जी बख्शिश करो, कृपा करो। जिथे जीवन के सारे सुख बख्शिश कीते हैं, मेरे ते कृपा कीती है, मैनू मान वडियाइयां बख्शिश कीतियां हैं, जीवन में चंगे रुतबे बख्शिश कीते हैं, उथे ये भी मेरे ते कृपा करो, बख्शिश करो, मेरी झोली विच नाम दी दात पाओ, गुरसिੱਖੀ जीवन दी दात पाओ। मैनू भरोसे दी दात बख्शिश करो, मैनू सिੱਖੀ स्वरूप दी दात बख्शिश करो। क्योंकि सिर्फ शरीरक तौर पर हाज़री लवा लेनी इथों तक सीमित नहीं रहना। गुरु प्यारे गुरु चरनां च अरदास करके बेनती करके जोदड़ी करके ये मंगना है, बिसर नाही दातार अपना नाम देहो, गुण गावां दिन रात नानक चाहो। सिर्फ ये हर साल दे एक हफ्ता या 10 दिन तक सीमित नहीं रहना। गुरु प्यारे सारा जीवन सारी जिंदगी रहिंदे स्वासां तक इन्हां महान शहीदां दे इतिहास नूं अपने हिरदे च वसा के रखना है, ताजो जीवन की कोई ऐसी घड़ी ना होवे, कोई ऐसा पल ना होवे, कोई ऐसा श्वास ना होवे कि ये शहीदां दी याद साडे हिरदे चों विसर जावे। ये तां ही होएगा जे धन गुरु रामदास पिता दे चरनां च, धन गुरु गोबिंद सिंह पातशाह कलगीधर पिता दे चरनां च आपां अरदास करांगे कि सतगुरु जी बख्शिश करो, कृपा करो, सानू भी इन्हां महान शहीदां वर्गा जीवन बख्शिश करो। असीं भी इहो जिहा जीवन जींदिया होया अपने इस वडमुले अते अमुल्य जीवन नूं सफला बना सकीए जी। कोटान कोट धन्नवाद सतगुरु जी दा, आप सारियां संगतां दे प्यार सत्कार दा बहुत बहुत धन्नवाद। सारे प्रबंधक वीरां दा, समूह सेवादारां दा, विशेष तौर पर ज्ञानी हरपाल सिंह जी जिहड़े हर साल हुक्म करते हैं कि भाई साहब जरूर आके हाज़री लवानी है, तो सानू भी ये माण हुंदा है, चाह हुंदा है कि असीं इत्थे पहुँच के आके आप संगतां दी गुरबाणी कीर्तन सेवा करके इन्हां महान शहीदां नूं अपने शरधा दे फुल भेंट कर सकीए। आप सारिਆਂ दे प्यार सत्कार दा बहुत बहुत धन्नवाद। आओ वीर जी तो हुण आप जी अगला प्रोग्राम सरवण करो जी। आसीस दिंदे होए गुरु दी बख्शिश गुरु फतेह प्रवान करनी जी। वाहिगुरू जी का खालसा, वाहिगुरू जी की फतेह। बहुत बहुत धन्यवाद जी। गुरु के प्यार वाले कीर्तनीय गुरां जी दियां बख्शिशां दे नाल भरपूर भाई साहब भाई रविंदर सिंह जी, जिन्हां नूं मालक ने गुरां जी ने सुरीला कंठ बख्शिया है, गुरबाणी नाल अंदरों स्नेह बख्शिया है। गुरबाणी कीर्तन सत्संगत साहिबजादियां दे कोल बैठ के मात गुजरी जी दी गोद विच आ करके असीं भी ते कीर्तनीय भी ये कीर्तन कर नहीं रहे, मैनूं लगदा कीर्तन हो रहा है। कीर्तन करना ते कीर्तन होना फर्क है। एक कीर्तन असीं अपनी बुद्धि नाल अकल नाल ते एक कीर्तन करवा रहे हैं और अपनी रजा दे अंदर, अपनी मौज दे अंदर, अपने स्वरूप दे अंदर ये कीर्तन होना है।
ऐसा कीर्तन हो गए, कीर्तन करते करते गुरबाणी बनी है, बाणी हो गए, कीर्तन हो गए। फिर उन्होंने वास्ते सुपन एक ते प्रतख विच भी कीर्तन ते सुपन विच भी कीर्तन, उन्हां दे रोम रोम विच कीर्तन, उन्हां दियां रगां दे विच कीर्तन, रसना ते कीर्तन, हिरदे दे विच कीर्ति वस गई। ये कीर्तन ही माता जी ते साहिबजादे इस स्थान ते वाहिगुरु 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 करदियां गुरु की बाणी दा गायन करते होणगे साध संगत जी। तां ही असीं ये बरकतां अज मान रहे हां। यह बरकतां अगे जेल दे विच चलियां। बाबा बंदा सिंह जी बहादुर जीवन पलट गया। वैरागी बहुत सन, वैरागियां दी कमी नहीं सी। हुण भी वैरागी बहुत होणगे, पर कोई वैरागी बंदा सिंह बहादुर होके शहीद ना हो सकिया। जे हत्थ विच खंडा फड़िया ते उन्हां वर्गा तेज प्रताप वाला कोई नहीं सी। ते जेकर शहादत पाउण लई गए, 5 साल दे पुत्तर अजय सिंह नूं भी अखां सामने शहीद करा लिया। 700 सिंह रोज़ 100 की गिणती विच वो किले दियां उच्चियां दीवारां दे अंदर शहीद करके उन्हां दे सीस कट के दीवारां नाल लटका दिते जांदे। बाबा बंदा सिंह जी डर जाण, पर इतिहास लिखदा है, इतिहासकार लिखते हैं, अंग्रेज भी ते कई फारसी दे भी, कहंदे उन्हां 700 विचों ते बाबा बंदा सिंह जी ने किसे एक ने भी ईन ना मन्नी। वो 5 साल दे अजय सिंह ने ईन ना मन्नी, झुके ना। ये बरकत सी, ये स्नेहा सी। अजीत ते जुझार दे वाल वेख्या ते खंडा पकड़िया, जोरावर सिंह ते बाबा फतेह सिंह जी वाल वेख्या ते ओ किले दियां कंधां अंदर शहादतां शांत रह के अडोल रह के पाइयां। साध संगत जी, ऐसे गुरु के लाल ते ऐदां दे गुरु के लालां दियां कहानियां दी, उन्हां दियां गथावां दी बरकत झंझोड़ के रख दिता बाबा जी नूं। असीं भी साध संगत ऐसियां बरकतां नाल जुड़ना है। बच्चों नूं ऐ तुसीं गोदियां च लैके बैठे जोड़ी रखना है। बहुत प्यारे कीर्तनीए सफरे शहादत काफला का हिस्सा भाई दविंदर सिंह जी ठहराओ विच, टिकाओ दे विच, सहज दे विच कीर्तन गायन करते हैं। आओ प्यारे प्यार सत्कार सहित 9:30 9:30 बजे तक श्रवण करिए जी। वाहिगुरू जी का खालसा, वाहिगुरू जी की फतेह। श्री वाहे गुरु जी। नाम रहो साधु रहो, रहो गुरु गोविंद। कहो नानक जगत में किन जप्यो, किन जप्यो गुरु मंत्र। से दरगह पैदे जाहे जिन्ना हर जप लया, जिन्ना हर जप लया। से दरगह पैदे जाहे जिन्ना हर जप लया, जिन्ना हर जप लया। से दरगह पैदे जाए जिन्ना हर जप लया, जिन्ना
ਜਿਨਾ ਹਰ ਜਪ ਲਿਆ, ਜਿਨਾ ਹਰ ਜਪ ਲਿਆ, ਜਿਨਾ ਹਰ ਜਪ ਲਿਆ, ਜਿਨਾ ਹਰ ਜਪ ਲਿਆ। ਜਿਨਾ ਹਰ ਜਪ ਲਿਆ, ਜਿਨਾ ਹਰ ਜਪ ਲਿਆ, ਜਿਨਾ ਹਰ ਜਪ ਲਿਆ, ਹਰ ਜਪ ਲਿਆ ਸੇ ਦਰਗਹਿ ਪੈਦੇ ਜਾਏ, ਜਿਨਾ ਹਰ ਜਪ ਲਿਆ, ਜਿਨਾ ਹਰ ਜਪ ਲਿਆ ਸੇ ਦਰਗਹਿ ਪੈਦੇ ਜਾਏ, ਜਿਨਾ ਹਰ ਜਪ ਲਿਆ, ਜਿਨਾ ਹਰ ਜਪ ਲਿਆ, ਜਿਨਾ ਹਰ ਜਪ ਲਿਆ। ਜੋ ਸੇਵੈ ਸਤਿ ਮੁਰਾਰ, ਜੋ ਸੇਵੈ ਸਤਿ ਮੁਰਾਰ, ਜੋ ਸੇ ਜੋ ਸੇਵੈ ਸਤਿ ਮੁਰਾਰ, ਜੋ ਸੇਵੈ ਸਤਿ ਮੁਰਾਰ, ਜੋ ਸੇਵੈ ਸਤਿ ਸੇ ਪਰ ਜਲ ਤਰ ਗਿਆ, ਸੇ ਪਰ ਜਲ ਤਰ ਗਿਆ, ਸੇ ਪਰ ਸੇ ਪਰ ਜਲ ਤਰ ਗਿਆ, ਸੇ ਪਰ ਜਲ ਤਰ ਗਿਆ, ਸੇ ਪਰ ਜਲ ਸੇ ਪਰ ਜਲ ਤਰ ਗਿਆ, ਸੇ ਪਰ ਜਲ ਤਰ ਗਿਆ, ਸੇ ਤਰ ਪੈਦੇ ਜਾਏ, ਜਿਨਾ ਹਰ ਜਪ ਲਿਆ, ਜਿਨਾ ਹਰ ਜਪ ਲਿਆ ਸੇ ਦਰਗਹਿ ਪੈਦੇ ਜਾਏ, ਜਿਨਾ ਹਰ ਜਪ ਲਿਆ, ਜਿਨਾ ਹਰ ਜਪ ਲਿਆ, ਜਿਨਾ ਹਰ ਜਪ ਲਿਆ। ਜੋ ਬੋਲੇ ਹਰ ਹਰ ਨਾਮ, ਜੋ ਬੋਲੇ ਹਰ ਹਰ ਨਾਮ, ਜੋ ਜੋ ਬੋਲੇ ਹਰ ਹਰ ਨਾਮ, ਜੋ ਬੋਲੇ ਹਰ ਹਰ ਨਾਮ, ਜੋ ਬੋਲੇ ਤਿੰਨ ਜਮ ਛੱਡ ਗਿਆ, ਤਿੰਨ ਜਮ ਛੱਡ ਗਿਆ, ਤਿੰਨ ਤਿੰਨ ਜਮ ਛੱਡ ਗਿਆ, ਤਿੰਨ ਜਮ ਛੱਡ
गया तिन जम छड़ गया तिन जम छड़ गया से दरगह पैदे जाए जिन्ना हर जप लया जिन्ना हर जप लया से दरगह जिन्ना हर जप हर सेव से पुरख हर सेव से पुरख हर सेव हर सेव से पुरख हर सेव से पुरख हर जिन्ना हर तुत माया जिन्ना हर तुत माया जिन्ना जिन्ना हर तुत माया जिन्ना हर तुत माया जिन्ना जिन्ना हर तुद माया जिन्ना हर तुद माया से पैदे जाए जिन्ना हर जप लया जिन्ना हर जप लया से दरगह पैदे जिन्ना हर जप लया जिन्ना हर जप लया गुण गावा प्यारे नित गुण गावा प्यारे नित गुण गुण गावा प्यारे नित गुण गावा प्यारे नित गुण गावा गुरमुख ब्रह्म हो गया गुरमुख ब्रह्म हो गया गुरमुख ब्रह्म हो गया गुरमुख ब्रह्म हो गया गुरमुख ब्रह्म गुरमुख ब्रह्म हो गया गुरमुख ब्रह्म हो गया से दरगह पैदे जाए जिन्ना हर जप
ਜਿੰਨਾ ਹਰ ਜਪ ਲਿਆ, ਜਿੰਨਾ ਹਰ ਜਪ ਲਿਆ, ਜਿੰਨਾ ਹਰ ਵਾਹਿਗੁਰੂ, ਜਿੰਨਾ ਹਰ ਜਪ ਲਿਆ, ਜਿੰਨਾ ਹਰ ਜਪ ਲਿਆ, ਜਿੰਨਾ ਹਰ ਜਿੰਨਾ ਅੰਦਰ ਨਾਮ ਨਿਦਾਨ ਹੈ, ਜਿੰਨਾ ਅੰਦਰ ਜਿੰਨਾ ਅੰਦਰ ਨਾਮ ਨਿਦਾਨ ਹੈ, ਜਿੰਨਾ ਅੰਦਰ ਗੁਰਬਾਣੀ ਵਿਚਾਰ, ਗੁਰਬਾਣੀ ਵਿਚਾਰ, ਗੁਰਬਾਣੀ ਵਿਚਾਰ। ਤਿੰਨ ਕੇ ਮੁਖ ਸਦ ਉਜਲੇ, ਤਿੰਨ ਕੇ ਮੁਖ, ਤਿੰਨ ਕੇ ਮੁਖ ਸਦ ਉਜਲੇ, ਤਿਤ ਸੱਚੇ ਦਰਬਾਰ, ਤਿਤ ਸੱਚੇ ਦਰਬਾਰ, ਵਾਹਿਗੁਰੂ ਤਿਤ ਸੱਚੇ ਦਰਬਾਰ, ਦਰਬਾਰ। ਜਿੰਨਾ ਹਰ ਜਪ ਲਿਆ, ਜਿੰਨਾ ਹਰ ਜਪ ਲਿਆ, ਜਿੰਨਾ ਹਰ ਜਪ, ਵਾਹਿਗੁਰੂ ਜਿੰਨੇ ਨਾਮ ਤੇ ਆਇਆ, ਜਿੰਨੇ ਨਾਮ ਤੇ ਆਇਆ, ਜਿੰਨੇ ਗਏ ਮਸਕਤ ਘਾਰ, ਗਏ ਮਸਕਤ ਘਾਰ, ਗਏ ਮਸਕਤ ਨਾਨਕ ਤੇ ਮੁਖ ਉਜਲੇ, ਨਾਨਕ ਤੇ ਮੁਖ ਉਜਲੇ, ਨਾਨਕ ਕੀਤੀ ਛੁੱਟੀ ਨਾਲ, ਕੀਤੀ ਛੁੱਟੀ ਨਾਲ, ਕੀਤੀ ਛੁੱਟੀ, ਵਾਹਿਗੁਰੂ ਛੁੱਟੀ ਨਾਲ। ਜਿੰਨਾ ਹਰ ਜਪ ਲਿਆ, ਜਿੰਨਾ ਹਰ ਜਪ ਲਿਆ, ਜਿੰਨਾ ਹਰ ਵਾਹਿਗੁਰੂ, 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 ਜਿੰਨਾ ਹਰ ਜਪ ਲਿਆ, ਜਿੰਨਾ ਹਰ ਜਪ ਲਿਆ, ਜਿੰਨਾ ਹਰ ਜਪ ਲਿਆ, ਸੇ ਦਰਦ ਹੈ ਪੈਦੇ ਜਾਏ, ਜਿੰਨਾ ਹਰ ਜਪ ਲਿਆ, ਜਿੰਨਾ ਹਰ ਜਪ ਲਿਆ, ਸੇ ਦਰਦ ਹੈ ਪੈਦੇ ਜਾਏ, ਜਿੰਨਾ ਹਰ ਜਪ ਲਿਆ, ਜਿੰਨਾ ਹਰ ਜਪ ਲਿਆ, ਜਿੰਨਾ ਹਰ ਜਪ ਲਿਆ, ਵਾਹਿਗੁਰੂ।
कृपा करो हरे, कृपा करो हरे वाहिगुरु, कृपा करो हरे, कृपा करो हरे, कृपा करो हरे, कृपा करो नानक मंगे दर्श दान, कृपा करो हरे, नानक मंगे दर्श दान, कृपा करो हरे हरे हरे, कृपा करो हरे, कृपा करो हरे, कृपा वाहिगुरु कृपा करो हरे। जिन जिन नाम ते आया, जिन जिन नाम ते आया, जिन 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 नाम ते आया, जिन जिन नाम ते आया, जिन जिन तिनके काज सरे, तिनके काज सरे, तिनके तिनके काज सरे, तिनके काज सरे, हर गुरुपुरा आराध्या, हर गुरुपुरा आराध्या, हर गुरु दर के सच खरे, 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 कृपा करो हरे, कृपा करो हरे, कृपा करो हरे, कृपा करो हरे, नानक मंगे दर्श दान, कृपा करो हरे, कृपा करो हरे हरे हरे, कृपा करो हरे, कृपा करो हरे, कृपा वाहिगुरु कृपा करो हरे। सर्व सुखानित चरण हर, सर्व सुखानित चरण हर, सर्व सुखानित सर्व सुखानित चरण हर, सर्व सुखानित चरण हर, सर्व सुखानित पाचल विघ्न करे, पाचल विघ्न करे,
पागल बिगम तरे, पागल बिगम तरे। प्रेम भगत तिन पाया, प्रेम भगत तिन पाया। प्रेम बिकिया नहीं जरे, बिकिया नहीं जरे। बिकिया नहीं जरे, बिकिया नहीं जरे, बिकिया नहीं जरे, बिकिया नहीं जरे। कृपा करो हरे, कृपा करो हरे, कृपा करो हरे, कृपा करो हरे। नानक मंगे कर सुदान, कृपा करो हरे। कृपा करो हरे, हरे हरे। कृपा करो हरे, कृपा करो हरे। कृपा करो हरे। उड़ गए दुबदासी, उड़ गए दुबदासी, उड़ गए। पूर्ण साक्ष परे, पूर्ण साक्ष परे। पूर्ण बार बरम कब से मदे, बार बरम कब से मदे, बार बरम। मन अंदर एक करे, मन अंदर एक करे। महादिवस मूरत वरे, महादिवस मूरत वरे। महादिवस महादिवस मूरत वरे। जिसका नजर करे, जिसका नजर करे, जिसको नजर करे, जिसको नजर करे, जिसको नजर करे, जिसको नजर करे। कृपा करो हरे, कृपा करो हरे, कृपा करो हरे, कृपा करो हरे। नानक मंगे कर सुदान, कृपा करो हरे। नानक मंगे कर सुदान, कृपा करो हरे। नानक मंगे कृपा करो हरे, हरे हरे। कृपा करो हरे, कृपा करो हरे। कृपा करो हरे, कृपा करो हरे, कृपा करो हरे। वाहेगुरु।
ਦਾਨ। ਕਿਰਪਾ ਕਰੋ ਹਰੀ ਸਤਿਗੁਰੂ ਜੀ ਰਹਿਮਤ ਕਰੋ ਸਾਡੀ ਝੋਲੀ ਵਿੱਚ, ਸੱਚ ਦੀ ਦਾਤ ਪਾ ਦੇਣ। ਕਿਉਂਕਿ ਸੱਚ ਨੂੰ ਕੋਈ ਗੁਲਾਮ ਨਹੀਂ ਕਰ ਸਕਿਆ ਤੇ ਝੂਠ ਨੂੰ ਅੱਜ ਤੱਕ ਕੋਈ ਆਜ਼ਾਦੀ ਨਹੀਂ ਦਿਵਾ ਸਕਿਆ। ਸੋ ਅੱਜ ਅਸੀਂ ਇੱਥੇ ਇਕੱਠੇ ਹੋ ਕੇ ਇਸ ਸੱਚ ਨੂੰ ਨਤਮਸਤਕ ਹੋਣ ਵਾਸਤੇ ਬੈਠੇ ਹਾਂ, ਕਿਉਂਕਿ ਬਾਣੀ ਦਾ ਫਰਮਾਨ ਹੈ, ਐ ਜੀਵ ਜੇ ਤੂੰ ਆਪਣੇ ਪਾਪਾਂ ਦਾ ਨਾਸ਼ ਕਰਨਾ ਤੇ ਤੇਰੇ ਕੋਲ ਇੱਕੋ ਇੱਕ ਤਰੀਕਾ ਹੈ, ਸੱਚ ਸਭਨਾ ਹੋਏ ਦਾਰੂ ਪਾਪ ਕੱਢੈ ਧੋਏ। ਸੱਚ ਤੋਂ ਉੱਪਰ ਕੋਈ ਚੀਜ਼ ਨਹੀਂ। ਸੱਚ ਦੇ ਵਿੱਚ ਇੰਨੀ ਤਾਕਤ ਹੈ, ਜਦੋਂ ਸੱਚ ਦਾ ਧਾਰਨੀ ਬੰਦਾ ਹੋ ਜਾਂਦਾ ਤੇ ਫਿਰ ਕਹਿ ਦਿੰਦਾ ਤਿਸ ਤੇ ਉੱਪਰ ਨਾ ਹੀ ਕੋਏ ਕੌਣ ਡਰੈ ਡਰ ਕਿਸਕਾ ਹੋਏ। ਫਿਰ ਇਹ ਕਾਲ ਕੋਠੜੀਆਂ ਵੀ ਜਿਹੜੀਆਂ ਨੇ ਇਹ ਵੀ ਫੇਲ ਹੋ ਜਾਂਦੀਆਂ ਸੱਚ ਦੇ ਅੱਗੇ। ਸੋ ਗੁਰੂ ਕਿਰਪਾ ਕਰੇ, ਕਾਫਲੇ ਦੇ ਨਾਲ ਜੁੜੇ ਹਾਂ ਤੇ ਕਾਫਲੇ ਦਾ ਇੱਕੋ ਇੱਕ ਮਕਸਦ ਹੈ ਕਿ ਸੱਚ ਨਾਲ ਜੋੜਿਆ ਜਾਵੇ ਤੇ ਝੂਠ ਨੂੰ ਸਾਹਮਣੇ ਲਿਆ ਕੇ ਝੂਠ ਦਾ ਪਰਦਾ ਫਾਸ਼ ਕੀਤਾ ਜਾਵੇ। ਸੋ ਗੁਰੂ ਕਿਰਪਾ ਕਰੇ, ਸੱਚ ਨਾਲ ਜੁੜੀਏ, ਸੱਚ ਦੇ ਧਾਰਨੀ ਹੋਈਏ। ਸੇਵ ਕੀਤੀ ਸੰਤੋਖੀ ਜਿਹਨੂੰ ਸੱਚੋ ਸੱਚ ਤੇ ਆਇਆ, ਉਹਨੇ ਮੰਨਦਾ ਪੈਰ ਨਾ ਰੱਖੀ ਉਹ ਕਰ ਕਿਰਤਨ ਕਮਾਇਆ। ਉਹਨੇ ਦੁਨੀਆ ਤੋੜੇ ਬੰਧਨ। ਜਦੋਂ ਇਹੋ ਜਿਹੇ ਬੰਧਨ ਤੋੜਤੇ ਤੇ ਫਿਰ ਇਹ ਕਾਲ ਕੋਠੜੀਆਂ ਕਾਹਦੀਆਂ ਜਿਨ੍ਹਾਂ ਨੇ ਸੱਚ ਨੂੰ ਕਮਾ ਲਿਆ। ਵਾਹ। ਉਹਨਾਂ ਦੁਨੀਆ ਤੋੜੇ ਬੰਧਨਾ, ਅਨ ਪਾਣੀ ਥੋੜਾ ਖਾਇਆ, ਪਰ ਤੂੰ ਵੀ ਕਿਰਪਾ ਕੀਤੀ, ਤੂੰ ਬਖਸ਼ੀਸੀ ਅੱਗ ਲਾਹਨਤ ਦੇਵੇ ਚੜੇ ਵਡਿਆਈ ਵੱਡਾ। ਬਸ ਸਤਿਗੁਰੂ ਰਹਿਮਤ ਕਰੇ, ਸੱਚ ਦੇ ਧਾਰਨੀ ਅਸੀਂ ਹੋਈਏ। ਤੇ ਇੱਕ ਮੈਂ ਬੇਨਤੀ ਜ਼ਰੂਰ ਕਰਾਂ ਕਿ ਸੱਚ ਦੇ ਧਾਰਨੀ ਇਕੱਲੇ ਸਿੱਖ ਨਹੀਂ ਹੋ ਸਕਦੇ, ਸੱਚ ਦਾ ਧਾਰਨੀ ਮੋਤੀ ਮਹਿਰਾ ਵੀ ਹੋ ਸਕਦਾ। ਇਹ ਵੀ ਭੁਲੇਖਾ ਬੜਾ ਵੱਡਾ ਸਾਡੇ ਵਿੱਚ। ਸੱਚ ਦਾ ਧਾਰਨੀ ਟੋਡਰ ਮੱਲ ਵੀ ਹੋ ਸਕਦਾ ਹੈ, ਸੱਚ ਦਾ ਧਾਰਨੀ ਪੀਰ ਬੁੱਧੂ ਸ਼ਾਹ ਵੀ ਹੋ ਸਕਦਾ ਤੇ ਸਾਈ ਮੀਆਂ ਮੀਰ ਵੀ ਹੋ ਸਕਦਾ ਹੈ। ਕਿਉਂਕਿ ਮਾਨਸ ਕੀ ਜਾਤ ਸਭ ਹੈ ਇੱਕ ਹੈ ਪਹਿਚਾਨ ਬੋ। ਸਤਿਗੁਰੂ ਜੀ ਰਹਿਮਤ ਕਰਨ। ਅਗਲਾ ਪ੍ਰੋਗਰਾਮ ਇਸ ਤਰ੍ਹਾਂ ਆਪ ਪਿਆਰ ਸਤ ਸਰਵਣ ਕਰੀਏ ਜੀ। ਬਹੁਤ ਸੰਗਤਾਂ ਵੱਲ ਵੇਖ ਕੇ ਮਨ ਗਦਗਦ ਹੁੰਦਾ ਹੈ, ਕਿਉਂਕਿ ਸਤਿਗੁਰੂ ਦੇ ਅੱਗੇ ਅਰਦਾਸ ਕਰਦੀ ਸੱਚੇ ਪਾਤਸ਼ਾਹ ਜਿਨ੍ਹਾਂ ਸੰਗਤ ਨੂੰ ਇਹ ਹਾਜ਼ਰੀਆਂ ਭਰਨ ਦਾ ਬਲ ਬਖਸ਼ਿਆ, ਰਹਿਮਤ ਕਰ ਸਾਡੇ ਤੇ, ਸਾਨੂੰ ਉਹਨਾਂ ਸੱਚ ਦੇ ਧਾਰਨੀ ਹੋਣ ਦਾ ਵੀ ਹੁਣ ਬਲ ਬਖਸ਼, ਤਾਂ ਕਿ ਅਸੀਂ ਸੇ ਦਰਗੇ ਪੈਦੇ ਜਾਏ ਜਿੰਨਾ ਹਰ ਜਪ ਲਿਆ ਕੋਟਾਨ ਕੋਟਾਨ ਸ਼ੁਕਰਾਨਾ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ ਰਹਿਮਤ ਸਦਕਾ ਸਾਨੂੰ ਇਹ ਬਹੁਤ ਕੀਮਤੀ ਪਲ ਨਸੀਬ ਹੋ ਰਿਹਾ। ਔਰ ਸਮੂਹ ਮੀਡੀਆ ਵਾਲੇ ਵੀਰ ਜੀ, ਮੇਰੇ ਸਟੇਜ ਸਕੱਤਰ ਵੀਰ ਜੀ, ਅਸੀਂ ਕੀਰਤਨ ਕਰਕੇ ਤੁਰ ਜਾਂਦੇ ਹਾਂ। ਔਰ ਮੇਰੇ ਰਾਜੂ ਵੀਰ ਜੀ ਜਿਨ੍ਹਾਂ ਨੇ ਇੰਨਾ ਸਮਾਨ ਚੁੱਕ ਕੇ ਫਿਰ ਅੱਗੇ ਲੈ ਜਾਣਾ, ਬੜੇ ਵੀਰਾਂ ਦੀ ਦੂਰੋਂ ਚੁੱਕ ਕੇ ਰਾਗੀ ਸਿੰਘਾਂ ਦੇ ਵਾਜੇ ਲਿਆ ਰਹੇ ਨੇ। ਔਰ ਸਤਿਗੁਰੂ ਰਹਿਮਤ ਕਰੇ ਇਹ ਵੀਰਾਂ ਦੇ ਸਦਕੇ। ਸੋ ਗਿਆਨੀ ਹਰਪਾਲ ਸਿੰਘ ਜੀ ਕਿ ਇਹ ਬਲ ਬਖਸ਼ਿਆ, ਔਰ ਅੱਗੇ ਵੀ ਸਤਿਗੁਰੂ ਜੀ ਚੜ੍ਹਦੀ ਕਲਾ ਦੇ ਨਾਲ ਸੇਵਾ ਲੈਂਦੇ ਰਹਿਣ, ਤਾਂ ਕਿ ਅਸੀਂ ਸੱਚ ਦਾ ਜਿਹੜਾ ਇਹ ਹੋਕਾ ਹੈ ਬੁਲੰਦ ਕਰ ਸਕੀਏ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ। ਬਹੁਤ ਹੀ ਭਾਵਪੂਰਤ ਸ਼ਬਦ ਗੁਰੂ ਕੀ ਬਾਣੀ ਦੇ। ਔਰ ਜੋ ਦੂਸਰਾ ਸ਼ਬਦ ਗਾਇਆ ਹੈ ਨਾਨਕ ਮੰਗੈ ਦਰਸਦਾਨ, ਇੰਨੇ ਅੱਜ ਦੇ ਸਮੇਂ ਨਾਲ ਢੁਕਦਾ, ਬਹੁਤ ਹੀ ਪਿਆਰ ਵਾਲਾ। ਔਰ ਉਸੇ ਤਰੀਕੇ ਦੇ ਨਾਲ ਸਹਿਜ ਵਿੱਚ ਟਿਕਾਓ ਵਿੱਚ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਨੇ ਗਾਇਨ ਕੀਤਾ ਹੈ। ਔਰ ਸੱਚ ਵਾਕਈ ਕਦੀ ਨਾ ਮਿਟ ਸਕਦਾ ਹੈ ਨਾ ਮਿਟੇਗਾ। ਉਹ ਸੱਚ ਕਾਹਦਾ ਹੋਇਆ ਫਿਰ? ਕਿਉਂਕਿ ਗੁਰੂ ਮਹਾਰਾਜ ਨੇ ਤੇ ਪਹਿਲਾਂ ਹੀ ਕਹਿ ਦਿੱਤਾ, ਆਦ ਸੱਚ ਜੋਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ। ਸੱਚ ਤੇ ਤ੍ਰੈ ਕਾਲ ਅਤੀਤ ਹੈ, ਸੱਚ ਤੇ ਟਾਈਮਲੈਸ ਹੈ, ਸਭ ਬਿਯੋਂਡ ਦਾ ਟਾਈਮ ਤੋਂ ਪਰੇ ਹੈ, ਸੀਮਾਵਾਂ ਤੋਂ ਪਰੇ ਹੈ ਸੱਚ। ਤੋ ਸੱਚ ਨੂੰ ਬੰਨਿਆ ਨਹੀਂ ਜਾ ਸਕਦਾ, ਦਬਾਇਆ ਨਹੀਂ ਜਾ ਸਕਦਾ। ਹਕੂਮਤਾਂ ਨੇ ਵੇਖਿਆ ਕਿ ਗੁਰੂ ਕਾ ਖਾਲਸਾ 1717 ਤੋਂ ਬਾਅਦ ਬਾਬਾ ਜੀ ਦੀ ਸ਼ਹਾਦਤ ਤੋਂ ਪਹਾੜਾਂ ਦੀਆਂ ਕੰਦਰਾਂ ਵਿੱਚ ਚਲਾ ਗਿਆ, ਛੰਬਾਂ ਵਿੱਚ ਜਾ ਕੇ ਲੁਕ ਗਿਆ, ਮਾਰੂ ਥਲਾਂ ਦੇ ਵਿੱਚ ਚਲਾ ਗਿਆ। ਕਿਵੇਂ ਕੱਢੀਏ? ਮਾਤਾਵਾਂ ਨੂੰ ਪਕੜਿਆ, ਬੀਬੀਆਂ ਨੂੰ ਪਕੜਿਆ, ਪਰਿਵਾਰਾਂ ਨੂੰ ਪਕੜਿਆ, ਬੱਚਿਆਂ ਨੂੰ ਪਕੜਿਆ। ਸਾਧ ਸੰਗਤ, ਇਨਸਾਨ ਆਪਣੇ ਪਿੰਡੇ ਤੇ ਜ਼ੁਲਮ ਸਹਿ ਸਕਦਾ ਹੈ, ਪਿੰਡੇ ਤੇ ਲਾਸਾਂ ਝੱਲ ਸਕਦਾ ਹੈ, ਪਰ ਆਪਣੇ ਸਾਹਮਣੇ ਆਪਣੇ ਬੱਚਿਆਂ ਦੇ ਉੱਤੇ
ਆਪਣੇ ਪਰਿਵਾਰ ਟੱਬਰ ਦੇ ਉੱਤੇ ਜਾਨਵਰ ਵੀ ਨਹੀਂ ਚੱਲ ਸਕਦਾ। ਤੇ ਖਾਲਸਾ ਜਦੋਂ ਸੋਚਿਆ ਕਿ ਬੀਬੀਆਂ ਨੂੰ ਬੱਚਿਆਂ ਨੂੰ ਡੱਕਾਂਗੇ ਜੇਲੀ, ਸਵਾ ਮਣ ਦਾ ਪੀਸਣਾ ਦੇਵਾਂਗੇ, ਖੰਨੀ ਰੋਟੀ ਦੇਵਾਂਗੇ, ਬੱਚਿਆਂ ਦੇ ਟੋਟੇ ਕਰਾ ਕੇ ਗਲਾਂ 'ਚ ਹਾਰ ਪਾ ਦਿਆਂਗੇ। ਮੰਨੂ ਨੇ ਜ਼ੋਰ ਲਾ ਲਿਆ, ਜੇਲ੍ਹਾਂ ਵਿੱਚ ਡੱਕ ਕੇ, ਕੋਠੜੀਆਂ ਵਿੱਚ ਡੱਕ ਕੇ, ਪਰ ਉਹਨਾਂ ਉਫ ਨਾ ਕੀਤੀ। ਖਾਲਸਾ ਫਿਰ ਉਸੇ ਸ਼ਾਨ ਦੇ ਨਾਲ, ਬੁਲੰਦ ਆਵਾਜ਼ ਨਾਲ, ਅਕਾਲ ਅਕਾਲ ਦੀ ਗੂੰਜ ਦੇ ਨਾਲ ਚੱਲਦਾ ਰਿਹਾ। ਖਾਲਸਾ ਨਿਕਲਿਆ, ਗੁਰੂ ਕੇ ਖਾਲਸੇ ਦਾ, ਮਿਸਲਾਂ ਦਾ ਰਾਜ ਆਇਆ, ਦਰਬਾਰੇ ਖਾਲਸਾ ਦਾ ਰਾਜ ਆਇਆ। ਤੇ ਇੱਕ ਗੱਲ ਨੋਟ ਕਰਿਆ ਜੇ, ਖਾਲਸੇ ਨੇ ਫਿਰ ਅਦਲੇ ਦਾ ਬਦਲਾ ਨਹੀਂ ਲਿਆ ਕਿ ਇਹਨਾਂ ਨੇ ਸਾਨੂੰ ਮਾਰਿਆ, ਸਾਨੂੰ ਡੇਲੀ ਡੱਕਿਆ ਤੇ ਅਸੀਂ ਵੀ ਇਹਨਾਂ ਨੂੰ ਡੱਕਦੇ ਨਾ। ਖਾਲਸੇ ਦਾ ਰਾਜ ਸੀ, ਤਾਂ ਹੀ ਖਾਲਸੇ ਨੇ ਸਭ ਨੂੰ ਹਲੀਮੀ ਦਾ ਰਾਜ ਦਿੱਤਾ, ਸ਼ਾਂਤੀ ਦਾ ਰਾਜ ਦਿੱਤਾ, ਇੱਕ ਪਰਮਾਤਮਾ ਦਾ ਰਾਜ ਦਿੱਤਾ। ਤਾਂ ਸਾਧ ਸੰਗਤ ਜੀਓ, ਇਹ ਗੱਲਾਂ, ਇਹ ਵਿਚਾਰਾਂ ਆਪਾਂ ਅੱਗੇ ਫੇਰ ਤੋਰਾਂਗੇ। ਇੱਕ ਦੋ ਬਚਨ ਸਾਂਝੇ ਕਰਦਾ ਜਾਵਾਂ। ਬਹੁਤ ਹੀ ਸਤਿਕਾਰਯੋਗ ਗਿਆਨੀ ਸਤਨਾਮ ਸਿੰਘ ਜੀ, ਤਖਤ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਕਥਾਵਾਚਕ ਸਾਹਿਬ ਨੇ, ਸੰਗਤਾਂ ਵਿੱਚ ਆਏ ਹੈ। ਔਰ ਭਾਈ ਸਾਹਿਬ, ਭਾਈ ਮੋਹਨ ਸਿੰਘ ਜੀ, ਭਾਈ ਕਾਬਲ ਸਿੰਘ ਜੀ, ਇੰਚਾਰਜ ਕੀਰਤੀਏ ਸਾਹਿਬਾਨ, ਰਾਗੀ ਸਾਹਿਬਾਨ, ਸੱਚਖੰਡ ਸ੍ਰੀ ਦਰਬਾਰ ਸਾਹਿਬ, ਉਹਨਾਂ ਦਾ ਧੰਨਵਾਦ, ਕਿਉਂਕਿ ਉਹ ਇਸ ਸਾਰੇ ਪ੍ਰਬੰਧ ਨੂੰ ਚਲਾਉਣ ਦੇ ਪਿੱਛੇ ਬੈਕਬਾਉਨ ਉਹਨਾਂ ਦੀ ਵੀ ਬਹੁਤ ਕੰਮ ਕਰਦੀ ਹੈ। ਇੱਕ ਤੇ ਭਾਜੀ ਸੋਨੂ ਵੀਰ ਜੀ ਹਨ, ਹੋਰ ਸਾਰੀ ਜਿਹੜੇ ਸਫਰੇ ਸ਼ਹਾਦਤ ਕਾਫਲਾ ਦੀ ਟੀਮ ਹੈ, ਉਹ ਵੀ ਉੱਥੇ ਬੈਠੇ ਕਾਰਜ ਕਰ ਰਹੇ ਆ। ਸਾਰੇ ਜਥਿਆਂ ਨੂੰ 3 ਜਥੇ ਤੇ ਪੱਕੇ ਹਿੱਸਾ, ਤੇ ਉਸ ਤੋਂ ਇਲਾਵਾ ਹੋਰ ਵੀ ਜਥੇ ਜਿਹੜੇ ਭੇਜੇ ਜਾ ਰਹੇ ਨੇ, ਆਪ ਸੰਗਤਾਂ ਦੇ ਨਾਲ ਸਾਂਝ ਪਾਉਂਦੇ ਆ। ਤਾਂ ਇਹ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਹਿਬਜ਼ਾਦੇ ਮਾਤ ਗੁਜਰ ਕੌਰ ਜੀ ਉਹਨਾਂ ਨੂੰ ਹੋਰ ਅਸੀਸਾਂ, ਹੋਰ ਦੁਆਵਾਂ, ਹੋਰ ਸੇਵਾ ਦਾ ਬਲ ਬਖਸ਼ਿਸ਼ ਕਰਨ। ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਜੀ, ਨਛੱਤਰ ਸਿੰਘ ਜੀ ਗੁਰਾਂ ਦੀ ਗੋਦ ਵਿੱਚ ਸਚੇ ਹਨ। 10:05 ਤੱਕ ਗੁਰੂ ਕੀ ਬਾਣੀ ਦੇ ਕੀਰਤਨ ਦੇ ਦੁਆਰਾ ਜੋੜਨਾ ਕਰਨਗੇ। ਭਾਈ ਸਤਨਾਮ ਸਿੰਘ ਜੀ ਉਹਨਾਂ ਤੋਂ ਬਾਅਦ ਸਜੇ ਹਨ। ਉਸ ਤੋਂ ਉਪਰੰਤ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ ਸੰਗਤਾਂ ਨਾਲ ਸਾਂਝ ਪਾਉਣਗੇ। ਸਮਾਗਮ ਇਹ ਪੜਾ ਆਪਣੇ ਆਖਰੀ ਮੁਕਾਮ ਵੱਲ ਨੂੰ ਵੱਧ ਰਿਹਾ ਹੈ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਵਾਹਿਗੁਰੂ ਜੀ। ਵਾਹਿਗੁਰੂ ਵਾਹਿਗੁਰੂ ਜੀ। ਤੁਧ ਆਗੇ ਅਰਦਾਸ ਹਮਾਰੀ, ਜਿਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਨਿਮਾਣਿਓ ਕੇ ਮਾਣ, ਨਿਤਾਣਿਓ ਕੇ ਤਾਣ। ਨਿਓਟਿਓ ਕੀ ਓਟ, ਨਿਆਸਰਿਓ ਕੇ ਆਸਰਾ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀਓ ਮਹਾਰਾਜ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨ ਲਹੀਐ। ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨ ਲਹੀਐ। ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨ ਲਹੀਐ। ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨ ਲਹੀਐ। हमरा तन माधो गोबिंद तरणी तर, एह सार तन कहिए। हमरा तन
तरनी तर एह सार तन कहिए। जो सुख प्रभु गोबिंद की सेवा सो सुख राज न लहिए। अग्न नद है पवन नहीं मग्न तस कर नेर न आवे, तस कर नेर न आवे। अग्न नद है पवन नहीं मग्न तस कर नेर न आवे, तस कर नेर न आवे। राम नाम तन कर संचोनी सो तन कत ही न जावे, सो तन कत ही न जावे। हमरा तन माधो गोबिंद तरनी तर एह सार तन कहिए। हमरा तन माधो गोबिंद तरनी तर एह सार तन कहिए। जो सुख प्रभु गोबिंद की सेवा सो सुख राज न लहिए। जो सुख प्रभु गोबिंद की सेवा सो सुख राज न लहिए। इस तन कारण शिव सन का दिख खोजत पे उदासी, खोजत पे उदासी। नारायण पर न जम की फांसी, पर न जम की हमरा तन माधो गोबिंद तरनी तर एह सार तन कहिए। हमरा तन माधो गोबिंद तरनी तर एह सार तन कहिए। जो सुख प्रभु गोबिंद की सेवा सो सुख राज न लहिए। जो सुख प्रभु गोबिंद की सेवा सो सुख राज न लहिए। निज तन ज्ञान भगत गुर दीनी दास सुमत मन लागा, दास सुमत मन लागा। निज तन ज्ञान भगत गुर दीनी दास सुमत
सुमत मन लागा, जलद अम्ब थम्ब मन तावत, परम बंधन पौबागा, परम बंधन पौबागा। हमरा तन मानो गोबिंद तरनी तर, एह सार तन कहिए। हमरा तन मानो गोबिंद तरनी तर, एह सार तन कहिए। जो सुख प्रभु गोबिंद की सेवा, सो सुख राज न लहिए। जो सुख प्रभु गोबिंद की सेवा, सो सुख राज न लहिए। हृदय देख बिचारी, हृदय देख बिचारी। कह कबीर मदन के माते, हृदय देख बिचारी, हृदय देख बिचारी। तुम कर लाख कोट अश्वहस्ती, हम कर एक मुरारी, हम कर एक मुरारी। तुम कर लाख कोट अश्वहस्ती, हम कर एक मुरारी, हम कर एक मुरारी। हमरा तन मानो गोबिंद तरनी तर, एह सार तन कहिए। हमरा तन मानो गोबिंद तरनी तर, एह सार तन कहिए। जो सुख प्रभु गोबिंद की सेवा, सो सुख राज न लहिए। जो सुख प्रभु गोबिंद की सेवा, सो सुख राज न लहिए। हमरा तन माधो गोबिंद तरनी तर, एह सार तन कहिए। हमरा तन माधो गोबिंद तरनी तर, एह सार तन कहिए। जो सुख प्रभु गोबिंद की सेवा, सो सुख राज न लहिए। जो सुख प्रभु गोबिंद की सेवा, सो सुख राज न लहिए। जो सुख प्रभु गोबिंद की सेवा, सो सुख राज न लहिए। करन बंदगी, करन बंदगी, करन बंदगी, करन बंदगी। विरले बंदे, विरले बंदे।
विरले बंदे विरले बंदे विरले बंदे विरले बंदे लहर तरंग उठन दे एक लहर तरंग विच लख लख दरिया बहंदे लख लख दरिया बहंदे विरले बंदे विरले बंदे करन बंदगी करन बंदगी करन बंदगी करन बंदगी विरले बंदे विरले बंदे विरले बंदे विरले बंदे लख अवतार आकार फिरंदे लख अवतार आकार फिरंदे विरले बंदे विरले बंदे करन बंदगी करन बंदगी करन बंदगी करन बंदगी विरले बंदे विरले बंदे विरले बंदे विरले बंदे मच कच मर जीवड़े अगम अथाह नथाह नहंदे मच कच मर जीवड़े अगम अथाह नथाह नहंदे अगम अथाह नथाह लहंदे विरले बंदे विरले बंदे करन बंदगी करन बंदगी करन बंदगी करन बंदगी विरले बंदे विरले बंदे विरले बंदे विरले बंदे
परवदगार अपार है, पारावार ना लहर तरन दे, अजरावर सतगुर पुरख, गुरमत गुर सिख अजर जरन दे, करन बंदगी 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 विरले बंदे। वाहिगुरु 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 वाहिगुरु। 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 वाहिगुरु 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 वाहिगुरु। वाहिगुरु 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 वाहिगुरु। अजरावर सतगुर पुरख, गुरमत गुर सिख अजर जरन दे, गुरमत गुर सिख अजर जरन दे। विरले बंदे विरले बंदे करन बंदगी
ਵਿਰਲੇ ਬੰਦੇ ਵਿਰਲੇ ਬੰਦੇ ਵਿਰਲੇ ਬੰਦੇ ਵਿਰਲੇ ਬੰਦੇ ਵਿਰਲੇ ਬੰਦੇ ਵਿਰਲੇ ਬੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਰੰਗ ਵਰਸ ਰਿਹਾ ਹੈ, ਬਹੁਤ ਕਿਰਪਾ, ਬਹੁਤ ਰਹਿਮਤਾਂ ਵਰਸ ਰਹੀਆਂ ਹਨ ਸਾਧ ਸੰਗਤ। ਗੁਰੂ ਦੀਆਂ ਬਖਸ਼ਿਸ਼ਾਂ ਇਹ ਉੱਠਦੀਆਂ ਨਾਮ ਦੀਆਂ ਵਾਹਿਗੁਰੂ ਦੀਆਂ ਧੁਨਾਂ। ਅਮਿਓ ਚੱਲੈ ਝਰਨੇ ਨੂਰ ਅਰਸੋਂ ਕੁਰਸੋਂ ਝੱਟੀਐ। ਇਹ ਜਿਹੜਾ ਨੂਰ ਵਰਸ ਰਿਹਾ ਇਹਦਾ ਆਨੰਦ ਲਓ, ਗੈਰ ਹੋ ਕੇ ਗੰਭੀਰ ਹੋ ਕੇ। ਔਰ ਸਾਧ ਸੰਗਤ ਬਹੁਤ ਪਿਆਰ ਨਾਲ ਸਨੇਹ ਨਾਲ ਨਮਸਕਾਰ ਕਰੋ, ਆਵਾਜ਼ ਨਾ ਆਏ, ਇਸ਼ਾਰੇ ਨਾਲ ਸਾਰੇ ਸੇਵਾਦਾਰ ਚੱਲੋ। ਸੰਗਤਾਂ ਵੀ ਸੇਵਾਦਾਰਾਂ ਨੂੰ ਪ੍ਰਬੰਧਕਾਂ ਨੂੰ ਸਹਿਯੋਗ ਦਿਓ। ਜਿੱਥੇ ਜਿੱਥੇ ਆਪ ਜੀ ਨੂੰ ਇਸ਼ਾਰਾ ਕਰਕੇ ਭੇਜਿਆ ਜਾਂਦਾ ਉੱਥੇ ਉੱਥੇ ਬੈਠੋ। ਇੱਕ ਸ਼ਬਦ ਚੌਂਕੀ ਸ਼ਬਦ ਕੀਰਤਨ ਦੀ ਹਾਜ਼ਰੀ ਹੋਰ ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ ਲਾਉਣਗੇ। ਸਤ ਸੰਗਤ ਖਾਲਸਾ ਰਾਜ ਦੇ ਗੁਜ਼ਰਦਿਆਂ ਅੰਗਰੇਜ਼ ਆ ਰਾਜ ਆਉਂਦਿਆਂ ਖਾਲਸੇ ਨੂੰ ਫਿਰ ਸੰਘਰਸ਼ ਦਾ ਸਾਹਮਣਾ ਕਰਨਾ ਪਿਆ। ਖਾਲਸਾ ਫਿਰ ਸੰਘਰਸ਼ਵਾਦੀ ਹੋ ਤੁਰਿਆ, ਜੇਲ੍ਹਾਂ 'ਚ ਡੱਕਿਆ ਗਿਆ, ਕਾਲੇ ਪਾਣੀਆਂ ਦੀਆਂ ਸਜ਼ਾਵਾਂ ਹੋਈਆਂ, ਫਾਂਸੀਆਂ ਦੇ ਉੱਤੇ ਝੂਲਿਆ ਉਸ ਰਾਜ ਦੀ ਪ੍ਰਾਪਤੀ ਲਈ। ਤੇ ਸਿੰਘ ਸਾਹਿਬ ਜੀ ਜ਼ਿਕਰ ਕਰ ਰਹੇ ਸਨ, ਭਾਈ ਸਾਹਿਬ ਜੀ ਹਰਪਾਲ ਸਿੰਘ ਜੀ। ਅੰਗਰੇਜ਼ਾਂ ਨੇ ਗੁਰਦੁਆਰਿਆਂ ਤੇ ਕਬਜ਼ਾ ਕੀਤਾ, ਗੁਰਦੁਆਰਾ ਲਹਿਰ ਚੱਲੀ, ਜੇਲ੍ਹਾਂ ਭਰ ਦਿੱਤੀਆਂ, ਡੱਕੀਆਂ ਗਈਆਂ। ਕਿਉਂ ਭਲਾ? ਵਿਚਾਰਾ ਕਰ ਰਹੇ ਸਾਂ ਅਸੀਂ, ਕਿਉਂ ਗੁਰਦੁਆਰਿਆਂ ਤੇ ਕਬਜ਼ਾ ਕਿਉਂ ਕੀਤਾ? ਮੰਦਿਰਾਂ ਤੇ ਕਿਉਂ ਨਹੀਂ ਕੀਤਾ ਗਿਆ? ਮਸੀਤਾਂ ਤੇ ਨਹੀਂ ਕਬਜ਼ਾ ਕੀਤਾ, ਹੋਰ ਕਿਸੇ ਧਾਰਮਿਕ ਸਥਾਨ ਤੇ ਨਹੀਂ ਉਹਨਾਂ ਨੇ ਕਬਜ਼ਾ ਕੀਤਾ। ਗੁਰਦੁਆਰਿਆਂ ਤੇ ਕਿਉਂ? ਕਿਉਂਕਿ ਗੁਰਦੁਆਰਿਆਂ ਦੇ ਵਿੱਚੋਂ ਦੋਵੇਂ ਟਾਈਮ ਨਗਾਰਾ ਵੱਜਦਾ ਤੇ ਉੱਚੀ ਆਵਾਜ਼ ਵਿੱਚ ਆਖਿਆ ਜਾਂਦਾ, ਰਾਜ ਕਰੇਗਾ ਖਾਲਸਾ। ਦੋਵੇਂ ਟਾਈਮ ਆਵਾਜ਼ ਆਉਂਦੀ, ਦੇਗ ਤੇਗ ਪੰਥ ਕੀ। ਇਸ ਕਰਕੇ ਅੰਗਰੇਜ਼ਾਂ ਦੀ ਅੱਖ ਦੇ ਵਿੱਚ ਖਾਲਸਾ ਚੁਭਦਾ ਤੇ ਖਾਲਸੇ ਨੂੰ ਦਬਾਉਣ ਦੇ ਵਾਸਤੇ ਕਬਜ਼ਾ ਕੀਤਾ। ਖਾਲਸਾ ਸੰਘਰਸ਼ਵਾਦੀ ਹੋ ਤੁਰਿਆ, ਆਜ਼ਾਦੀ ਲੈਣ ਦੇ ਵਾਸਤੇ ਤਰਲੋ ਮੱਛੀ ਹੋਇਆ। ਆਜ਼ਾਦੀ ਮਿਲੀ, ਥਾਲੀ ਵਿੱਚ ਲੱਡੂ ਚੁੱਕ ਕੇ ਕੋਈ ਹੋਰ ਲੈ ਗਿਆ ਤੇ ਖਾਲਸਾ ਫੇਰ ਵੇਖਦਾ ਰਹਿ ਗਿਆ। ਖਾਲਸੇ ਦੇ ਅੱਗੇ ਸੰਘਰਸ਼ ਫੇਰ ਤੁਰਿਆ। ਗਾਥਾ ਸਰਵਣ ਕਰਾਂਗੇ ਇੱਕ ਦੋ ਪੰਕਤੀਆਂ ਦੇ ਵਿੱਚ ਸਾਧ ਸੰਗਤ। ਔਰ ਆਪ ਜੀ ਨੂੰ ਬੇਨਤੀ ਕਰਾਂ, ਭਾਈ ਸਾਹਿਬ ਜੀ ਸੱਜ ਗਏ ਨੇ, ਸਤਨਾਮ ਸਿੰਘ ਜੀ, ਬਹੁਤ ਹੀ ਪਿਆਰੇ ਕੀਰਤਨੀ ਹੈ, ਦੱਸਣ ਦੀ ਜ਼ਰੂਰਤ ਨਹੀਂ, ਇਹ ਆਪ ਪਹਿਚਾਣ ਹਨ। ਆਪ ਕਿਰਪਾ ਇਹਨਾਂ ਤੇ ਵਰਸ ਰਹੀ ਹੈ। ਜੁੜੀ ਹੋਈ ਆਤਮਾ ਚੌਂਕੜੇ ਮਾਰ ਕੇ ਬੈਠ ਕੇ ਸਰਵਣ ਕਰ ਰਹੇ, ਸਾਰਾ ਸਮਾਗਮ ਨਾਲ ਹੋ ਕੇ ਪਰਿਵਾਰ ਸਮੇਤ। ਬੇਨਤੀ ਕਰੀਏ ਕਿਤਾਬ ਜ਼ਰੂਰ ਪੜ੍ਹੋ। ਪਿਛਲੇ ਸਾਰੇ ਸਮਾਗਮਾਂ ਦੇ ਵਿੱਚ ਕੀ ਕੀ ਵਿਚਾਰਾਂ ਹੋਈਆਂ, ਕੀ ਕੀ ਐਨਾਲਾਈਜ਼ ਹੋਇਆ, ਵਿਸ਼ਲੇਸ਼ਣ ਹੋਇਆ, ਇਤਿਹਾਸ ਕੀ ਹੈ, ਉਹ ਸਾਰਾ ਗੁਰਸਿੱਖਾਂ ਨੇ ਲਿਖਿਆ ਤੇ ਦ ਜਰਨੀ ਆਫ ਸ਼ਹਾਦਤ ਲਿਖ ਦਿੱਤੀ ਗਈ ਕਿ ਐਮਾਜ਼ੋਨ ਦੇ ਉੱਤੇ, ਕਾਸਕੋ ਦੇ ਉੱਤੇ, ਵੱਡੇ ਜਿਹੜੇ ਗਲੋਬਲਾਈਜ਼ ਸਟੋਰ ਹਨ ਉਹਨਾਂ ਦੇ ਉੱਤੇ ਅਵੇਲੇਬਲ ਹੈ। ਇਹਨਾਂ ਦੇ ਲਿੰਕ ਜਿਹੜੇ ਹਨ ਸਫਰੇ ਸ਼ਹਾਦਤ ਕਾਫਲਾ ਸਿੰਘ ਸਾਹਿਬ ਜੀ ਦੇ ਆਪਣੇ ਪੇਜ ਇੰਸਟਾਗ੍ਰਾਮ ਦੇ ਉੱਤੇ ਅਵੇਲੇਬਲ ਹਨ। ਸਾਧ ਸੰਗਤ ਨੈੱਟ ਤੇ ਵੀ ਸਰਚ ਕਰੋ, ਮਿਲ ਜਾਏਗਾ। ਇਹ ਕਿਤਾਬਾਂ ਜ਼ਰੂਰ ਪੜ੍ਹੋ, ਜ਼ਰੂਰ ਪੜ੍ਹੋ, ਪੜ੍ਹਨ ਦੀ ਆਦਤ ਪਾਈਏ ਸਾਧ ਸੰਗਤ। ਆਓ ਬਹੁਤ ਪਿਆਰ ਸਤਿਕਾਰ ਸਹਿਤ ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ ਕੁਹਾੜਕਾ ਹਜੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਗੁਰੂ ਸ਼ਬਦ ਦੇ ਦੁਆਰਾ ਨਾਮ ਸਿਮਰਨ ਦੇ ਦੁਆਰਾ ਆਪ ਜੀ ਨੂੰ ਨਿਹਾਲ ਕਰਨਗੇ ਜੀ 20 ਮਿੰਟ ਦੇ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।
ਸੁਖ ਪਲਤ ਸੁਖ ਨਿਤ ਸੁਖ ਸਿਮਰਨੋ ਨਾਮ ਗੋਬਿੰਦ ਕਾ ਸਦਾ ਲੀਜੈ। ਨਾਮ ਗੋਬਿੰਦ ਕਾ ਨਾਮ ਗੋਬਿੰਦ ਕਾ ਸਦਾ ਲੀਜੈ। ਮਿਟਹਿ ਕਮਾਣੇ ਪਾਪ ਚਰਾਣੇ ਸਾਧ ਸੰਗਤ ਮਿਲ ਮੂਆ ਜੀਜੈ। ਨਾਮ ਗੋਬਿੰਦ ਕਾ ਨਾਮ ਗੋਬਿੰਦ ਕਾ ਸਦਾ ਲੀਜੈ। ਸਤਿਗੁਰੂ ਸਤਿਗੁਰੂ ਸਤਿਗੁਰ ਗੋਬਿੰਦ ਜੀਓ। ਸਤਿਗੁਰੂ ਸਤਿਗੁਰੂ ਸਤਿਗੁਰ ਗੋਬਿੰਦ ਜੀਓ। ਸਤਿਗੁਰੂ ਸਤਿਗੁਰੂ ਸਤਿਗੁਰ ਗੋਬਿੰਦ ਜੀਓ। ਸਤਿਗੁਰੂ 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 ਸਤਿਗੁਰ ਗੋਬਿੰਦ ਜੀਓ। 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 बल है शलन सबल मलन भगत फलन गान का। नेह लंक बची डंक चढ़ू दल रविंद जियो। बल है शलन सबल मलन भगत फलन गान का। नेह लंक बची डंक चढ़ू दल रविंद जियो। सतगुरु सतगुरु सतगुर गोबिंद जियो। सतगुरु सतगुरु सतगुर गोबिंद जियो। सतगुरु सतगुरु सतगुर गोबिंद जियो। सतगुरु जियो। सतगुरु गोबिंद जियो। राम रावण दुर्ग दमन सकल पवन कुशल कर। सर्व भूत आपहि दिवात दे। सहस मुख फनिंद जियो। सहस मुख फनिंद जियो। सतगुरु सतगुरु सतगुर गोबिंद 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 जियो। चरण करन मछ कछ हो बरा जमुना के खेल खेलियो जिन गिंद जियो। नाम सारिए तार तज बेकार मन गया। सतगुरु सतगुरु सतगुर गोबिंद जियो। सतगुरु सतगुरु सतगुर गोबिंद जियो। सतगुरु सतगुरु सतगुर गोबिंद
सतगुरु सतगुरु गोबिंद जियो सतगुरु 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 गोबिंद जियो सतगुरु सतगुरु गोबिंद जियो सतगुरु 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 सतगुरु गोबिंद जियो सतगुरु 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 गोबिंद जियो सतगुरु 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 गोबिंद जियो वाहिगुरु। तेरी वडियाई तेरी वडियाई तू है जानदा तू है जानदा तू है जानदा तू है जानदा तेरी वडियाई तेरी वडियाई तेरी वडियाई तेरी वडियाई तू है जानदा तू है जानदा तू है जानदा तू है जानदा तुझ जे वड अवर न कोई तुझ जे वड अवर न कोई तू है जानदा तू है जानदा तू है जानदा तू है जानदा
तिन सुख पाया। और तिस दी रीस करे क्या कोई, और तिस दी रीस करे क्या कोई, और तिस दी रीस करे क्या कोई, और तिस दी रीस करे क्या कोई। तू है जानता, तू है जानता, तेरी वड्याई, तेरी वड्याई, तेरी वड्याई, तेरी वड्याई। तू है जानता, तू है जानता, तू है जानता, तू है जानता। तू पन्नण काढ़न समरथ दातार है, तू पन्नण काढ़न समरथ दातार है। तुत अगे मंगण को हथ जोड़ करी सब हो, तुझ जे वड दातार मैं कोई नदर ना आवई। तुझ सबसे दान दिता, कंडी वर कंडी पाताली पुरई सब लोई। तुझ जे वड अवर न कोई, तुझ जे वड अवर न कोई। तू है जानता, तू है जानता, तू है जानता, तू है जानता। तेरी वड्याई, तेरी वड्याई, तेरी वड्याई, तेरी वड्याई। जिन तू सेविया तिन सुख पाया, जिन तू सेविया तिन सुख पाया, जिन तू सेविया तिन सुख पाया, जिन तू सेविया तिन सुख पाया। वाहिगुरु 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 जप लो वाहिगुरु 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 वाहिगुरु। वाहिगुरु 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 वाहिगुरु। वाहिगुरु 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 वाहिगुरु। वाहिगुरु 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 वाहिगुरु। वाहिगुरु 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 वाहिगुरु। वाहिगुरु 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 वाहिगुरु।
ਵਾਹਿਗੁਰੂ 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 तेरी वड्याई तेरी वड्याई तेरी वड्याई तेरी वड्याई तू है जानदा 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 खंडे की पहुल सके खंडे की पहुल सके खंडे की पहुल सके खंडे की पहुल सके प्रथम रहत जह जान खंडे की पहुल सके प्रथम रहत यह जान खंडे की पहुल सके खंडे
ज्ञान खंडे की पहुँच के, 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 खंडे की पहुँच के। ਵਾਹਿਗੁਰੂ ਵਾਹਿਗੁਰੂ ਸਤਿ ਸ੍ਰੀ ਅਕਾਲ। ਕਰਾ ਬੁਲਾਵੇ ਸੁਨਿਆਰੋ ਜਾਵੇ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰਪੁਰੇ ਅਕਾਲ ਛਿਟੀਆਂ ਬਾਜਾਂ ਵਾਲੋ ਸਤਿਗੁਰੂ ਰੱਖ ਲੋ ਬਿਰਦਵਾਣੇ ਦੀ ਲਾਜ। ਇੱਕ ਦੂਜਾ ਸ਼ਹੀਦੋ ਸਿੰਘੋ ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਫਤਿਹ ਖਾਲਸੇ ਦੀ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖੰਡੇ ਕੀ ਪੌਲ ਛਕੇ, ਖੰਡੇ ਦੀ ਪੌਲ ਆਪਣਾ ਜੀਵਨ ਤੇ ਸਵਾਰਨਾ ਹੈ, ਲੁਕਾਈ ਦਾ ਜੀਵਨ ਤੇ ਸਵਾਰਨਾ ਹੈ। ਪਰ ਪਤਾ ਨਹੀਂ ਕਿਉਂ ਜਦੋਂ ਖੰਡੇ ਬਾਟੇ ਦੀ ਪੌਲ ਛਕਣ ਦਾ ਨਾਮ ਆਉਂਦਾ ਹੈ ਕਿ ਕੌਮ ਅੰਮ੍ਰਿਤਧਾਰੀ ਹੋ ਰਹੀ ਹੈ, ਹਕੂਮਤਾਂ ਨੂੰ ਫਿਕਰ ਪੈ ਜਾਂਦੀ। ਉਹ ਦੋ ਮਾਸੂਮ ਖਾਲਸੇ 7 ਸਾਲ ਦੇ 9 ਸਾਲ ਦੇ ਐਡੀ ਸਲਤਨਤ ਦਾ ਕੀ ਵਿਗਾੜ ਸਕਦੇ ਸੀ? ਕੀ ਵਿਗਾੜਦੇ ਸੀ? 80 ਸਾਲ ਦੀ ਮਾਂ ਕੀ ਵਿਗਾੜ ਸਕਦੀ ਸੀ? ਡਰ, ਖੌਫ, ਇੰਨਾ ਖੌਫ, ਦੋ ਬੱਚਿਆਂ ਦਾ ਇੰਨਾ ਖੌਫ, ਉਹ ਮਾਂ ਗੁਜਰੀ ਦਾ ਇੰਨਾ ਖੌਫ ਵੀ ਜੇ ਜਿੰਦਾ ਬਚ ਗਏ ਸਾਡੀ ਸਲਤਨਤ ਨਹੀਂ ਰਹਿਣੀ। ਆਜ਼ਾਦੀ ਮਿਲੀ 2%, ਇੰਨਾ ਖੌਫ। 2% 98 ਦਾ ਕੀ ਵਿਗਾੜ ਸਕਦੇ ਸੀ? ਕੀ ਵਿਗਾੜਿਆ ਖਾਲਸੇ ਨੇ ਅੱਜ ਤੱਕ ਦੇਸ਼ ਦਾ? ਕੁਛ ਨਹੀਂ ਵਿਗਾੜਿਆ। ਕੋਈ ਬਾਂਹ ਖੜੀ ਕਰਕੇ ਹਕੂਮਤ ਕਹਿ ਦੇ ਖਾਲਸੇ ਨੇ ਆਹ ਦੇਸ਼ 'ਚ ਵਿਗਾੜ ਪਾਇਆ, ਸਵਾਰਿਆ ਹੀ ਹੋਏਗਾ, ਵਿਗਾੜਿਆ ਨਹੀਂ ਹੈ ਸਾਧ ਸੰਗਤ। ਪਰ ਫਿਰ ਵੀ ਸਾਡੇ ਵਾਸਤੇ ਪੰਜਾਬੀ ਸੂਬਾ ਮੋਰਚਾ, ਫਿਰ ਜੇਲਾਂ, ਧਰਮ ਯੁੱਧ ਮੋਰਚਾ, ਫਿਰ ਜੇਲਾਂ, CI ਸਟਾਫ ਤਸ਼ੱਦਦ ਝੱਲੇ। ਅੱਜ ਵੀ ਬੜੈਲ ਜੇਲ੍ਹ, ਤਿਹਾੜ ਜੇਲ੍ਹ, ਡਿਬਰੂਗੜ੍ਹ ਜੇਲ੍ਹ, ਸਾਡੇ ਨਸੀਬ 'ਚ ਜੇਲਾਂ। ਕਿੰਨੇ ਜੇਲਾਂ ਵਿੱਚ ਗਿਣਤੀ ਤੇ ਪੋਟਿਆਂ ਦੀ ਗਿਣਤੀ ਜੋਗੇ ਹੁਣ ਬੁੱਢੇ ਹੋ ਗਏ। ਕੀ ਵਿਗਾੜ ਸਕਦੇ ਨੇ ਹਕੂਮਤਾਂ ਦਾ? ਡਰ, ਖੌਫ ਹੈ। ਸਾਧ ਸੰਗਤ ਜੀਓ, ਗੁਰੂ ਕੇ ਸਿੰਘ ਸਜੋ। ਇਹ ਦਾਤ ਜਦੋਂ ਅਸੀਂ ਝੋਲੀ ਪਾ ਲਵਾਂਗੇ ਨਾ, ਹਕੂਮਤਾਂ ਨੂੰ ਕੰਨ ਹੋ ਜਾਣਗੇ। ਇਹ ਨਹੀਂ ਮਸਲਾ ਕਿ ਸਟੇਟ ਤੇ ਕੌਣ ਹੈ, ਸੈਂਟਰ 'ਚ ਕੌਣ ਹੈ, ਸਭ ਇੱਕੋ ਹੀ ਨੇ। ਅੰਦਰੋਂ ਹੋਰ ਬਾਹਰੋਂ ਹੋਰ। ਬਾਹਰੋਂ ਕਹਿ ਦਿੱਤਾ ਕਿ ਸਾਡੇ ਵੱਲੋਂ ਸਾਫ਼ ਹੈ ਜੀ ਰਸਤਾ, ਬਾਹਰੋਂ ਕਹਿਤਾ, ਪਰ ਅੰਦਰੋਂ ਅੰਦਰੀ ਪਤਾ ਨਹੀਂ ਖਿਚੜੀ ਪੱਕਦੀ। ਇਹ ਜੇਲ੍ਹਾਂ 'ਚ ਜਿਹੜੇ ਅਜੇ ਵੀ ਡੱਕੇ ਸਿੰਘ ਨੇ, ਬੰਦੀ ਸਿੰਘ ਨੇ, ਉਹਨਾਂ ਵਾਸਤੇ ਰਿਹਾਈ ਦੀ ਅਰਦਾਸ। ਔਰ ਬਾਕੀ ਜਿਹੜੇ ਗੁਰੂ ਕੇ ਖਾਲਸੇ ਨੇ, ਅੰਮ੍ਰਿਤਧਾਰੀ ਹੋਵੋ। ਖਾਲਸਾ ਜੀ ਇੱਧਰ ਜਿਹੜੇ ਸੇਵਾਦਾਰ ਨੇ, ਕਿਰਪਾ ਕਰਕੇ ਸ਼ਾਂਤੀ ਨਾਲ, ਪਿਆਰ ਨਾਲ, ਸੰਗਤਾਂ ਜਿੱਦ ਨਾ ਕਰੋ, ਬੈਠ ਜਾਓ, ਹੁਣ ਸੱਜ ਜਾਓ। ਸਿੰਘ ਸਾਹਿਬ ਜੀ ਨੇ ਚੌਂਕੜਾ ਲਾ ਲਿਆ, ਭਾਈ ਸਾਹਿਬ ਜੀ ਹਰਪਾਲ ਸਿੰਘ ਜੀ ਨੇ ਸੁਰਤੀ ਬਿਰਤੀ ਟਿਕ ਰਹੀ ਹੈ, ਆਪਾਂ ਵੀ ਸੁਰਤੀਆਂ ਬਿਰਤੀਆਂ ਟਿਕਾਈਏ, ਬੈਠ ਜਾਈਏ। ਮਾਤਾ ਜੀ ਵੱਲ, ਸਾਹਿਬਜ਼ਾਦਿਆਂ ਵੱਲ, ਉਹ ਕੋਠੜੀ ਵੱਲ ਧਿਆਨ ਧਰ ਕੇ ਤੇ ਆਪਾਂ ਬਚਨ ਸਰਵਣ ਕਰੀਏ। ਉਹੀ ਰਾਤ, ਉਹੀ ਹੀ ਜਗ੍ਹਾ। ਕੀ ਇਤਿਹਾਸ ਦੀ ਗਾਥਾ ਸਾਨੂੰ ਅੱਜ ਕਹਿ ਰਹੀ, ਸੁਨੇਹਾ ਦੇ ਰਹੀ ਹੈ। ਜਕਾਰਾ ਛੱਡ ਕੇ ਬਿਰਤੀਆਂ ਇਕਾਗਰ ਕਰੀਏ ਤੇ ਸਰਵਣ ਕਰੀਏ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇੱਕ ਛਿਨ, ਇੱਕ ਅੱਖੀ ਝਮਕਣ ਜਿੰਨਾ ਸਮਾਂ ਸਾਡੀ ਸੁਰਤ
ਗੁਰ ਸ਼ਬਦ ਨਾਲੋਂ ਨਾ ਟੁੱਟੇ। ਸਾਡੀ ਸੁਰਤ ਸਾਹਿਬਜ਼ਾਦਿਆਂ ਦੀ ਕਰਨੀ ਨਾਲੋਂ ਨਾ ਟੁੱਟੇ। ਸਾਡੀ ਸੁਰਤ ਜੁੜੇ ਇਸ ਕਾਲ ਕੋਠੜੀ ਵਿੱਚੋਂ, ਜਿਹੜੀ ਇਸ ਵੇਲੇ ਜਦੋਂ ਤੁਸੀਂ ਬੈਠੇ ਹੋ, ਐਸੇ ਵੇਲੇ ਇਸ ਕਾਲ ਕੋਠੜੀ 'ਚੋਂ ਜਿਹੜੀ ਆਵਾਜ਼ ਆਉਂਦੀ ਸੀ ਉਹ ਅੱਜ ਵੀ ਆ ਰਹੀ ਹੈ। ਮੇਰੀ ਬੇਨਤੀ ਹੈ ਤੁਹਾਡੇ ਚਰਨਾਂ 'ਚ, ਮਨ ਜੋੜਿਓ। ਰੁੱਖ ਰੂੜੀਆਂ ਦੇ ਕਿਨਾਰੇ ਤੇ ਉੱਗ ਜਾਂਦੇ ਆ, ਤੇ ਰੂੜੀਆਂ ਵਿੱਚ ਇੱਕ ਵੇਲ ਉੱਗਦੀ ਹੈ, ਟੋਇਆਂ ਵਿੱਚ, ਖੱਡਿਆਂ ਵਿੱਚ ਇੱਕ ਵੇਲ ਉੱਗਦੀ ਹੈ। ਜੇ ਤੇ ਉਹ ਵੇਲ ਰੁੱਖ ਦੇ ਨਾਲ ਜੁੜ ਜਾਏ ਤੇ ਜਿੰਨਾ ਰੁੱਖ ਉੱਚਾ ਹੈ ਉਨੀ ਵੇਲ ਉੱਚੀ ਹੋ ਜਾਂਦੀ ਹੈ, ਤੇ ਜੇ ਉਹ ਉੱਚੇ ਰੁੱਖ ਦੇ ਨਾਲ ਜੁੜਨ ਦੀ ਬਜਾਏ ਨੀਵੀਂ ਖੱਡ ਨੂੰ ਚਲੀ ਜਾਏ ਫਿਰ ਉਹ ਗਲ ਜਾਂਦੀ ਹੈ, ਉਹ ਮੁੱਕ ਜਾਂਦੀ ਹੈ। ਤੋ ਤੁਹਾਡੀ ਸੁਰਤ ਉੱਚਿਆਂ ਦੇ ਕੋਲ ਬੈਠੀ ਹੈ। ਜੇ ਤੇ ਉੱਚਿਆਂ ਨਾਲ ਜੁੜ ਗਈ ਤੇ ਉੱਚੀ ਹੋ ਜਾਏਗੀ ਸਾਧ ਸੰਗਤ, ਤੇ ਜੇ ਨਾ ਜੁੜ ਸਕੀ, ਵਿੱਥ ਬਣੀ ਰਹਿ ਗਈ, ਦੂਰੀ ਬਣੀ ਰਹਿ ਗਈ, ਕੋਲ ਆ ਕੇ ਵੀ ਵਿੱਥ ਬਣੀ ਰਹਿ ਗਈ, ਤੇ ਖਿਮਾ ਕਰਿਓ ਫਿਰ ਨਿਵਾਨ ਵਿੱਚ ਉਸ ਵੇਲ ਵਾਂਗ ਸਾਡੀ ਸੁਰਤ ਵੀ ਗਲ ਜਾਏਗੀ। ਤੋ ਆਓ, ਜਿਹੜੀ ਆਵਾਜ਼ ਉਸ ਦਿਨ ਆ ਰਹੀ ਸੀ ਅੱਜ ਵੀ ਆ ਰਹੀ ਹੈ, ਉਸ ਆਵਾਜ਼ ਨਾਲ ਇੱਕ ਸੁਰ ਹੋਈਏ, ਸਾਰੇ ਪ੍ਰੇਮ ਵਿੱਚ ਭਿੱਜ ਕੇ ਸਿਮਰੋ ਵਾਹਿਗੁਰੂ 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 ਸਤਨਾਮ ਸ਼੍ਰੀ ਵਾਹਿਗੁਰੂ। ਸਾਧ ਸੰਗਤ, ਫਤਿਹ ਬੁਲਾਉਂਦੇ ਆ, ਇੱਕ ਗੱਲ ਦਾ ਧਿਆਨ ਰੱਖਿਓ ਕਿ ਤੁਸੀਂ ਫਤਿਹ ਇਕੱਲਿਆਂ ਨੇ ਨਹੀਂ ਬੁਲਾਉਣੀ। ਤੁਹਾਡੀ ਫਤਿਹ ਦੀ ਗੂੰਜ ਵਿੱਚ ਧੰਨ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਗੂੰਜ ਹੋਣੀ ਹੈ। ਸੇਵਾਦਾਰਾਂ ਨੂੰ ਬੇਨਤੀ ਏਦਾਂ ਨਾ ਕਰੋ, ਤੁਸੀਂ ਡਿਸਟਰਬ ਕਰ ਰਹੇ ਹੋ, ਨਾ ਕਰੋ। ਕੋਈ ਗੱਲ ਨਹੀਂ ਜੀ, ਪਿਆਰ ਨਾਲ ਲਿਆਓ, ਰੌਲਾ ਕਿਉਂ ਪਾਉਂਦੇ? ਬਹਿ ਜਾਓ ਤੁਸੀਂ। ਹੁਣ ਸੰਗਤ ਨੂੰ ਜਿੱਥੇ ਜਗ੍ਹਾ ਮਿਲਦੀ ਹੈ ਬੈਠ ਜਾਓ, ਕੋਈ ਵਸ ਨਹੀਂ ਚੱਲ ਰਿਹਾ। ਮੇਰੀ ਬੇਨਤੀ ਹੈ, ਫਤਿਹ ਬਹੁਤ ਸੋਚ ਕੇ ਬੁਲਾਇਓ, ਕਿਉਂਕਿ ਤੁਸੀਂ ਇਕੱਲੇ ਫਤਿਹ ਨਹੀਂ ਬੁਲਾ ਰਹੇ, ਨਾਲ ਬਾਬਾ ਫਤਿਹ ਸਿੰਘ ਜੀ ਨੇ ਵੀ ਫਤਿਹ ਬੁਲਾਉਣੀ ਹੈ। ਉਹ ਇੱਥੇ ਮੌਜੂਦ ਨੇ, ਅਸੀਂ ਉਹਨਾਂ ਦੇ ਸਫ਼ਰ ਦੇ ਹਮ ਸਫ਼ਰ ਹਾਂ, ਤੇ ਅਸੀਂ ਉਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਸਾਰੇ ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਕਲਗੀਧਰ ਪਾਤਸ਼ਾਹ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਹੇ ਦਸ਼ਮੇਸ਼ ਪਿਤਾ, ਮੇਰੀ ਤੇ ਔਕਾਤ ਹੀ ਕੀ ਹੈ, ਜਿਹਦੀ ਸੁਰਤ ਤੇਰੇ ਦੀਦ ਵਿੱਚ ਭਿੱਜੀ ਹੋਈ ਹੈ ਨਾ, ਜਿਹੜਾ ਹਾਜ਼ਰ ਹੋ ਕੇ ਵਰਤਮਾਨ ਦੇ ਵਿੱਚ ਤੇਰੇ ਸਾਰੇ ਕੌਤਕਾਂ ਨੂੰ ਵੇਖ ਰਿਹਾ, ਉਹ ਪਵਿੱਤਰ ਰੂਹ ਨੇ ਬੇਵਸੀ ਜ਼ਾਹਰ ਕਰਕੇ ਕਹੀ, ਸਾਰਾ ਕੁਝ ਲਿਖ ਕੇ ਵੀ ਆਖਿਆ ਕਿ ਸੱਚਾਈ ਇਹ ਹੈ ਕਿ ਜਿਵੇਂ ਧਰਤੀ ਉੱਤੇ 3 ਹਿੱਸੇ ਪਾਣੀ ਹੈ ਨਾ,
ਧਰਤੀ ਕਿੱਡੀ ਵੱਡੀ ਹੈ ਤੇ ਧਰਤੀ ਤੋਂ 3 ਗੁਣਾ ਪਾਣੀ ਜ਼ਿਆਦਾ ਹਿੱਸੇ 'ਚ ਹੈ। ਏਡੀ ਅਥਾਹ ਧਰਤੀ ਦੇ ਉੱਤੇ ਪਾਣੀ ਦੇ ਵਿੱਚ ਇੱਕ ਬੁਲਬੁਲਾ, ਇੱਕ ਪਾਣੀ ਦੀ ਬੂੰਦ ਪਈ, ਇੱਕ ਬੁਲਬੁਲਾ ਛੋਟਾ ਜਿਹਾ, ਤੇ ਉਸ ਬੁਲਬੁਲੇ ਦੀ ਕੀ ਔਕਾਤ ਹੈ ਕਿ ਅਨੰਤ ਅਥਾਹ ਅਗੰਮ ਸਾਗਰ ਨੂੰ ਵੇਖ ਲਏ ਤੇ ਉਹਦਾ ਅੰਤ ਪਾ ਲੇ। ਬੇਵਸੀ ਜ਼ਾਹਰ ਕਰਦੇ ਆ ਅੱਲਾ ਯਾਰ ਖਾਨ ਜੋਗੀ ਕਹਿੰਦੇ ਆ, ਕਰਤਾਰ ਕੀ ਸੁਗੰਧ ਵੈ ਨਾਨਕ की कसम जितनी भी हो दशमेश की तारीफ वह है कम। वो कहते मैं मानदा कि मेरी कलम विच बड़ा बल है, मैं बहुत कुछ लिखिया, बड़ी विदवता की शिखर सी उन्होंने कोल, पता नहीं की लिखिया। आप उन्होंने लेखनी का तोल वेखते हैं, वजन वेखते हैं, शब्दों का तोल वेखते हैं, कमाल दा। हर चंद मेरे हाथ में पुरजोर कलम है, सतगुर के लिखूं वसब कहाँ ताबे रकम है। मेरे को शब्दों का बड़ा खजाना है, मेरी कलम विच बड़ा तान है, पर मैं गुरु गोबिंद सिंह महाराज जी की सिफत नूं पूर्ण बयान कर लवां ये मेरी औकात नहीं है। एक आंख से क्या बुलबुला कुल बहर को देखे, एक बुलबुला समुंदर नूं वेखण दी समर्था कित्थों रखदा है। एक आंख से बुलबुला क्या कुल बहर को देखे, साहिल को देखे, मजदार को देखे या लहर को देखे। तू समर्थ वड्डा मेरी मत थोड़ी राम। पता सी क्यों वड्डा वड्डा बेअंत बेअंत कहण विच भी एक प्राप्ति है। वड्डा तो है ही है, पर वड्डा वड्डा कहण विच बेअंत बेअंत कहण विच भी एक प्राप्ति है। साध संगत जिहड़े तैनूं वड्डा वड्डा कहंदे गए ना जी, अनंत अनंत बेअंत बेअंत कहंदे गए, एक दिन ऐसी बख्शिश हुई कि वड्डा वड्डा कहण वाले भी वड्डे हो गए। साध संगत सत श्री अकाल। सुन वड्डा आख्या सब कोई, केवट वड्डा डीठा होए। अंत नहीं है, कीमत पाए ना कहिया जाए, पर फिर भी जेडे कहण च लगे सी सुरतां जोड़ के, कहने वाले तेरे रहे समाए, समा गए, लीन हो गए। सफर दे नाल चल रहे हो, बिल्कुल शरीरां नूं भुल जाओ ते सुरत दी उडारी लैके तुरो। साध संगत मेरी बेनती तुहाडे चरनां 'च, असी समुचे प्रबंध वालों गुरमुख प्यारे बैठे सत्कारयोग इत्थों दीयां मौजूद शख्सियतां, सारा सेवा प्रबंध करने वालियां रूहां, असी सारियां वालों संगत कोलों माफ़ी मंगदे हां। बेअंत संगत अजे कतारां 'च खड़ी है, ते जिहड़े बैठे उन्हां नूं भी बेनती है कि बहुत नेड़े नेड़े हो जाओ। जिन्ना नेड़े जुड़ोगे ना, जिन्ना नेड़े नेड़े होके बैठोगे, उन्ना ऐ महसूस करियो कि मां गुजरी जी की गोद का निग मान लिया। जिवें बाबा जोरावर सिंह फतेह सिंह गोद च बैठे सी ना, इदां जुड़ के बैठो। बेनती है दूसरे नूं कुछ देण दी भावना, जगह ही भावें दिओ, हमदर्दी दिओ, प्यार दिओ, स्नेह दिओ, इज्जत दिओ। जदों कुछ देंगे ना, सानू गुरु की खुशी मिलती। साध संगत सिख बड़ा लंगर दिंदे आ, शबीलां दिंदे, बहुत कुछ वंडदे आ। हुण ये भी वंडना शुरू करिए, स्नेह, इज्जत, दूसरे नूं सन्मान, सत्कार। कोई गल नहीं, जिद्दां पुरातन सिख करदे सी कि कोई गल नहीं, मैं तंगी विच कट लवांगा, आ तू मेरे कोल बैठ। सो इदां जुड़ जुड़ के बैठ जाओ। साध संगत धन गुरु गोबिंद सिंह महाराज सफर दे नाल तुरीए जी। कल 8 पोह का दिन गुजरदा ते आपां इत्थे संपूर्णता कीती सी कि कलगीधर पातशाह चमकौर दी गढ़ी दे अंदर 5 ਸਿੰਘਾਂ समेत हुण उन्हां 5 ਸਿੰਘਾਂ ने बचन कीता। भाई साहब भाई दया सिंह जी, भाई धर्म सिंह जी, भाई मान सिंह जी, भाई संत सिंह जी ते भाई संगत सिंह जी भी हजूर तुसीं अधिकार दिता सी कि खालसा मेरो सज्जन सूरा, खालसा मेरो सतगुर पूरा। ते सच्चे पातशाह जी असी तुहाडे साजे हुए तुहानूं बचन करदे हां कि पंथ दी मनसा है। सुनो ध्यान नाल साध संगत,
ਪੰਥ ਦੀ ਕੀ ਮਨਸਾ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਵੀ ਤਵੱਜੋ ਦਿੰਦੇ ਆ। ਪੰਥ ਕੀ ਚਾਹੁੰਦਾ ਹੈ, ਧਿਆਨ ਦਿਓ, ਗੁਰੂ ਗੋਬਿੰਦ ਸਿੰਘ ਜੀ ਨਕਾਰਦੇ ਨਹੀਂ ਇਸ ਗੱਲ ਨੂੰ ਜਦੋਂ ਪੰਥ ਕੀ ਚਾਹੁੰਦਾ। ਸਗੋਂ ਗੁਰੂ ਸਾਹਿਬ ਖੁਸ਼ ਹੁੰਦੇ ਆ ਕਿ ਮੇਰਾ ਪੰਥ ਖੁਦ ਮੁਖਤਿਆਰ ਹੋਵੇ, ਫੈਸਲੇ ਲੈਣ ਦੀ। ਜਿਵੇਂ ਇੱਕ ਸਿਆਣਾ ਸੁਜੱਗ ਪਿਓ ਖੁਸ਼ ਹੁੰਦਾ ਨਾ ਕਿ ਮੇਰਾ ਪੁੱਤਰ ਫੈਸਲੇ ਲੈਣ ਦੇ ਸਮਰੱਥ ਹੋਇਆ, ਇਦਾਂ ਪੰਥ ਨੂੰ ਵੇਖ ਕੇ ਗੁਰੂ ਗੋਬਿੰਦ ਸਿੰਘ ਜੀ ਖੁਸ਼ ਹੁੰਦੇ। ਜਦੋਂ ਹਜ਼ੂਰ ਦੱਖਣ ਨੂੰ ਜਾ ਰਹੇ ਸੀ, ਥੋੜੀ ਜਿਹੀ ਮਿਸਾਲ ਨਾਲ ਗੱਲ ਸਮਝ ਆ ਜਾਏ, ਤੇ ਨਰਾਇਣਾ ਨਗਰ ਰਾਜਸਥਾਨ ਚ ਉੱਥੇ ਮਹਾਰਾਜ ਪਹੁੰਚੇ। ਹਜ਼ੂਰ ਆਪਣੀ ਵਜ਼ਦ ਚ ਤੁਰੇ ਜਾ ਰਹੇ ਆ ਤੇ ਨਰਾਇਣਾ ਨਗਰ ਦੇ ਵਿੱਚ ਦਾਦੂ ਜੀ ਦੀ ਸਮਾਧ ਹੈ। ਦਾਦੂ ਬੜੀ ਉਦਾਰ ਚਿੱਤ ਰੂਹ ਸੀ। ਗੁਜ਼ਰਨ ਲੱਗੇ ਸੱਚੇ ਪਾਤਸ਼ਾਹ ਤੇ ਸਤਿਗੁਰ ਜੀ ਪਤਾ ਨਹੀਂ ਕਿਸ ਮੌਜ ਵਿੱਚ, ਕਿਸ ਵਜਦ ਸੀ, ਕਰਤੇ ਦੇ ਧਿਆਨ ਵਿੱਚ ਸੀ ਤੇ ਆਪਣਾ ਤੀਰ ਝੁਕਾ ਕੇ ਸਲਾਮ ਕੀਤੀ। ਸਿੰਘਾਂ ਦੇ ਮਨ ਵਿੱਚ ਫੁਰਨਾ ਆਇਆ ਵੀ ਸਾਹਮਣੇ ਦਾਦੂ ਦੀ ਸਮਾਧ ਹੈ, ਗੁਰੂ ਸਾਹਿਬ ਜੀ ਨੇ ਤੀਰ ਝੁਕਾ ਕੇ ਸਜਦਾ ਕਿੱਦਾਂ ਕੀਤਾ। ਘੋੜੇ ਦੀ ਵਾਗ ਫੜ ਲਈ ਸਾਧ ਸੰਗਤ, ਗੁਰੂ ਸਾਹਿਬ ਦੀ ਪੰਥ ਨੇ। ਪੰਥ ਕਿੱਡਾ ਵੱਡਾ ਹੈ, ਕਿੱਡਾ ਮਾਣ ਦਿੱਤਾ ਮਹਾਰਾਜ ਨੇ। ਔਰ ਯਾਦ ਰੱਖਿਓ, ਜਿਹੜਾ ਪੰਥ ਦੇ ਚਰਨਾਂ 'ਚ ਝੁਕਿਆ ਉਹ ਤਰ ਗਿਆ, ਉਹ ਬਖਸ਼ਿਆ ਗਿਆ, ਤੇ ਜਿਹੜਾ ਪੰਥ ਨਾਲ ਠੱਗੀਆਂ ਮਾਰਨ ਲੱਗ ਪਿਆ ਨਾ, ਧੋਖੇ ਕਰਨ ਲੱਗ ਪਿਆ, ਛਾਲ ਕਰਨ ਲੱਗ ਪਿਆ, ਉਹਦਾ ਰਿਹਾ ਕੱਖ ਨਹੀਂ। ਫਿਰ ਪੰਥ ਬਹੁਤ ਵੱਡਾ। ਮਹਾਰਾਜ ਦੇ ਘੋੜੇ ਦੀ ਵਾਗ ਫੜ ਕੇ ਸਿੰਘਾਂ ਨੇ ਕਿਹਾ ਜੀ ਸਪਸ਼ਟੀਕਰਨ ਦੇ ਕੇ ਜਾਓ, ਪੰਥ ਦੇ ਮਨ 'ਚ ਸ਼ੰਕਾ ਹੈ। ਪੰਜ ਸਿੰਘ ਉਸੇ ਵੇਲੇ ਪਿਆਰ ਬਰ ਪਿਆਰ। ਗੁਰੂ ਸਾਹਿਬ ਜੀ ਮੁਸਕਰਾ ਰਹੇ ਹੈ, ਕਹਿੰਦੇ ਜੀ ਸਾਡੇ ਮਨ 'ਚ ਸ਼ੰਕਾ ਹੈ, ਤੁਹਾਨੂੰ ਸੇਵਾ ਲੱਗੇਗੀ ਜੋ ਸਾਡੇ ਇਤਿਹਾਸ ਵਿੱਚ ਹੈ, ਇੰਨੇ ਹਜ਼ਾਰ ਦੀ ਸੇਵਾ ਲੱਗੇਗੀ ਤੁਹਾਨੂੰ, ਕੜਾ ਪ੍ਰਸ਼ਾਦ ਕਰਾਉਣਾ, ਜਿੰਨੀ ਵੀ ਸੇਵਾ ਲਾਈ। ਸ਼ੰਕਾ ਕੀ ਹੈ? ਗੁਰੂ ਸਾਹਿਬ ਜੀ ਪ੍ਰਸੰਨ ਚਿੱਤ ਨੇ, ਕਹਿੰਦੇ ਜੀ ਸਾਨੂੰ ਸ਼ੰਕਾ ਹੈ ਕਿ ਤੁਸੀਂ ਤੀਰ ਨਾਲ ਸਮਾਧ ਦੇ ਸਾਹਮਣੇ ਸਿਰ ਕਿਉਂ ਝੁਕਾਇਆ। ਹੁਣ ਇਹ ਤੇ ਚਿਤਵਿਆ ਵੀ ਨਹੀਂ ਨਾ ਜਾ ਸਕਦਾ, ਪਰ ਮਹਾਰਾਜ ਗੁੱਸਾ ਨਹੀਂ ਕਰ ਰਹੇ, ਨਾਰਾਜ਼ ਨਹੀਂ ਹੋ ਰਹੇ। ਗੁਰੂ ਸਾਹਿਬ ਕਹਿੰਦੇ ਮੇਰਾ ਖਾਲਸਾ ਜਵਾਨ ਹੋ ਗਿਆ, ਉਹਨੂੰ ਆਪਣੇ ਅਧਿਕਾਰਾਂ ਦੀ ਸਮਝ ਆ ਗਈ ਹੈ ਕਿ ਮੇਰੇ ਫਰਜ਼ ਕੀ ਬਣਦੇ ਨੇ, ਭਾਵੇਂ ਕਿੱਡੀ ਵੱਡੀ ਤੋਂ ਵੱਡੀ ਹਸਤੀ ਹੋਵੇ, ਜਦੋਂ ਅਵਗਿਆ ਹੋਵੇ ਤੇ ਪੰਥ ਹਿਸਾਬ ਮੰਗਣ ਦੀ ਸ਼ਕਤੀ ਰੱਖਦਾ ਹੋਵੇ। ਇਹ ਅਧਿਕਾਰ ਦਿੱਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਥ ਨੂੰ ਜੀ। ਪੰਥ ਉਹਦੇ ਕੋਲੋਂ ਸਪਸ਼ਟੀਕਰਨ ਮੰਗਣ ਦੀ ਗੁਰੂ ਸਾਹਿਬ ਜੀ ਨੂੰ ਮਹਾਰਾਜ ਨੇ ਪਿਰਤ ਪਾ ਦਿੱਤੀ ਤੇ ਦੱਸਿਆ ਵੀ ਬੰਦਾ ਭਾਵੇਂ ਕਿੱਡੀ ਵੱਡੀ ਹਸਤੀ ਹੋਵੇ, ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਧਾਰਮਿਕ ਤੌਰ ਦੇ ਉੱਤੇ ਬੜੀਆਂ ਐਸੀਆਂ ਰੂਹਾਂ ਨੇ ਸੱਚੀ ਮੁੱਚੀ ਅੰਦਰੋਂ ਤਾਂ ਧਾਰਮਿਕ ਤੌਰ ਤੇ ਬੜੀਆਂ ਸਨਮਾਨੀਆਂ ਹੋਈਆਂ, ਰੱਬ ਦੀਆਂ ਨਿਵਾਜੀਆਂ ਹੋਈਆਂ, ਪਰ ਜੇ ਪੰਥ ਦਾ ਅੰਗ ਨੇ ਨਾ ਤੇ ਫਿਰ ਪੰਥ ਉਹਦੀ ਜਵਾਬ ਤਲਬੀ ਕਰ ਸਕਦਾ, ਭਾਵੇਂ ਆਤਮਿਕ ਤੌਰ ਤੇ ਉਹ ਰੱਬ ਤੱਕ ਪਹੁੰਚੀਆਂ ਰੂਹਾਂ ਹੋਣ। ਐਡਾ ਵੱਡਾ ਮਰਤਬਾ ਹੈ ਪੰਥ ਦਾ। ਇਸ ਲਈ ਕਦੀ ਵੀ ਭੁੱਲ ਕੇ ਪੰਥ ਨੂੰ ਪਿੱਠ ਨਹੀਂ ਦਿਖਾਣੀ। ਮਤ ਸੋਚਣਾ ਵੀ ਇਹਨੂੰ ਤੇ ਮੈਂ ਜਾਣਦਾ, ਇਹ ਤੇ ਫਲਾਣਾ ਕੰਮ ਕਰਦਾ। ਜਦੋਂ ਸਾਰੇ ਜੁੜਦੇ ਆ ਨਾ, ਉਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਰੂਪ ਬਣਦੇ ਆ ਸਾਧ ਸੰਗਤ। ਸਤਿ ਸ੍ਰੀ ਅਕਾਲ। ਪੰਥ ਨੇ ਕਿਹਾ ਮਹਾਰਾਜ ਜੀ ਤੁਸੀਂ ਅਨੰਦਪੁਰ ਸਾਹਿਬ ਛੱਡਣਾ। ਆਪ ਜੀ ਜਾਣੂ ਹੋ, ਮਹਾਰਾਜ ਨੇ ਕਿਹਾ ਨਗਾਰੇ ਤੇ ਜਕਾਰਿਆਂ ਦੀ ਗੂੰਜ ਵਿੱਚ ਵੰਡ ਹੋਈ। ਤਿੰਨੋਂ ਸਰੀਰ ਹਜ਼ੂਰ ਦੇ ਨਾਲ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਅੰਦਰ ਭਾਈ ਸੰਗਤ ਸਿੰਘ ਜੀ ਜਿਨ੍ਹਾਂ ਦੇ ਸੀਸ ਤੇ ਕਲਗੀ ਸਜਾਈ, ਤੇ ਭਾਈ ਸੰਤ ਸਿੰਘ ਜੀ ਜਿਹੜੇ ਨਗਾਰੇ ਦੀ ਚੋਟ ਤੇ ਨੇ। ਗੂੰਜਾਂ ਪਈਆਂ, ਜਕਾਰੇ ਗੂੰਜੇ, ਨਗਾਰੇ ਗੂੰਜੇ, ਵੈਰੀ ਦਲ ਚ ਭਗਦੜ ਮਚੀ। ਤਾਂ ਇਹ ਅਟਲ ਸਚਾਈ ਹੈ ਸਾਧ ਸੰਗਤ ਜੀ। ਜਿਹਨੇ ਮਮਟੀ ਵੱਲ ਵੇਖਿਆ, ਜਿਹਨੇ ਨਗਾਰੇ ਤੇ ਚੋਟਾਂ ਲਾਉਂਦੇ ਸਿੰਘ ਨੂੰ ਤੱਕਿਆ, ਜਿਹਨੇ ਉੱਤਰ ਦੱਖਣ ਪੂਰਬ ਪੱਛਮ ਵੱਲ ਵੇਖਿਆ, ਜਿਹਨੇ ਜਿੱਧਰ ਵੇਖਿਆ, ਇੱਕ ਇੱਕ ਸਿੱਖ ਦੇ ਚਿਹਰੇ ਵਿੱਚੋਂ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੀ ਝਲਕ ਪਈ। ਸਾਧ ਸੰਗਤ ਸਤਿ ਸ੍ਰੀ ਅਕਾਲ। ਗੁਰੂ ਵਸਦਾ ਆਪਣੇ ਖਾਲਸੇ 'ਚ। ਮਹਾਰਾਜ ਜੀ ਤੁਰੇ, ਸਿੰਘ ਜੂਝਦੇ ਰਹੇ, ਕੁਰਬਾਨ ਕਰ ਦੇਣਾ ਜ਼ਿੰਦਗੀ ਨੂੰ ਜੀ, ਚੁਣ ਲੈਣਾ ਕਿ ਮਹਾਰਾਜ ਤੁਸੀਂ ਜਾਓ ਤੇ ਤੁਹਾਡੀ ਜਗ੍ਹਾ ਤੇ ਮੇਰਾ ਸਿਰ ਕਲਮ ਕਰਕੇ ਦੁਸ਼ਮਣ ਲੈ ਜਾਣਗੇ। ਕਿੱਦਾਂ ਦੇ ਸਿੱਖ ਸੀ ਜੀ। ਜੇ ਪੰਥ ਵੱਡਾ ਹੈ, ਗੁਰੂ ਵੱਡਾ ਹੈ, ਤੇ ਵੇਖੋ ਪੰਥ ਦੇ ਵੀ ਪਿਆਰ। ਇੱਕ ਨਾ ਬਾਣੀ 'ਚ ਬਚਨ ਹੁੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ, ਕਹਿੰਦੇ ਜੇ ਗੁਰੂ ਪਿਆਰ ਕਰਦਾ ਨਾ ਸਿੱਖਾਂ ਨੂੰ, ਤੇ ਸਿੱਖ ਵੀ ਹੱਦ ਮੁਕਾ ਦਿੰਦੇ ਆ ਜੀ। ਐਸੇ ਹਰਸਿਓ ਪ੍ਰੀਤ ਕਰ
ਜੈਸੇ ਜਲ ਦੁੱਧ ਹੋਏ। ਸਿੱਖ ਦੀ ਗੁਰੂ ਨਾਲ ਪ੍ਰੀਤ ਕਿੱਦਾਂ ਦੀ ਹੋਵੇ ਜੀ? ਜਿਵੇਂ ਦੁੱਧ ਤੇ ਪਾਣੀ ਦੀ ਪ੍ਰੀਤ ਹੈ। ਹੁਣ ਦੁੱਧ ਤੇ ਪਾਣੀ ਦੀ ਕੀ ਖਾਸੀਅਤ ਹੈ ਜੀ? ਜਿੰਨਾ ਦੁੱਧ ਕੀਮਤੀ ਹੈ ਉਹਨਾਂ ਪਾਣੀ ਤੇ ਨਹੀਂ ਕੀਮਤੀ ਨਾ। ਜਿੰਨਾ ਦੁੱਧ ਅਨਮੋਲ ਹੈ ਜਾਂ ਸਾਂਭਿਆ ਜਾਂਦਾ ਹੈ, ਜਿਵੇਂ ਸਾਡੀਆਂ ਮਾਵਾਂ ਸਾਂਭਦੀਆਂ, ਪਾਣੀ ਦਾ ਕੀ ਹੈ? ਪਾਣੀ ਹੋਰ ਭਰ ਲਵਾਂਗੇ, ਪਰ ਉਹੀ ਪਾਣੀ ਜਦੋਂ ਕਿਤੇ ਦੁੱਧ ਵਿੱਚ ਪੈ ਜਾਏ ਨਾ, ਬੂੰਦ ਕੋਈ ਛਿੱਟ ਐ ਚੁਲੀ ਭਰ ਕੇ ਮਾਵਾਂ ਕਈ ਵਾਰੀ ਬਰਤਨ ਹੀ ਧੋ ਕੇ ਪਾ ਲੈਂਦੀਆਂ, ਤੇ ਜਿੰਨਾ ਦੁੱਧ ਕੀਮਤੀ ਹੈ ਉਹਨਾਂ ਉਹ ਪਾਣੀ ਦੀ ਘੁੱਟ ਵੀ ਕੀਮਤੀ ਹੋ ਜਾਂਦੀ। ਜਿੰਨੀ ਦੁੱਧ ਦੀ ਸੰਭਾਲ ਹੁੰਦੀ ਹੈ ਉਨੀ ਪਾਣੀ ਦੀ ਘੁੱਟ ਦੀ ਵੀ ਨਾਲ ਸੰਭਾਲ ਹੁੰਦੀ ਹੈ। ਜਿੰਨਾ ਦੁੱਧ ਨਿਵਾਜਿਆ ਜਾਂਦਾ ਹੈ, ਕਦਰ ਕੀਤੀ ਜਾਂਦੀ ਹੈ, ਉਹ ਜਿਹੜੀ ਘੁੱਟ ਪਾਣੀ ਦੀ ਪਈ ਹੈ ਨਾਲ ਉਹਦੀ ਵੀ ਕਦਰ ਕੀਤੀ ਜਾਂਦੀ ਹੈ। ਤੇ ਪਾਣੀ ਵੀ ਅੱਗੋਂ ਪਤਾ ਕੀ ਕਹਿੰਦਾ? ਕਹਿੰਦਾ ਵਾਹ ਮੈਂ ਤੇਰੇ ਵਰਗਾ ਨਹੀਂ ਸੀ, ਪਰ ਜਦੋਂ ਤੇਰੇ ਨਾਲ ਮਿਲਿਆ ਤੇ ਤੂੰ ਮੇਰੀ ਵੀ ਕਦਰ ਪਵਾ ਦਿੱਤੀ। ਤੇਰੇ ਨਾਲ ਮਿਲ ਕੇ ਮੈਂ ਵੀ ਮਹਾਨ ਹੋ ਗਿਆ, ਪਰ ਹੁਣ ਮੇਰਾ ਵੀ ਕੋਈ ਫਰਜ਼ ਬਣਦਾ। ਮੈਂ ਵਾਅਦਾ ਕਰਦਾ ਮੈਨੂੰ ਮਹਾਨ ਬਣਾਉਣ ਵਾਲਿਆ, ਜਦੋਂ ਪਾ ਕੇ ਪਤੀਲੇ 'ਚ ਬਰਤਨ 'ਚ ਅੱਗ ਤੇ ਚਾੜਨਗੇ ਨਾ ਗਰਮ ਕਰਨ ਵਾਸਤੇ, ਤਪਾਉਣ ਵਾਸਤੇ, ਵਕਤ ਆਏਗਾ ਜਦੋਂ ਸੇਕ ਝੱਲਣ ਦਾ, ਤੇ ਮਾਵਾਂ ਨੂੰ ਪਤਾ ਹੈ ਜੇ ਘੁੱਟ ਪਾਣੀ ਪਾਇਆ ਹੋਵੇ ਤੇ ਜਿੰਨੀ ਦੇਰ ਪਾਣੀ ਸੜਦਾ ਰਹਿੰਦਾ ਨਾ ਉਨੀ ਦੇਰ ਦੁੱਧ ਥੱਲੇ ਨਹੀਂ ਲੱਗਦਾ। ਫਿਰ ਦੁੱਧ ਨੂੰ ਸੇਕ ਉਦੋਂ ਲੱਗਦਾ ਜਦੋਂ ਪਾਣੀ ਸੜ ਜਾਏ। ਐਸੀ ਪ੍ਰੀਤ ਕਰ ਕਿ ਜੇ ਦੁੱਧ ਪਾਣੀ ਨੂੰ ਅਨਮੋਲ ਬਣਾ ਦਿੰਦਾ, ਕਦਰਦਾਨ ਬਣਾ ਦਿੰਦਾ, ਕਦਰਵਾਨ ਬਣਾ ਦਿੰਦਾ, ਤੇ ਪਾਣੀ ਵੀ ਆਪਣਾ ਆਪਾ ਪਹਿਲਾਂ ਸਾੜਦਾ, ਬਾਅਦ ਵਿੱਚ ਦੁੱਧ ਨੂੰ ਸੇਕ ਲੱਗਣ ਦਿੰਦਾ। ਇਦਾਂ ਸਿੱਖ ਗੁਰੂ ਨਾਲ ਪ੍ਰੀਤ ਕਰਦਾ। ਜੇ ਗੁਰੂ ਸਿੱਖ ਨੂੰ ਮਹਾਨ ਬਣਾਉਂਦਾ ਤੇ ਸਿੱਖ ਵੀ ਕਹਿੰਦਾ ਸੱਚੇ ਪਾਤਸ਼ਾਹ ਤੇਰੀ ਜਗ੍ਹਾ ਸਿਰ ਮੇਰਾ ਕਲਮ ਹੋਏਗਾ, ਮੈਂ ਮਮਟੀ 'ਚ ਬੈਠ ਕੇ ਤੀਰ ਚਲਾਵਾਂਗਾ। ਐਸੇ ਹਰਸਿਓ ਪ੍ਰੀਤ ਕਰ ਜੈਸੇ ਜਲ ਦੁੱਧ ਹੋਏ, ਆਵਟਣ ਆਪੇ ਖਵੈ ਦੁੱਧ ਕੋ ਖਪਣ ਨਾ ਦੇ। ਜਿੰਨੀ ਦੇਰ ਪਾਣੀ ਦੀ ਹੋਂਦ ਹੈ ਮਾਵਾਂ ਨੂੰ ਪਤਾ ਉਨੀ ਦੇਰ ਦੁੱਧ ਥੱਲੇ ਨਹੀਂ ਲੱਗਦਾ ਜੀ, ਸੇਕ ਨਹੀਂ ਲੱਗਣ ਦਿੰਦਾ। ਸਿੱਖ ਵੀ ਗੁਰੂ ਪ੍ਰਤੀ ਫਰਜ਼ ਨਿਭਾਉਂਦਾ। ਕਹਿੰਦਾ ਪਹਿਲਾਂ ਮੇਰੇ ਸਿਰ ਤੇ ਆਰਾ ਚੱਲੇਗਾ, ਫਿਰ ਗੁਰੂ ਤੇਗ ਬਹਾਦਰ ਮਹਾਰਾਜ ਦੀ ਵਾਰੀ ਆਏਗੀ। ਪਹਿਲਾਂ ਮੈਂ ਦੇਗ ਵਿੱਚ ਉਬਲਾਂਗਾ, ਪਹਿਲਾਂ ਮੈਂ ਦੇਗ ਵਿੱਚ ਉਬਲਾਂਗਾ, ਪਹਿਲਾਂ ਮੈਂ ਰੂਹ ਵਿੱਚ ਸੜਾਂਗਾ। ਸਿੱਖ ਤੇ ਗੁਰੂ ਦੀ ਪ੍ਰੀਤ ਕਿਸ ਤਰ੍ਹਾਂ ਦੀ ਹੈ? ਸਿੱਖ ਕਹਿੰਦੇ ਮਹਾਰਾਜ ਅਸੀਂ ਇੱਥੇ ਆ, ਤੁਸੀਂ ਜਾਓ। ਮੈਂ ਕਹਿੰਦਾ ਧੰਨ ਉਹ ਸਿੱਖ ਭਾਈ ਸੰਗਤ ਸਿੰਘ ਜੀ, ਭਾਈ ਸੰਤ ਸਿੰਘ ਜੀ। ਪੰਥ ਜੀ ਮੇਰਾ ਤੁਹਾਡੇ ਚਰਨਾਂ 'ਚ ਵਾਸਤਾ ਆ। ਆਪਣੇ ਪਿੰਡਾਂ 'ਚੋਂ ਨਾ ਜੇ ਸੱਚੀ ਮੁੱਚੀ ਕੁਝ ਇੱਕ ਲੈ ਕੇ ਜਾਣਾ ਹੈ, ਬਾਬਿਆਂ ਦੀ ਸ਼ਹੀਦੀ ਤੁਹਾਡੇ ਅੰਦਰ ਕੋਈ ਜਾਦੂ ਵਰਤਾਉਂਦੀ ਹੈ, ਕੋਈ ਲਰਜ਼ਦਾ ਅੰਦਰ, ਇੱਕ ਵਾਅਦਾ ਕਰਕੇ ਜਾਓ ਬਾਬਿਆਂ ਦੇ ਚਰਨਾਂ 'ਚ ਬਹਿ ਕੇ ਕਿ ਆਪਣੇ ਪਿੰਡਾਂ ਵਿੱਚੋਂ ਜਾਤ ਪਾਤ ਖਤਮ ਕਰੋਗੇ, ਜਿਹੜੀ ਕੌਮ ਨੂੰ ਬਹੁਤ ਕਮਜ਼ੋਰ ਕਰਨ ਵਾਸਤੇ ਹਥਿਆਰ ਬਣਾ ਕੇ ਵਰਤੀ ਜਾ ਰਹੀ ਹੈ। ਸਤਿ ਸ੍ਰੀ ਅਕਾਲ। ਇਹ ਹਥਿਆਰ ਨੇ, ਇਹਨਾਂ ਦਾ ਜਵਾਬ ਤੁਹਾਨੂੰ ਦੇਣਾ ਪੈਣਾ ਜੜਾਂ ਵੱਢਣ ਵਾਸਤੇ ਨਾ ਤੁਹਾਡੀਆਂ। ਕਿਉਂਕਿ ਗੱਲ ਜਦੋਂ ਅਸੀਂ ਅੱਜ ਸਿੱਖਾਂ ਦੀ ਕਰਨੀ ਨਾ, ਭਾਈ ਭੁਪਿੰਦਰ ਸਿੰਘ ਜੀ ਕਰ ਰਹੇ ਸੀ, ਸਿੱਖ ਨੂੰ ਨਹੀਂ ਗੁਲਾਮ ਬਣਾਉਣਾ, ਸਿੱਖੀ ਨੂੰ ਗੁਲਾਮ ਬਣਾਉਣਾ। ਸਿੱਖ ਨੂੰ ਨਹੀਂ ਮਾਰਨਾ, ਸਿੱਖੀ ਨੂੰ ਮਾਰਨਾ। ਸਿੱਖੀ ਕੀ ਹੈ? ਵਿਚਾਰ, ਤੇ ਵਿਚਾਰ ਅਪਣਾਉਣ ਵਾਲਾ ਕੀ ਹੈ? ਸਿੱਖ। ਸਮਝ ਰਹੇ ਨਾ ਜੀ? ਸਿੱਖੀ ਹੈ ਵਿਚਾਰ, ਤੇ ਵਿਚਾਰ ਅਪਣਾਉਣ ਵਾਲਾ ਸਿੱਖ। ਇਸ ਵਾਸਤੇ ਸਿੱਖ ਨਹੀਂ ਮਾਰਨਾ, ਸਿੱਖੀ ਮਾਰਨੀ ਹੈ। ਸਿੱਖ ਮਾਰਨ ਵਾਸਤੇ ਕੀ ਚਾਹੀਦਾ? ਜੇ ਸਿੱਖ ਮਾਰਨਾ ਹੋਵੇ ਤੇ ਹਕੂਮਤ ਨੂੰ ਕੀ ਚਾਹੀਦਾ ਜੀ? ਹਥਿਆਰ। ਪਰ ਜੇ ਸਿੱਖੀ ਮਾਰਨੀ ਹੈ ਤੇ ਫਿਰ ਪੁੱਠੇ ਵਿਚਾਰ। ਗੁਰਮਤ ਤੋਂ ਵਿਪਰੀਤ ਵਿਚਾਰ ਜਿੱਦਣ ਸਾਡੀਆਂ ਜੜ੍ਹਾਂ 'ਚ ਬਹਿ ਗਏ ਉਦਣ ਸਿੱਖ ਮਾਰਨ ਦੀ ਲੋੜ ਨਹੀਂ ਪੈਣੀ, ਨਾ ਸਿੱਖ ਜੇਲ੍ਹਾਂ 'ਚ ਡੱਕਣ ਦੀ ਲੋੜ ਪੈਣੀ ਹੈ, ਉਦਣ ਸਿੱਖੀ ਮਰ ਜਾਣੀ ਹੈ। ਤੇ ਜੇ ਤੁਸੀਂ ਚੈਲੰਜ ਕਬੂਲਦੇ ਹੋ ਤੇ ਤੁਸੀਂ ਅੱਜ ਵਾਅਦਾ ਕਰਕੇ ਜਾਓ ਕਿ ਸਿੱਖ ਮਰ ਜਾਏਗਾ, ਮੈਂ ਮਰ ਜਾਵਾਂਗਾ, ਪਰ ਵਿਚਾਰ ਨਹੀਂ ਮਰਨ ਦਿਆਂਗਾ, ਸਿੱਖੀ ਨਹੀਂ ਮਰਨ ਦਿਆਂਗਾ। ਸਤਿ ਸ੍ਰੀ ਅਕਾਲ। ਆ ਚੈਲੰਜ ਹੈ ਅੱਜ ਸਾਡੇ ਵਾਸਤੇ, ਅੱਜ ਚੈਲੰਜ ਹੈ ਗੁਰਮੁਖੋ, ਕਬੂਲੋ ਚੈਲੰਜ ਨੂੰ ਤੇ ਵਾਅਦਾ ਕਰਕੇ ਜਾਓ ਕਿ ਆ ਸਿੱਖ ਮਰ ਸਕਦਾ ਪਰ ਸਿੱਖੀ ਨਹੀਂ ਮਰਨ ਦੇਣੀ। ਮਤਲਬ ਮੇਰਾ ਸਰੀਰ ਮਰ ਸਕਦਾ ਪਰ ਵਿਚਾਰ ਨਹੀਂ ਮਰਨ ਦੇਣੀ। ਵਿਚਾਰ ਨੂੰ ਖੋਰਾ ਲੱਗ ਗਿਆ। ਸਾਡੇ ਪਿੰਡਾਂ ਵਿੱਚ ਗੁਰਦੁਆਰਿਆਂ ਦੀ ਗੱਲ ਛੱਡੋ, ਮੜੀਆਂ ਵੀ ਵੱਖਰੀਆਂ ਬਣ ਗਈਆਂ, ਉੱਥੇ ਮੁਰਦੇ ਵੀ ਲੜ ਪੈਂਦੇ ਆ ਜੀ ਸਾਡੇ। ਹੱਦ ਹੋ ਗਈ ਸਾਡੀ। ਕਿਹੜਾ ਮੂੰਹ ਦਿਖਾਵਾਂਗੇ ਇੱਕ ਬਾਟੇ 'ਚ ਅੰਮ੍ਰਿਤ ਛਕਾਉਣ ਵਾਲੇ ਨੂੰ? ਕਿਹੜਾ ਮੂੰਹ ਦਿਖਾਵਾਂਗੇ ਜਿਹੜਾ ਕਹਿੰਦਾ ਨਾਨਕ ਤਿਨ ਕੈ ਸੰਗ ਸਾਥ? ਔਰ ਕੌਣ ਕਰ ਰਿਹਾ? ਇਹ ਦੁਸ਼ਮਣ ਤੁਸੀਂ ਪਛਾਣਨੇ।
ਅੱਜ ਮਾਫੀ ਮੰਗ ਕੇ ਕਹਿੰਦਾ, ਜਿਨ੍ਹਾਂ ਨੂੰ ਬ੍ਰਹਮ ਗਿਆਨੀਆਂ ਦੇ ਅੱਡੇ ਕਹਿੰਦੇ, ਉੱਥੇ ਲਿਖੇ ਹੋਏ ਮੈਂ ਆਪਣੇ ਅੱਖਾਂ ਨਾਲ ਵੇਖਿਆ ਕਿ ਨੀਵੀਂ ਜਾਤ ਵਾਲਾ ਬਰਤਨ ਨਹੀਂ ਲੈ ਸਕਦਾ ਇੱਥੋਂ। ਤੇ ਪੌਣੀ ਪੌਣੀ ਕੌਮ ਮੱਥੇ ਟੇਕੀ ਜਾ ਰਹੀ ਹੈ। ਪਛਾਣਦੇ ਕਿਉਂ ਨਹੀਂ ਕਿ ਸੱਜਣ ਨਹੀਂ ਹਨ ਉਹ ਕੌਮ ਦੇ, ਉਹ ਕੌਮ ਦੀਆਂ ਜੜ੍ਹਾਂ ਵੱਢਣ ਵਾਲੇ ਦੁਸ਼ਮਣ ਹਨ। ਚੁਣੌਤੀਆਂ ਪਛਾਣੋ। ਇਸ ਲਈ ਮੈਂ ਸਿਰ ਝੁਕਾ ਕੇ ਕਹਿੰਦਾ, ਧੰਨ ਭਾਈ ਸੰਗਤ ਸਿੰਘ ਜੀ। ਸਾਰੇ ਆਖੋ ਧੰਨ ਭਾਈ ਸੰਗਤ ਸਿੰਘ ਜੀ। ਸੰਗਤ ਸਿੰਘ ਜੀ ਗੁਰੂ ਦਾ ਹੀ ਰੂਪ ਹੋ ਗਏ। ਗੁਰੂ ਨੇ ਆਪਣੀ ਕਲਗੀ ਸੀਸ ਤੇ ਸਜਾ ਕੇ ਕਿੱਡਾ ਵੱਡਾ ਸਨਮਾਨ ਦਿੱਤਾ ਜੀ। ਤੇ ਉਹਨੇ ਵੀ ਕਿਹਾ, ਆ ਵਟਣ ਆਪੇ ਖਬੈ ਦੁੱਧ ਕੋ ਖਬਣ ਨਾ ਦੇ। ਜੇ ਗੁਰੂ ਨੇ ਮੇਰੇ ਸੀਸ ਤੇ ਕਲਗੀ ਦਸਤਾਰ ਸਜਾਈ, ਬਾਣਾ ਦਿੱਤਾ, ਰੂਪ ਦਿੱਤਾ, ਅਧਿਕਾਰ ਦਿੱਤੇ, ਮਾਣ ਦਿੱਤਾ ਮੇਰੇ ਸਾਡੇ ਬਚਨਾਂ ਨੂੰ ਮੰਨ ਕੇ, ਤੇ ਮੈਂ ਗੁਰੂ ਦੀ ਜਗ੍ਹਾ ਆਪਣਾ ਸਿਰ ਕਲਮ ਕਰਾਵਾਂਗਾ। ਗੁਰੂ ਸਾਹਿਬ ਜੀ ਨੂੰ ਬੇਨਤੀ ਕਰਕੇ ਚਮਕੌਰ ਦੀ ਗੜੀ ਚ ਤੋਰਾਂਗਾ। ਪਿਆਰ ਕਿੱਦਾਂ ਨਿਭਦਾ? ਉਹਦੇ ਲਈ ਕੁਰਬਾਨੀ ਚਾਹੀਦੀ ਹੈ, ਤਿਆਗ ਚਾਹੀਦਾ ਹੈ, ਨਿਸ਼ਾਵਰ ਕਰਨ ਦਾ ਜਜ਼ਬਾ ਚਾਹੀਦਾ ਹੈ। ਲੋਭੀ ਪੁਰਖ ਗੁਰੂ ਨਾਲ ਪਿਆਰ ਨਹੀਂ ਕਰਨਾ ਆਉਂਦਾ, ਸੌਦੇ ਕਰਨਾ ਆਉਂਦਾ। ਹੱਥ 'ਚ ਫੜਿਆ ਗੁਟਕਾ ਵੀ ਸੌਦੇ ਦੀ ਸਾਈ ਹੈ। ਸਾਈ ਦੇ ਚੱਲੇ ਆ ਵੀ ਅਗਲੀ ਵਾਰੀ ਅਖੰਡ ਪਾਠ ਤਾਂ ਕਰਾਵਾਂਗੇ ਜੇ ਸੌਦਾ ਪੂਰਾ ਹੋ ਜਾਏਗਾ। ਭਾਈ ਸੰਗਤ ਸਿੰਘ ਜੀ ਨੇ ਸੌਦਾ ਨਹੀਂ ਸੀ ਕੀਤਾ ਵੀ ਮੈਨੂੰ ਕੀ ਦੇਏਗਾ। ਉਹਨੇ ਕਿਹਾ, ਮੈਂ ਤੁਹਾਡੇ ਵਾਸਤੇ ਸਿਰ ਦਿਆਂਗਾ, ਮੇਰੀ ਬੇਨਤੀ ਹੈ ਕਿ ਤੁਸੀਂ ਚਮਕੌਰ ਦੀ ਗੜੀ ਚੋਂ ਬਾਹਰ ਚਲੇ ਜਾਓ। ਆ ਵਟਣ ਆਪੇ ਖਵੈ ਦੁੱਧ ਕੋ ਖਪਣ ਨਾ ਦੇ। ਕੱਲੇ ਕੱਲੇ ਸਿੰਘ ਵਿੱਚੋਂ ਗੁਰੂ ਦੀ ਝਲਕ ਪੈਂਦੀ। ਸਤਿਗੁਰੂ ਜੀ, ਸੰਖੇਪ ਜੀ ਗੱਲ ਮੈਂ ਕਰਕੇ ਨਾਲ ਤੁਰਦਾ ਜਾਵਾਂਗਾ। ਮਾਛੀਵਾੜਾ ਸਾਹਿਬ ਪਹੁੰਚ ਗਏ। ਸਾਹਮਣੇ ਪੰਜਾਬੇ ਤੇ ਗੁਲਾਬੇ ਦਾ ਖੂਹ ਹੈ, ਰੁੱਖਾਂ ਦਾ ਝੁੰਡ, ਜੰਗਲ ਹੈ। ਕਲਗੀਆਂ ਵਾਲੇ ਪਾਤਸ਼ਾਹ ਉਸ ਸੰਘਣੇ ਰੁੱਖਾਂ ਦੀ ਝਿੜੀ ਦੇ ਵਿੱਚ ਤੇਗ ਦੇ ਮੁੱਠੇ ਤੇ ਹੱਥ ਹੈ। ਇਸ ਤਰ੍ਹਾਂ ਸੱਚੇ ਸਾਹਿਬ ਜੀ ਨੇ ਤੇਗ ਨੂੰ ਆਪਣੇ ਸੀਨੇ ਨਾਲ ਲਾਇਆ ਤੇ ਇੱਕ ਬਾਂਹ ਸਰਾਣੇ ਥੱਲੇ ਦਿੱਤੀ। ਥੋੜਾ ਜਿਹਾ ਕੁਝ ਉੱਚਾ ਰੱਖਣ ਲਈ, ਕੁਝ ਢੀਮ ਕਹਿੰਦੇ ਆ, ਕੁਝ ਟਿੰਡ ਕਹਿੰਦੇ, ਖੂਹ ਦੀ ਕੁਝ ਵੀ, ਦਸਤਾਰੇ ਨੂੰ ਉੱਚਾ ਰੱਖਣ ਵਾਸਤੇ। ਕਰਤਾ ਪੁਰਖ ਵਾਹਿਗੁਰੂ ਜੀ ਦੀ ਯਾਦ 'ਚ ਮਗਨ ਹੋਏ ਸੱਚੇ ਪਾਤਸ਼ਾਹ ਕਰਜ਼ੇ ਦੀ ਕਿਸ਼ਤ ਉਤਾਰ ਕੇ ਸੌਂ ਗਏ। ਸੌਂ ਗਏ ਸਾਹਿਬ। ਜਿਹੜੇ ਸਿੰਘ ਆਏ ਸੀ ਨਾ ਤਿੰਨੋਂ, ਭਾਈ ਦਇਆ ਸਿੰਘ, ਧਰਮ ਸਿੰਘ ਤੇ ਮਾਨ ਸਿੰਘ, ਉਹਨਾਂ ਨੂੰ ਮਹਾਰਾਜ ਨੇ ਕਿਹਾ ਸੀ ਕਿ ਜਿਹੜੇ ਫੌਜ ਵਿੱਚ ਵੀਰ ਰਹੇ ਆ ਉਹਨਾਂ ਨੂੰ ਪਤਾ ਹੈ ਕਿ ਤਾਰਿਆਂ ਦੀ ਸੇਧ ਲਾ ਕੇ ਰਸਤੇ ਲੱਭ ਲੈਂਦੇ ਸੀ ਕਿ ਅਸੀਂ ਕਿਸ ਦਿਸ਼ਾ ਨੂੰ ਜਾਣਾ ਹੈ। ਬਜ਼ੁਰਗ ਵੀ ਇਦਾਂ ਹੀ ਕਰਦੇ ਹੁੰਦੇ ਸੀ, ਘੜੀਆਂ ਦੇ ਕੰਮ ਵੀ ਤਾਰਿਆਂ ਤੋਂ ਲੈਂਦੇ ਸੀ। ਮਹਾਰਾਜ ਨੇ ਕਿਹਾ ਸੀ ਇਸ ਸੇਧ ਉੱਤੇ, ਤਾਰਿਆਂ ਦੀ ਸੇਧ ਤੇ ਅਸੀਂ ਇੱਥੇ ਜੇ ਮਿਲਾਂਗੇ। ਨੇੜੇ ਤੇੜੇ ਪਹੁੰਚ ਗਏ, ਪਰ ਕਰਤੇ ਦੀ ਕਰਨੀ, ਪ੍ਰਭਾਤ ਦੀ ਜਿਹੜੀ ਲਾਲੀ ਸੀ ਨਾ ਉਹ ਫੁੱਟ ਪਈ, ਜਿਹਨੂੰ ਪੌ ਫਟਾਲਾ ਕਹਿੰਦੇ ਆ। ਤਾਰੇ ਛੁਪ ਗਏ, ਤਾਰੇ ਛੁਪ ਗਏ, ਪੌ ਫਟਾਲਾ ਹੋ ਗਿਆ। ਸਿੰਘ ਬੇਵੱਸ ਹੋ ਗਏ। ਕਲਗੀਧਰ ਪਿਤਾ ਲੱਭ ਨਹੀਂ ਰਹੇ, ਗੁਰੂ ਲੱਭ ਨਹੀਂ ਰਿਹਾ, ਗੁਰੂ ਨੂੰ ਮਿਲਣਾ। ਇੱਥੇ ਵੀ ਨੁਕਤਾ ਸਿੱਖਣ ਵਾਲਾ ਜੀ। ਜਦੋਂ ਅਸੀਂ ਗਵਾਚ ਜਾਈਏ ਨਾ, ਜਦੋਂ ਅਸੀਂ ਭੁੱਲ ਜਾਈਏ, ਅਸੀਂ ਭੁੱਲਦੇ ਹਾਂ। ਸੁੱਤ ਖਿਣ ਖਿਣ ਭੂਲ ਵਿਗਾੜ। ਤੇ ਜਦੋਂ ਅਸੀਂ ਭੁੱਲ ਜਾਈਏ, ਜਦੋਂ ਅਸੀਂ ਗਵਾਚ ਜਾਈਏ, ਅਸੀਂ ਰਾਹ ਭਟਕ ਜਾਈਏ, ਅਸੀਂ ਸੇਧ ਭਟਕ ਜਾਈਏ, ਤੇ ਫਿਰ ਸਾਡੇ ਕੋਲ ਇੱਕ ਸ਼ਕਤੀ ਹੈ, ਅਰਦਾਸ। ਭਾਈ ਮਾਨ ਸਿੰਘ ਜੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਨੇ ਗਲ ਪੱਲੇ ਪਾਏ, ਅਰਦਾਸ ਕੀਤੀ, ਸੱਚੇ ਪਾਤਸ਼ਾਹ ਅਸੀਂ ਭੁੱਲ ਗਏ ਹਾਂ, ਤੁਸੀਂ ਰਾਹ ਦੱਸੋ। ਮੇਰਾ ਗੁਰੂ ਕੀ ਕਰਦਾ ਜੀ? ਭੁੱਲੇ ਮਾਰਗ ਜਿਨ ਹੈ ਬਤਾਇਆ, ਦੱਸਦਾ। ਤਾਂ ਕੀ ਹੋ ਗਿਆ? ਮੈਂ ਭੁੱਲ ਗਿਆ। ਗਲਤੀਆਂ ਹੋ ਜਾਂਦੀਆਂ, ਛੱਡ ਦਿਓ ਝੋਰਾ, ਚਿੰਤਾ ਛੱਡ ਦਿਓ। ਨੌਜਵਾਨ ਵੀਰੋ, ਮੈਂ ਤੁਹਾਨੂੰ ਬੇਨਤੀ ਕਰਦਾ, ਕੱਲ ਤੱਕ ਅਸੀਂ ਕੀ ਸੀ ਛੱਡ ਦਿਓ। 1 ਸੈਕਿੰਡ ਪਹਿਲਾਂ ਕੀ ਸੀ ਛੱਡ ਦਿਓ, ਭੁੱਲ ਜਾਓ। ਗੁਰੂ ਕੀ ਕਰੇਗਾ? ਜਦੋਂ ਗੁਰੂ ਆਪਣਾ ਫਰਮਾਨ ਜਾਰੀ ਕਰੇਗਾ ਨਾ, ਤੇ ਸਿਰਫ ਇਹ ਨਹੀਂ ਕਹੇਗਾ ਵੀ ਤੁਸੀਂ ਮੇਰੇ ਕੋਲ ਕਿਉਂ ਆ ਗਏ ਹੋ ਗੁਨਾਹ ਲੈ ਕੇ। ਨਹੀਂ, ਉਹ ਆਪਣੇ ਬਚਨ ਨਾਲ ਨਿਵਾਜਦਿਆਂ ਸਿਰ ਤੇ ਹੱਥ ਰੱਖੇਗਾ। ਤੇ ਜਦੋਂ ਤੁਹਾਡੇ ਸਿਰ ਤੇ ਮੇਰੇ ਵੀਰੋ ਹੱਥ ਰੱਖੇਗਾ ਨਾ, ਯਕੀਨ ਕਰਿਓ, ਜਿਹੜੇ ਸਿਰ ਤੇ ਕੱਲ ਨਾਈ ਦਾ ਹੱਥ ਫਿਰਦਾ ਸੀ, ਜਦੋਂ ਗੁਰੂ ਦਾ ਹੱਥ ਆ ਗਿਆ, ਉਹ ਸਿਰ ਗੁਰੂ ਦਾ ਹੋ ਜਾਏਗਾ। ਕਰ ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ ਕੱਢ ਦੇਣੀਆਂ ਤੇਰੀਆਂ ਉਹਨੇ। ਚਿੰਤਾ ਨਾ ਕਰ,
ਸਾਰੇ ਮੈਨੂੰ ਬੁਰਾ ਕਹਿੰਦੇ ਆ, ਮਾਯੂਸ ਨਾ ਹੋ, ਸਾਰੇ ਮੈਨੂੰ ਨਫ਼ਰਤ ਕਰਦੇ ਆ, ਉਦਾਸ ਨਾ ਹੋ। ਗੁਰੂ ਗੋਬਿੰਦ ਸਿੰਘ ਨਫ਼ਰਤ ਨਹੀਂ ਕਰਨਗੇ, ਉਹ ਤੈਨੂੰ ਗਲਵੱਕੜੀ 'ਚ ਲਾ ਕੇ ਲੈ ਕੇ ਕਹਿਣਗੇ ਮੈਂ ਤੂੰ ਮੇਰਾ ਪੁੱਤਰ ਹੈ, ਤੂੰ ਮੇਰਾ ਲਾਡਲਾ ਹੈ, ਮੈਂ ਤੇਰੇ ਵਿੱਚੋਂ ਆਪਣਾ ਫਤਿਹ ਸਿੰਘ ਵੇਖਦਾ। ਉਹ ਪਿਆਰ ਕਰਦਾ ਸਾਧ ਸੰਗਤ। ਜਦੋਂ ਭੁੱਲ ਗਏ ਨਾ ਸਿੱਖ, ਕਿਉਂਕਿ ਇਹ ਸਿਰਫ ਇੱਕ ਕਹਾਣੀ ਨਹੀਂ ਹੈ, ਇੱਕ ਇੱਕ ਕਦਮ ਦੇ ਉੱਤੇ ਸਮੁੰਦਰਾਂ ਤੋਂ ਗਹਿਰੀ ਸਿੱਖਿਆ ਹੈ। ਜੇ ਜਿੰਨੀ ਸੁਰਤ ਚੁੱਭੀ ਲਾਉਂਦੀ ਜਾਏਗੀ ਨਾ, ਗੱਲਾਂ ਉਹੀ ਨੇ ਗੁਰਮੁਖੋ। ਤੇ ਕਈ ਵਾਰੀ ਕੁਝ ਬੁਲਾਰੇ ਵੀਰ ਪੁੱਛਦੇ ਆ ਵੀ ਹਰ ਵਾਰੀ ਕਿਤਾਬ ਕਿਹੜੀ ਪੜ੍ਹਦੇ ਹੋ? ਮੈਂ ਗੁਰੂ ਦੀ ਹਜ਼ੂਰੀ 'ਚ ਦੱਸਦਾ, ਮੈਂ ਕੋਈ ਕਿਤਾਬ ਨਹੀਂ ਪੜ੍ਹਦਾ ਤੇ ਨਾ ਇਹ ਕਿਤਾਬਾਂ ਵਿੱਚੋਂ ਜੋ ਇਹ ਤੇ ਸਾਹਿਬ ਕਿਤੇ ਆਪ ਜਿੰਨਾ ਕੁ ਤਰਸ ਕਰੇ, ਜਿੰਨੀ ਕੁ ਝਲਕ ਦਿਖਾਏ, ਉਹਦਾ ਕਰਮ ਹੈ। ਆਪਣੀ ਕੋਈ ਔਕਾਤ ਨਹੀਂ, ਇਹ ਅਸਮਾਨੋਂ ਨਹੀਂ ਉਤਰਦਾ ਗਿਆਨ ਸਾਧ ਸੰਗਤ। ਔਰ ਸੱਚੀ ਮੁੱਚੀ ਮੈਨੂੰ ਏਦਾਂ ਲੱਗਦਾ ਕਿ ਇਹ ਸਾਖੀ ਸਿਰਫ ਇੱਕ ਘਟਨਾ ਨਹੀਂ ਹੈ, ਸਿਰਫ ਇੱਕ ਸਟੋਰੀ ਨਹੀਂ ਹੈ ਜਿਹੜੀ ਸੁਣ ਰਹੇ ਆ। ਇਹਦੇ ਤੋਂ ਅੰਦਰ ਬਹੁਤ ਕੁਝ ਛੁਪਿਆ ਹੋਇਆ, ਜੋ ਸਾਨੂੰ ਬਾਹਰ ਦਿਸ ਰਿਹਾ ਨਾ, ਉਹਦੇ ਅੰਦਰ ਬਹੁਤ ਕੁਝ ਛੁਪਿਆ ਹੋਇਆ। ਇਹ ਜਿਹੜੀਆਂ ਸਲਾਖਾਂ ਵੀ ਦਿਸ ਰਹੀਆਂ ਨਾ, ਇਹਦੇ ਅੰਦਰ ਬਹੁਤ ਕੁਝ ਛੁਪਿਆ ਹੋਇਆ। ਬਾਹਰੋਂ ਕਈ ਵਾਰੀ ਕੁਝ ਹੋਰ ਦਿਸਦਾ, ਛੋਟੀ ਚੀਜ਼ ਅਸੀਂ ਦੇਖਦੇ ਹਾਂ, ਪਰ ਜੇ ਕਿਤੇ ਸਾਨੂੰ ਚੁੱਭੀ ਲਾਉਣੀ ਆਏ, ਗੁਰੂ ਸਮਰੱਥਾ ਦੇਵੇ। ਸਿੱਖ ਅਰਦਾਸ ਕਰਦੇ ਵੀ ਹੁਣ ਤਾਰੇ ਛੁਪ ਗਏ ਆ, ਪੌ ਫਟਾਲਾ ਹੋ ਗਿਆ, ਊਸ਼ਾ ਦੀਆਂ ਕਿਰਨਾਂ, ਪ੍ਰਭਾਤ ਦੀਆਂ ਕਿਰਨਾਂ ਫੁੱਟਣ ਵਾਲੀਆਂ, ਹੁਣ ਕੀ ਕਰਾਂਗੇ? ਕਿੱਥੋਂ ਲੱਭੀਏ? ਰਾਹ ਭੁੱਲ ਗਏ ਆ, ਸੇਧ ਭੁੱਲ ਗਏ ਆ, ਮਹਾਰਾਜ ਸਾਨੂੰ ਰਾਹ ਦਿਖਾਓ। ਇਹ ਅਰਦਾਸ ਕਰਕੇ ਅੱਖਾਂ ਖੋਲੀਆਂ ਤੇ ਸੂਰਜ ਦੀ ਪਹਿਲੀ ਕਿਰਨ ਫੁੱਟੀ। ਉਹ ਕਿਰਨ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਸੱਜੇ ਹੱਥ ਦੇ ਅੰਗੂਠੇ ਤੇ ਗੁਲ ਸ਼ਤਰਾਨ, ਜਿਹਦੇ ਨਾਲ ਮਹਾਰਾਜ ਐਂ ਖਿੱਚਦੇ ਸੀ ਨਾ, ਖੱਚਰ ਲੱਦੀ ਹੋਈ ਸੀ। ਜਦੋਂ ਮਹਾਰਾਜ ਚਮਕੌਰ ਦੀ ਗੜੀ ਅੰਦਰ ਪਹੁੰਚੇ ਨਾ, ਤੇ ਖੱਚਰਾਂ ਲੱਦੀਆਂ ਹੋਈਆਂ ਸੀ ਤੀਰਾਂ ਦੀਆਂ। ਜੇ ਅੱਜ ਵੀ ਦਸ਼ਮੇਸ਼ ਜੀ ਦੇ ਤੀਰ ਵੇਖਣੇ ਨਾ, ਜਿਨ੍ਹਾਂ ਤੇ ਅਸੀਂ ਸੁਣਦੇ ਹਾਂ ਵੀ ਸੋਨਾ ਲੱਗਿਆ ਹੁੰਦਾ ਸੀ, ਸਿਰਫ ਸੁਣਨ ਦੀਆਂ ਗੱਲਾਂ ਨਹੀਂ ਹਨ। ਅੱਜ ਵੀ ਤੁਸੀਂ ਦਰਸ਼ਨ ਕਰਨੇ ਆ ਨਾ ਤੀਰ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪ੍ਰਬੰਧ ਦੇ ਅਧੀਨ ਹੀ ਗੁਰਸਥਾਨ ਹੈ ਕਪੂਰਗੜ੍ਹ ਸਾਹਿਬ, ਅਮਲੋਹ ਦੇ ਨੇੜੇ। ਉੱਥੇ ਹਜ਼ੂਰ ਕਲਗੀਧਰ ਪਾਤਸ਼ਾਹ ਜੀ ਦੇ ਸਾਜ਼ ਵੀ ਹੈ, ਜਿਨ੍ਹਾਂ ਨਾਲ ਗੁਰੂ ਸਾਹਿਬ ਕੀਰਤਨ ਕਰਦੇ ਹੁੰਦੇ ਸੀ, ਜਿਨ੍ਹਾਂ ਨਾਲ ਸਤਿਗੁਰ ਜੀ ਹਿਰਦੇ ਵਿੰਨਦੇ ਹੁੰਦੇ ਸੀ। ਜਦੋਂ ਮਹਾਰਾਜ ਜੀ ਪ੍ਰੇਮ ਦੇ ਬਾਣ ਮਾਰਦੇ, ਜਦੋਂ ਸ਼ਬਦ ਗਾਉਂਦੇ, ਹਿਰਦਿਆਂ 'ਚ ਛੇਕ ਪੈ ਜਾਂਦੇ ਤੇ ਪਏ ਹੋਏ ਛੇਕਾਂ 'ਚ ਸਤਿਗੁਰੂ ਮੋਤੀ ਪਰੋ ਦਿੰਦੇ, ਮਾਲਾ ਬਣਾ ਦਿੰਦੇ। ਉੱਥੇ ਗੁਰੂ ਸਾਹਿਬ ਜੀ ਦੇ ਤੀਰ ਵੀ ਨੇ, ਬਹੁਤ ਸਾਰੇ, ਥੋੜੇ 1 2 4 ਨਹੀਂ, ਇੰਨੇ ਸਾਰੇ, ਪੱਥਾ ਭਰਿਆ ਪਿਆ। ਤੇ ਉਹ ਸਾਰੇ ਤੀਰਾਂ ਦੀਆਂ ਮੁਖੀਆਂ ਉੱਤੇ ਸੋਨਾ ਲੱਗਿਆ ਹੋਇਆ। ਮੈਂ ਕਹਿੰਦਾ ਦਰਸ਼ਨ ਜ਼ਰੂਰ ਕਰਿਓ, ਕਿਤੇ ਮੌਕਾ ਮਿਲੇਗਾ। ਮਹਾਰਾਜ ਸੱਚੇ ਪਾਤਸ਼ਾਹ ਹਜ਼ਾਰਾਂ ਤੀਰ, ਉਹ ਇਤਿਹਾਸ ਕਹਿੰਦਾ ਵੀ ਲੱਦੀਆਂ ਹੋਈਆਂ ਖੱਚਰਾਂ ਲੈ ਕੇ ਆਏ ਸੀ। ਕਿਉਂਕਿ ਮਹਾਰਾਜ ਸਤਿਗੁਰ ਜੀ ਨੇ, ਮੈਂ ਫੇਰ ਅਰਜ਼ ਕਰ ਰਿਹਾ ਵੀ ਭਾਵੇਂ ਖਜ਼ਾਨਾ ਨਹੀਂ ਸਾਂਭਿਆ, ਕਿਲਾ ਘਰ ਦੀ ਕੋਈ ਪਰਵਾਹ ਨਹੀਂ ਕੀਤੀ, ਪਰ ਜੰਗ ਤੇ ਜਾਰੀ ਸੀ ਨਾ, ਸ਼ਸਤਰ ਸਾਂਭੇ। ਸਿੱਖੋ ਸ਼ਸਤਰ ਸਾਂਭੇ। ਜਿੱਦਣ ਸਿੱਖਾਂ ਨੇ ਗੁਰੂ ਦਾ ਇਹ ਵੀ ਬਚਨ ਵਿਸਾਰ ਦਿੱਤਾ ਸੀ ਨਾ, ਨਤੀਜੇ ਭੁਗਤਣੇ ਪੈ ਗਏ ਸੀ ਨਾ ਦਿੱਲੀ 'ਚ 84 ਦੇ। ਫਰਿੱਜਾਂ ਸਾਂਭੀਆਂ, ਸੋਫੇ ਸਾਂਭੇ, ਟੈਲੀਵਿਜ਼ਨ ਸਾਂਭੇ, ਜਗੀਰਾਂ ਸਾਂਭੀਆਂ, ਪ੍ਰਾਪਰਟੀਆਂ ਸਾਂਭੀਆਂ। ਗੁਰੂ ਗੋਬਿੰਦ ਸਿੰਘ ਜੀ ਨੇ ਸ਼ਸਤਰ ਦਿੱਤਾ ਸੀ, ਉਹ ਭੁੱਲ ਗਏ ਤੇ ਨਤੀਜੇ ਭੋਗਣੇ ਪੈ ਗਏ। ਗੁਰੂ ਗੋਬਿੰਦ ਸਿੰਘ ਜੀ ਦੀ ਮੰਨਾਂਗੇ ਨਾ, ਭਵਿੱਖ ਵਿੱਚ ਬਹੁਤ ਸੁਖੀ ਰਵਾਂਗੇ। ਫਿਰ ਬਾਅਦ ਵਿੱਚ ਪਤਾ ਲੱਗਦਾ ਹੁੰਦਾ ਵੀ ਮਹਾਰਾਜ ਨੇ ਜਿਹੜਾ ਕਿਹਾ ਸੀ, ਜੇ ਕਿਤੇ ਅਸੀਂ ਮੰਨਿਆ ਹੁੰਦਾ ਨਾ, ਅੱਜ ਬਚ ਜਾਣਾ ਸੀ ਅਸੀਂ। ਗੁਲਸ਼ਤਰਾਨ, ਉਹ ਜਿਹੜੇ ਹਜ਼ਾਰਾਂ ਤੀਰ ਚਲਾਉਣੇ ਹੁੰਦੇ ਸੀ, ਅੰਗੂਠਾ ਛਾਲੇ ਨਾ ਪੈ ਜਾਣ, ਉਹ ਇੱਕ ਗਹਿਣਾ ਹੁੰਦਾ ਸੀ, ਸੰਦ ਹੁੰਦਾ ਸੀ ਗੁੱਠੇ ਤੇ ਚਾੜਨ ਵਾਲਾ। ਤੇ ਕਿਸੇ ਪਿਆਰ ਵਾਲੇ ਨੇ ਉਹਦੇ ਤੇ ਹੀਰਾ ਜੜ ਕੇ ਦਿੱਤਾ ਸੀ ਸ਼ਰਧਾ ਨਾਲ। ਉਧਰੋਂ ਵਿਧਾਂ ਬਣਦੀਆਂ ਸਾਧ ਸੰਗਤ, ਜੋ ਤੁਹਾਡੀ ਅਰਦਾਸ ਨੂੰ ਫਲ ਲੱਗਣਾ ਹੁੰਦਾ ਨਾ, ਕਈ ਵਾਰੀ ਐ ਹੁੰਦਾ ਵੀ ਇਹ ਤੇ ਸੁਭਾਵਿਕ ਹੀ ਹੋ ਗਿਆ। ਹੁੰਦਾ ਸੁਭਾਵਿਕ ਨਹੀਂ ਹੈ। ਗੁਰੂ ਇੰਨੇ ਆਸਾਨ ਤਰੀਕੇ ਨਾਲ ਵਿਧ ਬਣਾ ਦਿੰਦਾ ਕਿ ਸਾਨੂੰ ਐਂ ਲੱਗਦਾ ਇਹ ਤੇ ਸੁੱਤੇ ਸਿੱਧ ਹੋਣਾ ਹੀ ਸੀ ਜੀ। ਏਦਾਂ ਵਰਤਦਾ। ਨਿਸ਼ਚਾ ਰੱਖਿਓ, ਭਰੋਸਾ ਰੱਖਿਓ। ਬੜਾ ਭਰੋਸਾ ਹੈ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਨੂੰ। ਉਧਰੋਂ ਅਰਦਾਸ ਕਰਕੇ ਅੱਖਾਂ ਖੋਲੀਆਂ, ਉਧਰ ਪਹਿਲੀ ਕਿਰਨ ਫੁੱਟੀ, ਜਦੋਂ ਗੁਲ ਸ਼ਤਰਾਨ ਤੇ ਪਈ ਹੀਰੇ ਦੀ ਚਮਕ, ਤੇ ਚਮਕ ਵੇਖ ਕੇ ਇੱਕਦਮ
ਉਹ ਪੱਤਿਆਂ ਵਿੱਚੋਂ ਚਮਕਦੀ ਦੀ ਪਈ ਆ, ਉਹ ਰੁੱਖਾਂ ਦੇ ਝੁੰਡ ਚੋਂ ਭੱਜ ਕੇ ਭਾਈ ਦਇਆ ਸਿੰਘ ਗਏ। ਬੇਪਰਵਾਹ ਮੇਰਾ ਸਤਿਗੁਰੂ ਕਰਤੇ ਦੇ ਰੰਗ ਵਿੱਚ ਸ਼ੁਕਰਗੁਜ਼ਾਰ ਹੋ ਕੇ ਪੁੱਤਾਂ ਦੀਆਂ ਲਾਸ਼ਾਂ ਕੋਲੋਂ ਲੰਘ ਕੇ ਆਇਆ, ਜਿਹੜਾ ਉਹ ਸੁੱਤਾ ਹੈ। ਸਿੰਘ ਨਾ ਖੜੇ ਹੋ ਗਏ ਜਾ ਕੇ, ਇਹਨਾਂ ਨੇ ਜਗਾਇਆ ਨਹੀਂ। ਤੇ ਮੇਰੇ ਵੀਰ ਦੀ ਕਲਮ ਦਾ ਤਸੱਵਰ ਹੈ ਕਿ ਹਵਾ ਨੂੰ ਮੁਖਾਤਬ ਹੋ ਕੇ ਕਹਿੰਦੇ ਪਿਆਰ ਵਿੱਚ, ਐ ਹਵਾਏ ਮੇਰਾ ਮਾਲਕ ਸੁੱਤਾ ਹੈ, ਦੇਖੀ ਕਿਤੇ ਸਰਸਰਾਹਟ ਦੇ ਨਾਲ ਨੀਂਦ ਨਾ ਉਖੜ ਜਾਏ। ਸੁਣਿਓ। ਨਾ ਬਾਜ ਨਾ ਤਾਜ ਨਾ ਨੀਲਾ ਕੋੜਾ, ਏਕੀ ਦਾਤਾ ਖੇਡ ਰਚਾਈ, ਕਰਜੇ ਦੀ ਪੰਡ ਲਾ ਕੇ ਸਿਰ ਤੋਂ, ਬੇਫਿਕਰਾ ਹੋ ਕੇ ਮਾਗੀ, ਕੰਡਿਆਂ ਤੇ ਅੱਜ ਛੇਜ ਵਿਛਾ ਕੇ, ਸੁੱਤਾ ਬਾਜਾਂ ਵਾਲਾ ਮਾਹੀ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਕਿੱਥੇ ਮਖਮਲੀ ਅਤਲ ਸ਼ਕੀਮ ਖਾਂਬਾ, ਕਿੱਥੇ ਕੰਡਿਆਂ ਫਰਸ਼ ਸਜਾਇਆ ਈ, ਕਿੱਥੇ ਬਾਜ ਨੀਲਾ, ਕਿੱਥੇ ਤਾਜ ਪੀਲਾ, ਕਿੱਥੇ ਵਣਾ ਅੱਜ ਚੌਰ ਚਲਾਇਆ ਈ। ਜਿਨ੍ਹਾਂ ਦੇ ਸੀਸ ਉੱਤੇ 1.25 ਲੱਖ ਦਾ ਚੰਦੋਆ ਤੇ ਪ੍ਰਸਾਦੀ ਹਾਥੀ ਚੌਰ ਚਲਾਉਂਦਾ ਸੀ। ਮੇਰੇ ਦਾਤਾ ਜੀ, ਕਿੰਨੀ ਸਮਾਨ ਅਵਸਥਾ ਹੈ ਨਾ। ਤੈਸਾ ਸਵਰਨ ਤੈਸੀ ਉਸ ਮਾਟੀ, ਇੱਕ ਸਮਾਨ। ਬੇਪਰਵਾਹ ਮੇਰੇ ਦਾਤਾ ਜੀ ਆਰਾਮ ਕਰ ਰਹੇ ਆ। ਸਿੱਖਾਂ ਨੇ ਚਰਨ ਛੋਏ ਜਾ ਕੇ। ਮਹਾਰਾਜ ਨੇ ਅੱਖਾਂ ਖੋਲੀਆਂ ਤੇ ਜਿਹੜੇ ਦਰਸ਼ਨ ਇਤਿਹਾਸ ਵਿੱਚੋਂ ਹੋਏ, ਚਰਨ ਸੁੱਜ ਚੁੱਕੇ ਸੀ ਜੀ, ਬਹੁਤ ਜ਼ਖਮੀ, ਨੰਗੇ ਪੈਰੀਂ ਸਤਿਗੁਰੂ ਜੀ ਚੱਲੇ ਆ ਰਹੇ ਆ। ਤੇ ਇੱਥੋਂ ਤੱਕ ਜ਼ਿਕਰ ਹੁੰਦਾ ਵੀ ਮਹਾਰਾਜ ਨੇ ਜਿਹੜਾ ਕਸ਼ਹਿਰਾ ਪਹਿਨਿਆ ਸੀ ਨਾ ਜੀ, ਜਦੋਂ ਖੂਹ ਤੇ ਜਾਂਦੇ ਆ ਤੇ ਕਸ਼ਹਿਰੇ ਦੀ ਜਿਹੜੀ ਮੋਰੀ ਹੈ, ਇੰਨੀਆਂ ਲੱਤਾਂ ਸੁੱਜ ਚੁੱਕੀਆਂ ਸੀ ਕਿ ਉਹ ਲੱਤਾਂ 'ਚ ਖੁੱਭ ਚੁੱਕੀ ਹੈ। ਤੇ ਭਾਈ ਸਾਹਿਬ ਭਾਈ ਦਇਆ ਸਿੰਘ ਜੀ ਹੋਰਾਂ ਨੇ ਜਲ ਗਰਮ ਕਰ ਕਰਕੇ ਫਿਰ ਸੱਚੇ ਪਾਤਸ਼ਾਹ ਜੀ ਦੇ ਖੂਨ 'ਚ ਲੱਥ-ਪੱਥ ਜਿਹੜੇ ਵਸਤਰ ਸੀ ਉਹ ਸਰੀਰ ਨਾਲ ਜੁੜੇ ਹੋਏ ਜੁਦਾ ਕੀਤੇ। ਸਾਧ ਸੰਗਤ, ਗੁਲਾਬੇ ਦਾ ਖੂਹ ਵਗਦਾ, ਜਿਹਦੇ ਨੌਕਰ ਨੇ ਜਾ ਕੇ ਦੱਸਿਆ ਅਨੰਦਪੁਰ ਸਾਹਿਬ ਵਾਲਾ ਸਤਿਗੁਰੂ ਆਇਆ। ਪੰਜਾਬਾ ਤੇ ਗੁਲਾਬਾ ਸਤਿਗੁਰੂ ਜੀ ਨੂੰ ਘਰ ਲੈ ਕੇ ਆਏ। ਗੁਰੂ ਦੀ ਸੇਵਾ ਵਾਸਤੇ ਬੜਾ ਵੱਡਾ ਜਿਗਰਾ ਚਾਹੀਦਾ ਹੈ। ਸਿੱਖੀ ਕਮਾ ਲੈਣੀ, ਪਿਆਰ ਨਿਭਾ ਲੈਣਾ ਸਾਰਿਆਂ ਦੇ ਵੱਸ ਦੀ ਗੱਲ ਨਹੀਂ। ਪਿਆਰ ਨਿਭਾਉਣ ਵਾਸਤੇ ਤਿਆਗ ਚਾਹੀਦਾ ਹੈ, ਤੇ ਤਿਆਗ ਪਿਆਰ ਕੁਰਬਾਨੀ ਮੰਗਦਾ ਹੈ। ਰੂਹ ਕੰਬ ਗਈ, ਹਕੂਮਤ ਪਿੱਛੇ ਹੈ, ਦਲ ਲੱਭਦੇ ਫਿਰਦੇ ਨੇ। ਤੇ ਪੰਜਾਬੇ ਤੇ ਗੁਲਾਬੇ ਨੇ ਤੜਕਸਾਰ ਸਵੇਰੇ, ਅਜੇ 3 ਪਹਿਰ ਰਾਤ ਗੁਜ਼ਰੀ ਸੀ, ਖੱਦਰ ਦਾ ਰੇਜਾ ਤੇ 5 ਮੋਹਰਾਂ ਰੱਖ ਕੇ ਮੱਥਾ ਟੇਕ ਦਿੱਤਾ, ਜਿਹਦਾ ਮਤਲਬ ਸੀ ਕਿ ਹੁਣ ਤੁਸੀਂ ਸਾਡੇ ਘਰ ਤੋਂ ਜਾਓ। ਉਧਰ ਸਾਧ ਸੰਗਤ ਜੀ ਜਦੋਂ ਖਬਰ ਪਹੁੰਚੀ, ਪਿਆਰ ਇਹ ਨਹੀਂ ਹੈ ਗੁਰਮੁਖੋ ਵੀ ਕਿਹੜੀ ਬਰਾਦਰੀ ਤੇ ਕਿਹੜੀ ਜਾਤ, ਜਿਹਦੇ ਸੀਨੇ ਦੇ ਅੰਦਰ ਸਤਿਗੁਰੂ ਬੀਜ ਪਾਉਂਦੇ ਆ ਨਾ, ਉੱਥੇ ਹੀ ਅੰਕੁਰ ਫੁੱਟਦੇ ਆ। ਉਧਰ ਅਰਦਾਸਾਂ ਕਰ, ਜਦੋਂ ਖਬਰ ਫੈਲੀ ਨਾ ਵੀ ਮਹਾਰਾਜ ਚਮਕੌਰ ਦੀ ਗੜੀ ਚੋਂ ਨਿਕਲ ਆਏ, ਏਡੀ ਵਿਪਤਾ, ਏਡਾ ਭਿਆਨਕ ਸਮਾਂ, ਆਹ ਕੁਝ ਵਰਤ ਗਿਆ, ਪੁੱਤਰ ਸ਼ਹੀਦ ਹੋ ਗਏ। ਤੇ ਗੁਰੂ ਦੇ ਪ੍ਰੇਮ ਰਤੀਆਂ 2 ਰੂਹਾਂ ਨੇ, ਬੀਬੀ ਉਮਰੀ ਜੀ ਦੇ ਪੁੱਤਰ, ਇਹਨਾਂ ਦੇ ਪੂਜਨੀਕ ਮਾਤਾ ਦਾ ਨਾਮ ਹੈ ਬੀਬੀ ਉਮਰੀ ਜੀ, ਨਬੀ ਖਾਨ ਤੇ ਗਨੀ ਖਾਨ। ਉਹ ਦਾਰੂਦ ਪੜ੍ਹਦੇ, ਇਲਤਜਾ ਕਰਦੇ, ਯਾ ਮੌਲਾ ਕਿਤੇ ਕਲਗੀਆਂ ਵਾਲੇ ਸਾਹਿਬ ਦੀ ਸੇਵਾ ਸਾਡੀ ਝੋਲੀ 'ਚ ਪੈ ਜਾਏ। ਤੇ ਜਦੋਂ ਇਹਨਾਂ ਨੇ ਰੁਖਸਤ ਕਰਨ ਲਈ ਭੇਟਾ ਦੇ ਦਿੱਤੀ ਨਾ, ਮਹਾਰਾਜ ਮੁਸਕਰਾ ਪਏ। ਗੁਰੂ ਸਾਹਿਬ ਕਹਿਣ ਲੱਗੇ, ਹੁਣ ਵੇਖੋ ਮੇਰਾ ਗੁਰੂ ਐਵੇਂ ਨਹੀਂ ਜਾ ਰਿਹਾ, ਪਤਾ ਨਹੀਂ ਕਿੱਥੇ ਕਿੱਥੇ ਕਿਹੜੀ ਰੂਹ ਨੂੰ ਨਵਾਜਣਾ ਸਤਿਗੁਰੂ ਜੀ ਨੇ। ਗੁਰੂ ਪਾਤਸ਼ਾਹ ਜੀ ਭਾਈ ਦਇਆ ਸਿੰਘ ਜੀ ਨੂੰ ਕਹਿਣ ਲੱਗੇ, ਜਾਓ ਨਬੀ ਖਾਨ ਗਨੀ ਖਾਨ ਨੂੰ ਸੁਨੇਹਾ ਭੇਜੋ। ਉਹ ਪ੍ਰੇਮ ਰਤੀਆਂ ਰੂਹਾਂ ਆਈਆਂ
महाराज नूं घर लै गए साध संगत। मेरा जी करदा इतिहास विच जिहड़ा एक एक पात्र भी है ना जिहदियां अखां विच भी गुरु नूं वेख के गुरु बारे सुन के कोई प्रेम की चमक पैदा हुंदी है, उहदे भी चरनां उत्तों वारने जाण नूं जी करदा साध संगत। नन्नी जी बालड़ी आंगन च खेलदी है ते ओह कहंदी है भी अब्बा साडे घर कौन आए है। ते उधर मेरे कलगीधर पातशाह पत्तर लिख के कॉल करते हैं कि मैं नबी खां ते गनी खां नूं अपने पुत्र तस्लीम करदा। अज भी वो लिखत मौजूद है। जिहदे हिरदे च प्यार है ना, वो गुरु गोबिंद सिंह की गलवकड़ी विच आ जांदा साध संगत। अज भी यही असूल लागू है। ते जदों उस बालड़ी नूं खुशी की लहर घर च दौड़ गई, गुरु गोबिंद सिंह ने सानू पुत्र कहा, नबी खान गनी खान जो हैग सो मेरे फरजंद हैग। पुत्र क्या घर ते नच उठिया। बालड़ी झूम झूम के कह रही है, उन्हें गीत बना लिया प्रेम दा, तराने बन गए प्रेम दे। जदों कहंदी मैं पोती मैं आबदार मोती, मैं पोती ते पुछया बाप ने, धीए तू नच रही है? कहन लगी अब्बा तुहानू गुरु गोबिंद सिंह महाराज ने अपने पुत्र कहा, ते जे मेरे अब्बा दे पिता होए ते मैं फिर उन्हां दी पोती होई ना। महाराज ने इस धी दे सिर ते भी हथ रख के नवाजिया। किन्नी भागां वाली बच्ची होएगी जी। एक आपां जिक्र कीता सी ना भी महाराज पहलां 3 रातां रह के गए सी चमकौर साहब जदों कुरुक्षेत्र तो आए सी। उत्थे भाई निहाला जी दी माता गई सी, माता हरदई। गुरु गोबिंद सिंह प्रेम दा समुंदर ने, कली तेग ना वेख्यो, वो ते प्यार दी राखी वास्ते है। उस मां ने खद्दर दा रेजा अर्पण कीता सी ते सतगुरु जी ने प्रवान कीता। ते मां ने कहा सी महाराज मेरी एक तमन्ना है, जिन्नी देर मेरे प्राण ने, जिन्नी देर मेरी जिंदगी है, जिवें हुण तुसीं आप प्रवान कीती मेरी भेटा, मेरी मनसा है कि मैं बुढ़ी ठेरी होर ते कुछ नहीं कर सकती, मैं चल के आनंदपुर साहब नहीं आ सकती। मेरी एक आखिरी तमन्ना है कि मैं जिन्ने खद्दर दे थान बुना तुहाडी भेटा वास्ते तुसीं आप प्रवान करो। ते गुरु साहब जी ने माता हरदई नाल कॉल कीता सी, कहंदे कोई नहीं मां तू तैयार करी, असीं आपे आवांगे। वो माछीवाड़े दी रहण वाली मां हरदई। गुरु गोबिंद सिंह महाराज जी कहंदे नबी खां गनी खां जाओ मां हरदई नूं बुला के लियाओ। भाई निहाले दी माता। भागां वालिओ ये जिहड़ियां वंडियां ने ना, ये गुरु ने नहीं पाईयां। ये जिन्हां दे अंदर नफरत दी अग बलदी उन्हां दी देन है। गुरु सारी मानवता नूं प्यार करता, सारी मनुखता नूं। उहदे वास्ते दुनिया की इक्को ही जात है, मानस की जात सबै एक है पहचान। हाँ जुल्म दे नाल जरूर टक्कर है। माता हरदई जी किन्ना सारा ही खद्दर लै आई। महाराज जी मैं तो कदों दी ढीकदी, सतगुरु जी कहते इसे दी ते लोड़ सी। 3 सिंह ने नाल, चौथे सच्चे पातशाह, खद्दर दा किन्ना वड्डा थान है। गुरु साहब जी कहते ने भाई निहाला, भाई नबी खां गनी खां नील दा मट तैयार करो ते खद्दर दा थान डोबो। नीले रंग दे वस्त्र मेरे साहब ने बाणा पहने साध संगत। नीले वस्त्र सारे सिंघां ने पहन ले जी। किन्ना सोहना रेजा। एवें नहीं महाराज जी तुरे जाते, किते ना किते भेद छुपे हुए। गुरुदेव पातशाह जी ने सारे सिंघां समेत वो बाणे पहने नीले। नबी खां गनी खां धन। वेखो गुरमुखो परख ते उदों हुंदी है। ऐदां ते सारे ही कहंदे आ मैं तैनूं बड़ा प्यार करदा, जदों प्यार दे बदले मौत मिलण दा खदशा होवे। परख ते उदों हुंदी है। पलंगा हजूर दा मोढियां ते चुक्किया, अगले पलंगे दे पाविਆਂ नूं नबी खां गनी खां ने चुक्किया, पिछे भाई धर्म सिंह मान सिंह ने चुक्या ते भाई दया सिंह जी चौर चुला रहे। दुश्मन दा लभदा फिरदा सी, शनाख्त करनी सी उन्होंने। उन्होंने रोक के पूछया भी कौन ने, ते उन्हां मुसलमान वीरां ने कहा सी ये पीरां दे पीर, उच्च दे पीर हन। सत श्री अकाल। सिखो ये इट्टां दियां थड़ियां साडे पीर नहीं हन,
ਸਾਡਾ ਪੀਰ ਤੇ ਸਾਡਾ ਸਤਿਗੁਰੂ ਹੈ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ। ਸਾਡਾ ਪੀਰ ਤੇ ਪ੍ਰਗਟ ਪ੍ਰਤੱਖ ਹੈ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਹਾਜ਼ਰ ਨਾਜ਼ਰ। ਤੇ ਉਹ ਮੁਸਲਮਾਨ ਦਰਵੇਸ਼ਾਂ ਨੂੰ ਪਤਾ ਹੈ ਪੀਰਾਂ ਦੇ ਪੀਰ ਨੇ। ਅੱਜ ਦਸਤਾਰਾਂ ਵਾਲੇ ਬੜੇ ਭਟਕਦੇ, ਮਾਫ ਕਰਿਓ ਸਾਧ ਸੰਗਤ ਜੀ, ਸਿਰਫ ਮੈਂ ਨੈਗੇਟਿਵ ਨਹੀਂ ਜਾਣਾ ਚਾਹੁੰਦਾ, ਪਰ ਬੜੇ ਭਟਕ ਰਹੇ, ਅਜੇ ਵੀ ਡਰੀ ਜਾ ਰਹੇ ਆ, ਆਪੇ ਲਾਈਆਂ ਇੱਟਾਂ ਤੋਂ ਡਰੀ ਜਾ ਰਹੇ ਆ। ਪਤਾ ਨਹੀਂ ਇਹ ਪੀਰ ਕੀ ਕਰ ਦੇਗਾ। ਆਪਣੇ ਅੰਦਰੋਂ ਭਾਉ ਕੱਢੋ, ਇਹ ਵੀ ਗੁਲਾਮੀ ਹੈ। ਸਿਰਫ ਸਿੱਖਾਂ ਦੀ ਗੁਲਾਮੀ ਨਹੀਂ, ਇਹ ਤੇ ਸਰੀਰ ਨੂੰ ਬੰਨ੍ਹ ਕੇ ਰੱਖਿਆ ਨਾ। ਇਹ ਸੋਚ ਦੀਆਂ ਗੁਲਾਮੀਆਂ ਨੇ ਸਾਧ ਸੰਗਤ। ਕੋਈ ਰੁੱਖਾਂ ਤੋਂ ਡਰ ਰਿਹਾ, ਕੋਈ ਮਿੱਟੀ ਦੀ ਢੇਰੀ ਤੋਂ ਡਰ ਰਿਹਾ, ਪਤਾ ਨਹੀਂ ਕਿਸ ਕਿਸ ਚੀਜ਼ ਦਾ ਖੌਫ ਅੰਦਰ ਬੈਠਾ ਸਾਡੇ। ਗੁਰੂ ਨੇ ਗੁਲਾਮੀ ਕੱਟਦੇ ਅੰਦਰੋਂ ਭੈ ਹੀ ਤੇ ਖਤਮ ਕੀਤਾ ਸੀ, ਤੇ ਸਾਨੂੰ ਕਿਹਾ ਸੀ ਨਿਰਭਉ ਜਪੈ ਸਗਲ ਭਉ ਮਿਟੈ। ਜਿੱਦਨ ਸਿੱਖ ਦੀ ਸੁਰਤ ਨਿਰਭਉ ਨਾ ਜੁੜੇਗੀ ਤੇ ਡਰ ਕਾਹਦਾ ਫਿਰ। ਤੇਰੇ ਸੇਵਕ ਕੋ ਇਹ ਸਿੱਖਾਂ ਡਰਾਉਂਦੀਆਂ ਸੀ। ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਹਨੇਰਾ ਸੀ, ਰੋਸ਼ਨੀ ਥੋੜੀ ਕਰਨੀ ਸੀ ਦੁਸ਼ਮਣਾਂ ਨੇ। ਸੀਤ ਰਾਤਾਂ ਤੇ ਆ ਜਿਹੜੀ ਅੱਧੀ ਰਾਤ ਹੈ ਇਹ ਘੁੱਪ ਹਨੇਰਾ। ਅੱਜ ਤੇ ਤੁਸੀਂ ਪੂਰੀ ਰੋਸ਼ਨੀ 'ਚ ਬੈਠੇ ਹੋ ਨਾ। ਉਦਣ ਮਾਂ ਜੀ ਅੱਜ ਤੁਹਾਡਾ ਪੰਥ ਬੈਠਾ, ਕਲਗੀਆਂ ਵਾਲੇ ਪਾਤਸ਼ਾਹ, ਉਦਣ ਇਸ ਕੋਠੜੀ 'ਚ ਦੀਵਾ ਨਹੀਂ ਸੀ ਜਗਾਇਆ, ਕਹਿੰਦੇ ਬਾਲ ਡਰਨਗੇ। ਪਰ ਜਿਨ੍ਹਾਂ ਨੇ ਬੈਠ ਕੇ ਚੌਂਕੜਾ ਲਾ ਕੇ ਨਿਰਭਉ ਜਪਿਆ, ਉਹ ਕਿੱਦਾਂ ਭਉ ਚ ਆਉਣਗੇ ਜੀ। ਜਿਨ ਨਿਰਭਉ, ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਨਿਰਭਉ ਜਪੈ ਸਗਲ ਭਉ ਮਿਟੈ। ਇਸ ਲਈ ਮੈਂ ਕਿਹਾ ਇਸ ਕੋਠੜੀ ਚ ਆਵਾਜ਼ ਆਉਂਦੀ ਸੀ, ਵਾਹਿਗੁਰੂ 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 ਵਾਹਿਗੁਰੂ। ਇਹ ਆਵਾਜ਼ ਆਉਂਦੀ ਸੀ ਸਾਧ ਸੰਗਤ। ਤੁਸੀਂ ਵੀ ਘਰਾਂ ਚ ਨਿਰਭਉ ਨੂੰ ਜਪਿਓ ਭੈਣੋ। ਤੁਹਾਨੂੰ ਕਿਸੇ ਕਾਲੇ ਧਾਗੇ ਦੀ ਲੋੜ ਨਹੀਂ ਪਏਗੀ, ਕਿਸੇ ਤਵੀਤ ਦੀ ਲੋੜ ਨਹੀਂ ਪਏਗੀ, ਕਿਸੇ ਮੱਥੇ ਤੇ ਟਿੱਕਾ ਲਾਉਣ ਦੀ ਲੋੜ ਨਹੀਂ ਪਏਗੀ, ਕਿਤੇ ਕੋਠੀ ਉੱਤੇ ਭੂਤਨਾ ਟੰਗਣ ਦੀ ਲੋੜ ਨਹੀਂ ਪਏਗੀ। ਜਦੋਂ ਤੁਹਾਡੇ ਘਰ 'ਚ ਨਿਰਭਉ ਜਪਿਆ ਜਾਏਗਾ, ਸਗਲ ਭਉ ਮਿਟੈ। ਜਮ ਕੰਕਰ ਨੇੜ ਨਾ ਆਇਆ। ਅੱਜ ਨਾ ਕੁਝ ਗੁਲਾਮੀਆਂ ਲਾ ਕੇ ਜਾਣੀਆਂ ਆਪਾਂ ਇੱਥੇ ਸਿੱਖਾਂ ਕੋਲ ਬੈਠ ਕੇ, ਆਪਣੇ ਕੌਮੀ ਭਵਿੱਖ ਵਾਸਤੇ ਤੇ ਆਪਣੇ ਜੀਵਨ ਵਾਸਤੇ, ਨਿੱਜੀ ਜਾਤੀ ਤੇ ਜਮਾਤੀ। ਸਾਡੇ ਗੁਰੂ ਨੇ ਗੁਲਾਮੀਆਂ ਲਾਈਆਂ ਸੀ। ਸਾਨੂੰ ਗੰਦੇ ਵਿਹਾਰਾਂ ਤੋਂ, ਰਵਾਇਤਾਂ ਤੋਂ ਹਟਾ ਕੇ, ਖਾਲਸੇ ਨੂੰ ਤੀਰਥਾਂ ਦੀ ਭਟਕਣਾ ਤੋਂ ਹਟਾ ਕੇ ਸੱਚੇ ਪਾਤਸ਼ਾਹ ਜੀ ਨੇ ਵਿਸਾਖੀ ਦਾ ਪੰਥ ਦਾ ਇਕੱਠ ਕੀਤਾ ਤੇ ਪੰਥ ਦੀ ਝੋਲੀ 'ਚ ਕਰਮਕਾਂਡ ਨਹੀਂ ਪਾਏ, ਪੰਥ ਦੀ ਝੋਲੀ 'ਚ ਕਰਤੇ ਦੀ ਕੀਰਤੀ ਪਾਈ। ਪੰਥ ਜੁੜਨਾ ਸ਼ੁਰੂ ਹੋਇਆ ਤੇ ਉਸੇ ਵਿਸਾਖੀ ਜਿਹੜੀ ਗੁਰੂ ਅਮਰਦਾਸ ਮਹਾਰਾਜ ਨੇ ਸ਼ੁਰੂ ਕੀਤੀ। ਲੋਕੀ ਜਾਂਦੇ ਹੁੰਦੇ ਸੀ ਉਦੋਂ ਵੀ ਵਿਸਾਖ ਦੀ ਸੰਗਰਾਂਦ ਨੂੰ, ਕੋਈ ਕਿਤੇ ਭਟਕਦਾ ਸੀ, ਕੋਈ ਕਿਤੇ ਭਟਕਦਾ ਸੀ, ਤੇ ਹਜ਼ੂਰ ਨੇ ਪੰਥ ਨੂੰ ਜੁੜਨ ਦੀ ਜਾਚ ਦੱਸੀ ਤੇ ਜੁੜੇ ਹੋਏ ਪੰਥ ਦੇ ਮੁੱਖ ਵਿੱਚ ਕਲਗੀਆਂ ਵਾਲੇ ਨੇ ਅੰਮ੍ਰਿਤ ਚੋ ਕੇ ਆਪਣਾ ਰੂਪ ਬਣਾ ਦਿੱਤਾ। ਸਾਧ ਸੰਗਤ ਤਾਂ ਕੀ ਹੋਇਆ ਜੇ ਸਿੱਖਾਂ ਨੇ ਸਰੀਰ ਕੈਦ ਕਰ ਲਿਆ। ਸੋਚ ਨੂੰ ਗੁਰੂ ਨੇ ਪਹਿਲਾਂ ਹੀ ਆਜ਼ਾਦ ਕਰ ਦਿੱਤਾ ਸੀ, ਤੇ ਜਿਨ੍ਹਾਂ ਦੀ ਸੋਚ ਵਿੱਚ ਗੁਰੂ ਵਰਤ ਰਿਹਾ ਉਹਨਾਂ ਨੂੰ ਕੋਈ ਸਿੱਖਾਂ ਕੈਦ ਨਹੀਂ ਕਰ ਸਕਦੀਆਂ। ਸਾਧ ਸੰਗਤ ਕੋਈ ਸਿੱਖਾਂ ਬੰਨ ਕੇ ਨਹੀਂ ਰੱਖ ਸਕਦੀਆਂ। ਇਹਨਾਂ ਸਲਾਖਾਂ ਦੀ ਕੀ ਪਾਇਆ ਕਿ ਉਸ ਪ੍ਰਵਾਜ ਨੂੰ ਰੋਕ ਲੈਣ। ਰੋਕਣੀ ਤੇ ਉਹ ਉਡਾਰੀ ਚਾਹੁੰਦੇ ਸੀ ਨਾ ਜੀ, ਜਿਹੜੀ ਪੰਥ ਦੀ ਨਿਆਰੀ ਹੋਣ ਦੀ ਪ੍ਰਵਾਜ ਸੀ, ਜਿਹੜੀ ਪੰਥ ਦੀ ਵਿਪਰਵਾਦ ਤੋਂ ਮੁਕਤ ਹੋਣ ਦੀ ਪ੍ਰਵਾਜ ਸੀ, ਉਹਨੂੰ ਹੀ ਅੱਜ ਰੋਕਣਾ ਚਾਹੁੰਦੇ ਆ। ਪਰ ਅੱਜ ਦੁਖਾਂਤ ਕੀ ਹੈ ਕਿ ਤੁਹਾਡੇ ਵਰਗੇ ਚਿਹਰਿਆਂ ਵਾਲੇ ਸਿਰਾਂ ਦੇ ਉੱਤੇ ਗੁਰੂ ਗੋਬਿੰਦ ਸਿੰਘ ਦੇ ਤਾਜ ਵਰਗੀਆਂ ਕੱਪੜੇ ਲਪੇਟੇ ਨਜ਼ਰ ਆਉਣਗੇ ਤੇ ਉਹ ਸਿੱਖੀ ਦੇ ਇਸ ਪਵਿੱਤਰ ਭਵਿੱਖ ਨੂੰ ਵਿਪਰਵਾਦ ਦੀ ਖੱਡ 'ਚ ਸੁੱਟਣ ਵਾਸਤੇ ਉਤਾਵਲੇ ਨੇ। ਤੁਹਾਨੂੰ ਜ਼ਿਆਦਾ ਸੁਚੇਤ ਹੋਣਾ ਪੈਣਾ। ਗੁਰੂ ਨੇ ਇਹ ਗੁਲਾਮੀ ਕੱਟ ਦਿੱਤੀ ਸੀ, ਤਾਂ ਮੈਂ ਕਿਹਾ ਸੀ ਅੱਜ ਸਿੱਖ ਮਾਰਨ ਦੀ ਲੋੜ ਨਹੀਂ, ਅੱਜ ਸਿੱਖੀ ਮਾਰੀ ਜਾਣੀ ਹੈ। ਕਿਉਂਕਿ ਅੱਜ ਸਰੀਰ ਨਹੀਂ ਮਾਰਨਾ, ਉਹਦੇ ਲਈ ਹਥਿਆਰ ਚਾਹੀਦੇ ਆ। ਅੱਜ ਸੋਚ ਮਾਰਨੀ ਹੈ, ਉਹਦੇ ਲਈ ਵਿਚਾਰ ਬਦਲੇ ਜਾ ਰਹੇ ਆ। ਵਿਚਾਰਾਂ ਨੂੰ ਇਦਾਂ ਦੀ ਪਾ ਦਿੱਤੀ ਜਾ ਰਹੀ ਹੈ ਕਿ ਦੁਬਦਾ 'ਚ ਪਏ ਹੋਏ ਸਿੱਖ ਵਿਚਾਰੇ ਕਈਆਂ ਨੂੰ ਤੇ ਪਤਾ ਹੀ ਨਹੀਂ ਲੱਗਦਾ ਵੀ ਨਿਰਣਾ ਕਿੱਦਾਂ ਕਰੀਏ। ਮੇਰੀ ਅਕਲ ਨਾਲ ਨਿਰਣਾ ਨਹੀਂ ਹੋਣਾ ਵੀ ਹਰਪਾਲ ਸਿੰਘ ਬੋਲਿਆ ਸੀ ਤੇ ਅਸੀਂ ਨਿਰਣਾ ਕਰ ਲਈਏ। ਜਿੱਦਣ ਤੁਸੀਂ ਬਾਣੀ ਨੂੰ ਸਮਝਣ ਲੱਗ ਪਏ ਉਦੋਂ ਤੁਸੀਂ ਨਿਰਣਾ ਕਰ ਲਓਗੇ ਕਿ ਖੁਸ਼ਬੂ ਕੀ ਹੁੰਦੀ ਹੈ ਤੇ ਬਦਬੂ ਕੀ ਹੁੰਦੀ ਹੈ, ਗੁਰਮਤ ਕੀ ਹੈ ਤੇ ਅੰਧ ਵਿਸ਼ਵਾਸ ਕੀ ਹੈ।
ਸਾਡਾ ਦੁਸ਼ਮਣ ਕੌਣ ਹੈ ਤੇ ਸਾਡਾ ਸੱਜਣ ਕੌਣ ਹੈ, ਉਦੋਂ ਪਤਾ ਲੱਗ ਜਾਏਗਾ ਤੁਹਾਨੂੰ। ਮੇਰੀ ਕਿਸੇ ਨਾਲ ਦੁਸ਼ਮਣੀ ਨਹੀਂ, ਨਾ ਮੈਂ ਦੁਸ਼ਮਣੀ ਪਾਉਣੀ ਚਾਹੁੰਦਾ, ਪਰ ਇੱਕ ਸ਼ਬਦ ਵੇਖੋ, ਇੱਕ ਸ਼ਬਦ। ਅੰਗਰੇਜ਼ ਆਏ, ਥੋੜਾ ਇਤਿਹਾਸ ਨੂੰ ਸਮਝਿਓ ਨੌਜਵਾਨੋ, ਮੈਂ ਤੁਹਾਨੂੰ ਬੇਨਤੀ ਕਰਦਾ, ਗੁੰਮਰਾਹ ਨਾ ਹੋ ਜਿਓ, ਮੇਰੇ ਵੀ ਪਿੱਛੇ ਨਾ ਲੱਗਿਓ। ਗੁਰੂ ਦੀ ਬਾਣੀ ਨੂੰ ਕਦੀ ਪੜ੍ਹ ਲਿਆ, ਰੋਜ਼ ਇੱਕ ਸ਼ਬਦ ਪੜ੍ਹ ਲਿਆ ਕਰੋ। ਜਿੱਦਣ ਗੋਰੇ ਆਏ ਨਾ, ਉਹਨਾਂ ਨੇ ਇਤਿਹਾਸ ਲਿਖਵਾਇਆ ਤੇ ਉਹਨਾਂ ਨੇ ਇੱਕ ਸਾਖੀ ਲਿਖਵਾਈ, ਬਹੁਤ ਰਲਾ ਇਤਿਹਾਸ 'ਚ ਪਿਆ। ਮੈਂ ਸਿਰਫ ਇੱਕ ਮਿਸਾਲ ਦੇਣੀ ਚਾਹੁੰਦਾ। ਉਹ ਕਹਿੰਦੇ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਿਹੜੇ ਕੈਦਖਾਨੇ 'ਚ ਦਿੱਲੀ ਕੈਦ ਸਨ, ਤੇ ਇੱਕ ਦਿਨ ਛੱਤ ਤੇ ਚੜ੍ਹ ਕੇ ਪੱਛਮ ਵੱਲ ਵੇਖ ਰਹੇ ਸੀ, ਤੇ ਉਹਨਾਂ ਨੂੰ ਪੁੱਛਿਆ ਵੀ ਕੀ ਵੇਖਦੇ ਹੋ, ਤੇ ਉਹ ਕਹਿੰਦੇ ਵੀ ਪੱਛਮ ਤੋਂ ਮੇਰੇ ਟੋਪੀਆਂ ਵਾਲੇ ਸਿੱਖ ਆਉਣਗੇ ਤੇ ਉਹ ਇਸ ਰਾਜ ਨੂੰ ਖਤਮ ਕਰਨਗੇ, ਤੇ ਮੈਂ ਉਹਨਾਂ ਦਾ ਰਾਹ ਵੇਖਦਾ ਪਿਆ। ਹੁਣ ਕਿੱਡੀ ਸਾਜ਼ਿਸ਼ ਸੀ ਵੀ ਜੇ ਕੋਈ ਆਜ਼ਾਦੀ ਦੀ ਸੋਚ ਰੱਖਦਾ ਤੇ ਉਹ ਸਿੱਖ ਰੱਖਦੇ ਆ, ਤੇ ਜਿਹੜੀ ਗੱਲ ਸਿੱਖਾਂ ਦੇ ਗੁਰੂ ਨਾਲ ਜੋੜ ਕੇ ਅਖਵਾਵਾਂਗੇ ਉਹ ਸਿੱਖ ਚੁੱਪ ਕਰਕੇ ਮੰਨ ਲੈਣਗੇ ਤੇ ਕਹਿਣਗੇ ਜਿਹੜੇ ਟੋਪੀਆਂ ਵਾਲੇ ਪੱਛਮ ਤੋਂ ਆਏ ਨੇ ਉਹ ਗੁਰੂ ਤੇਗ ਬਹਾਦਰ ਜੀ ਦੇ ਹੁਕਮ ਨਾਲ ਆਏ ਆ, ਹੁਣ ਇਹਨਾਂ ਨਾਲ ਕਿਉਂ ਲੜੀਏ। ਹੈ ਸੀ ਨਾ ਕਿੱਡੀ ਡੂੰਗੀ ਸਾਜ਼ਿਸ਼। ਤੇ ਇੱਕ ਸਾਖੀ ਤੁਸੀਂ ਸੁਣੀ, ਮੈਂ ਤੇ ਸੁਣੀ ਸੀ, ਪਤਾ ਨਹੀਂ ਤੁਸੀਂ ਸੁਣੀ ਕਿ ਨਹੀਂ ਸੁਣੀ, ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਹਮਲਾ ਹੋਇਆ ਨਾ, ਉਹ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਦੇ ਨਾਲ 6ਵੇਂ ਪਾਤਸ਼ਾਹ ਤੇ 10ਵੇਂ ਪਾਤਸ਼ਾਹ ਨੇ 6 ਮਹੀਨੇ ਮੀਟਿੰਗਾਂ ਕੀਤੀਆਂ, ਤੇ ਸੰਤ ਜਰਨੈਲ ਸਿੰਘ ਜੀ ਨਹੀਂ ਸੀ ਮੰਨਦੇ ਵੀ ਹਮਲਾ ਕਰਾਉਣਾ ਹੈ, ਪਰ ਗੁਰੂ ਸਾਹਿਬ ਕਹਿੰਦੇ ਨਹੀਂ ਨਹੀਂ ਜਰਨੈਲ ਸਿਆਂ, ਅਕਾਲ ਤਖਤ ਸਾਹਿਬ ਤੇ ਹਮਲਾ ਜ਼ਰੂਰ ਕਰਾਉਣਾ, ਫਿਰ ਮਸ਼ਹੂਰੀ ਹੋਣੀ ਹੈ ਤੁਹਾਡੀ। ਕਹਿੰਦੇ ਸੁਣਿਆ ਜੀ ਕਿਸੇ ਨੇ ਕਿ ਨਹੀਂ ਸੁਣੀ? ਹੱਥ ਖੜਾ ਕਰਿਓ ਜੇ ਕਿਸੇ ਨੇ ਸੁਣਿਆ। ਇੱਕ ਸਿੱਖ ਨੇ ਸੁਣਿਆ, 2, ਚਲੋ ਤੁਸੀਂ ਤੇ ਕੌਮ ਦੇ ਸੇਵਾਦਾਰ ਹੋ, ਨਹੀਂ ਨਾ ਸੁਣਿਆ। ਬੜੀਆਂ ਅਜੀਬ ਕਹਾਣੀਆਂ। ਮੈਂ ਛੋਟੀ ਜਿਹੀ ਤੁਹਾਨੂੰ ਇੱਕ ਹੋਰ ਮਿਸਾਲ ਦਿੰਦਾ। ਮੈਂ ਸੁਣ ਰਿਹਾ ਸੀ ਇੱਕ ਦਿਨ, ਕਹਿੰਦੇ ਜੀ ਫਤਿਹਗੜ੍ਹ ਸਾਹਿਬ ਇੱਕ ਵੱਡੀ ਹਸਤੀ ਆ, ਉਹਨੇ ਜੋਤਾਂ ਬੰਦ ਕਰ ਦਿੱਤੀਆਂ, ਉਹਦੀ ਘਰ ਦੀ ਬੇਹੋਸ਼ ਹੋ ਗਈ, ਤੇ ਫਿਰ ਉਹਨੇ ਜਾ ਕੇ ਜੋਤਾਂ ਜਗਾਈਆਂ। 20 ਸਾਲ ਮੈਨੂੰ ਹੋ ਗਏ ਨੇ, ਮੇਰੇ ਤੋਂ ਪਹਿਲਾਂ ਸਿੰਘ ਸਾਹਿਬ ਗਿਆਨੀ ਜਸਵਿੰਦਰ ਸਿੰਘ ਜੀ ਰਹੇ ਨੇ, ਕੋਈ ਘਟਨਾ ਨਹੀਂ ਐਸੀ ਵਾਪਰੀ। ਉਹਨਾਂ ਤੋਂ ਪਹਿਲਾਂ ਗਿਆਨੀ ਬਲਦੇਵ ਸਿੰਘ ਜੀ ਰਹੇ ਨੇ। ਇੱਕ ਨੇ ਬਣਾਈ, ਕਹਿੰਦੇ ਟਰੱਕ ਚਾੜਿਆ ਜੀ, ਤੇ 2 ਬੱਚੇ ਆਏ, ਉਹ ਪੈਸੇ ਬੜੇ ਦੇ ਗਏ। ਉਹ ਸਾਡੇ ਰਿਕਾਰਡ 'ਚ ਬੋਲਣਾ ਸੀ ਜੇ ਹੁੰਦਾ ਤੇ ਸ਼੍ਰੋਮਣੀ ਕਮੇਟੀ ਦੇ। ਮਾਫ ਕਰਿਓ, ਬੜਾ ਕੁਝ ਹੋ ਰਿਹਾ। ਮੈਂ ਹੋਰ ਬੇਨਤੀ ਕਰਦਾ ਤੁਹਾਨੂੰ, ਜਿਹੜੀ ਬਾਬਾ ਕੁੰਮੇ ਮਾਸ਼ ਕੀ ਸ਼ਾਨ ਹੈ, ਉਹ ਕਿਸਾਨ ਮੋਰਚੇ ਵੇਲੇ ਬਣਾਈ ਸੀ ਇੱਥੇ ਲੈਣ ਦੀ। ਮੈਂ ਕੱਲ ਪਰਸੋਂ ਵੇਖ ਰਿਹਾ ਸੀ, ਉਹਨੂੰ ਹੀ ਮੱਥਾ ਟੇਕ ਰਹੇ ਸੀ ਲੋਕੀ। ਆਉਣ ਵਾਲੇ ਦਿਨ 'ਚ ਪੂਜਾ ਸ਼ੁਰੂ ਹੋ ਜਾਣੀ। अब बुजुर्ग बैठे ने खेड़ा साहब होरी, मैं तो जानता नहीं, मैं तो वेख्या नहीं। फतेहगढ़ साहब पहला गिलास हुंदे सी दुध पीण वाले हैगे सी। 20 साल का मैं बजुर्गों को मैं उत्थों पुछिया, कहंदे असीं पहलां ते वेखे नहीं, पता नहीं हुण कित्थों प्रगट होया। चलो इत्थे छड्डो, सहेड़ी मंजा रखिया होया जिहदे ते साहिबजादे सुत्ते सी। कहानियां बनाईयां जांदियां। अकाल दे पुजारी असीं, चेतन होवो साध संगत। जे वाकई मीटिंग करके हरमंदर साहब ते गुरु साहब ने जबरदस्ती संत जरनैल सिंह उन्हां नूं मनाया भी नहीं नहीं हमला कराउणा है, ते फिर वड्डा गुनाह कीता इंदिरा गांधी नूं मार के सिखां ने। हमला तो गुरु साहब ने कराया सी, मशहूरी कराउणी सी। इहदा नुकसान पता की होना, तुसीं नहीं सुनिया, सानू की लगे कोई जिहड़ा मर्जी बोली जाए। ਇਹਦਾ ਨੁਕਸਾਨ ਹੋਣਾ ਜਦੋਂ ਇਹ ਚੀਜ਼ਾਂ ਨੇ ਰੈਫਰੈਂਸ ਬਣਨਾ। ਅੱਜ ਸਭ ਕੁਝ ਤੁਹਾਡੇ ਕੋਲ ਇਨਸਟਰੂਮੈਂਟ ਆ ਜਿਹੜੇ ਫੜੇ ਆ ਸੰਦ, ਇਹ ਇੰਟਰਨੈਟ ਹੈ। ਇਹ ਸਾਰਾ ਕੁਝ ਹਜ਼ਾਰਾਂ ਸਾਲਾਂ ਤੱਕ ਜਦੋਂ ਇਹਨੇ ਰੈਫਰੈਂਸ ਬਣਨਾ ਸਾਡੇ ਇਤਿਹਾਸ ਦਾ। ਵੇਖੋ ਜੀ, ਤੁਹਾਡੇ ਫਲਾਣੇ ਬੰਦਿਆਂ ਨੇ ਇਸ ਵੇਲੇ ਆ ਕਿਹਾ ਸੀ, ਤੁਸੀਂ ਕਿੱਡਾ ਵੱਡਾ ਗੁਨਾਹ ਕੀਤਾ, ਉਦੋਂ ਸਾਡੀਆਂ ਪੀੜ੍ਹੀਆਂ ਨੇ ਝੂਠਿਆਂ ਪੈਣਾ। ਬਹੁਤ ਬਰੀਕ ਸਾਜ਼ਿਸ਼ਾਂ ਹੋ ਰਹੀਆਂ, क्योंकि तुहाडियां जड़ां हथियार नाल नहीं वड्डणियां, विचार नाल वड्डणियां। हर विपरवादी सोच तुहाडे घर च पहुंचाउणी है। गुरु ने सानू की करदा सी समाज जी, असीं भी समाज दा हिस्सा होवांगे, साडे वड्डे पुरखे। ते गुरु ने की कीता जी, होली। ते होली च की हुंदा सी, झूठे रंग तमाशे, नशियां दा सेवन, हुल्लड़बाजी। ते गुरु साहब जी ने सानू किहड़ियां रवायतां दित्तियां। आजादी सिखां कित्थों कैद कर लैणगीਆਂ जिन्हां दी सोच विच होला महल्ला वसिया होया, उन्हां नूं किहड़ियां सिखां बन के रख लैणगीਆਂ बई। सोच बदली सी महाराज ने, सोच बदली सी। सोच विचों कर्मकांड कढ के चढ़दी कला वालियां रवायतां पैदा कीतियां गुरु साहब जी ने। अवरन होली मम होला,
ਸਿੱਖਾਂ ਹੈ ਸਰੀਰ ਦੀ ਗੁਲਾਮੀ ਤੇ ਵਿਚਾਰ ਹੈ ਸੋਚ ਦੀ ਆਜ਼ਾਦੀ। ਕੋਈ ਚਿੰਤਾ ਨਹੀਂ ਸਰੀਰ ਗੁਲਾਮ ਹੋ ਜਾਏ, ਜੇ ਵਿਚਾਰ ਦੀ ਆਜ਼ਾਦੀ ਹੈ ਤੇ ਭਾਵੇਂ ਲੱਖਾਂ ਸਾਲ ਵੀ ਉਹ ਸੋਚ ਨੂੰ ਮਾਰ ਪਾ ਕੇ ਰੱਖੋ ਪਿੰਜਰੇ 'ਚ, ਕੋਈ ਚਿੰਤਾ ਨਹੀਂ, ਪੀੜ੍ਹੀਆਂ ਲੰਘ ਜਾਣ ਭਾਵੇਂ। ਭਾਗਾਂ ਵਾਲਿਓ, ਭਾਈ ਸਤਨਾਮ ਸਿੰਘ ਜੀ ਸ਼ਬਦ ਪੜ੍ਹ ਰਹੇ ਸੀ, ਗੁਰੂ ਦਾ ਸੁਨੇਹਾ ਪੀਓ ਪੌਲ ਖੰਡਤਾਰ। ਮਹਾਰਾਜ ਨੇ ਨਾ ਪਤਾ ਕੀ ਕੀਤਾ, ਸਾਡੇ ਅੰਦਰੋਂ ਗੰਦ ਹੁੰਝਣ ਵਾਸਤੇ, ਜਿਹੜੀ ਗੰਦਗੀ ਹਜ਼ਾਰਾਂ ਸਾਲਾਂ ਦੀ ਪਈ ਸੀ, ਊਚ ਨੀਚ, ਸੁੱਚ ਭੇਟ, ਕਰਮ ਕਾਂਡ, ਅੰਧ ਵਿਸ਼ਵਾਸ, ਅਗਿਆਨਤਾ, ਵਿਪਰਵਾਦ ਘਰ ਘਰ ਚੁੱਕਿਆ ਸੀ। ਡੂੰਘੀਆਂ ਜੜ੍ਹਾਂ ਪੀੜ੍ਹੀਆਂ ਤੋਂ ਜਿਹੜੀਆਂ ਰਸਮਾਂ ਨਿਭਾ ਰਹੇ ਸੀ, ਅੱਜ ਨਹੀਂ ਛੁੱਟੀਆਂ ਜੀ, ਸਿੱਖਾਂ ਦੇ ਘਰਾਂ ਚੋਂ ਨਹੀਂ ਨਿਕਲ ਰਹੀਆਂ। ਅੱਜ ਆਜ਼ਾਦੀ ਕਿੱਦਾਂ ਆਉਣੀ ਹੈ, ਇਹ ਸਿੱਖਾਂ ਆਜ਼ਾਦੀ ਦਾ ਸੁਨੇਹਾ ਦਿੰਦੀਆਂ ਨੇ। ਤੇ ਮੈਂ ਸੋਚ ਦੀ ਆਜ਼ਾਦੀ ਦੀ ਗੱਲ ਕਰ ਰਿਹਾ। ਗੁਰੂ ਸਾਹਿਬ ਨੇ ਕੀ ਕਿਹਾ, ਮੈਨੂੰ ਇੱਕ ਕਹਾਣੀ ਮੈਂ ਸੁਣੀ ਸੀ ਜੀ, ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਗੁਰੂ ਸਾਹਿਬ ਨੇ ਆ ਕੌਤਕ ਵਰਤਾਇਆ। ਕਹਿੰਦੇ ਕੋਈ ਸੌਦਾਗਰ ਸੀ ਤੇ ਉਹ ਦੂਰ ਕਿਸੇ ਵਤਨ 'ਚ ਗਿਆ ਆਪਣੀ ਵਪਾਰ ਫੇਰੀ ਤੇ, ਉੱਥੋਂ ਇੱਕ ਤੋਤਾ ਲੈ ਕੇ ਆਇਆ। ਉਸ ਤੋਤੇ ਨੂੰ ਕਈ ਵਰੇ ਉਹਨੇ ਪਿੰਜਰੇ 'ਚ ਰੱਖਿਆ ਤੇ ਤੋਤੇ ਨੂੰ ਮਜਬੂਰ ਕੀਤਾ ਕਿ ਮੇਰੀ ਬੋਲੀ ਬੋਲ। ਤੋਤੇ ਨੂੰ ਪਿੰਜਰੇ 'ਚ ਪਾ ਕੇ ਮਜਬੂਰ ਕੀਤਾ ਕਿ ਮੇਰੀ ਬੋਲੀ ਬੋਲ। ਇਹੀ ਕੁਛ ਹੁੰਦਾ ਸਾਧ ਸੰਗਤ, ਆਹ ਹੁੰਦੀ ਹੈ ਸੋਚ ਦੀ ਗੁਲਾਮੀ। ਤਿੰਨ ਚੀਜ਼ਾਂ ਤੇ ਅਸਰ ਹੁੰਦਾ। ਮੈਂ ਇੱਕ ਵਾਰੀ ਇੱਥੋਂ ਹੀ ਕਿਹਾ ਸੀ, ਬੰਦੇ ਦੇ ਖਾਣ ਤੇ, ਪਹਿਨਣ ਤੇ ਬੋਲਣ ਤੇ। ਜਦੋਂ ਇਹ ਤਿੰਨ ਚੀਜ਼ਾਂ ਬੰਦਾ ਆਪਣੀਆਂ ਛੱਡ ਦਿੰਦਾ, ਕਿਸੇ ਦੀਆਂ ਅਪਣਾ ਲੈਂਦਾ, ਤੇ ਸਮਝ ਲਓ ਉਹ ਸੱਭਿਆਚਾਰਕ ਗੁਲਾਮੀ ਵੱਲ ਤੁਰ ਪਿਆ। ਘਰ ਘਰ ਮੀਆਂ ਸਭਨਾ ਜੀਆਂ, ਬੋਲੀ ਅਵਰ ਤੁਮਾਰੀ। ਬੋਲੀ ਬਦਲ ਗਈ। ਜਿੱਦਾਂ ਦਾ ਉਹ ਬੋਲਦੇ ਸੀ ਮੀਆਂ ਜੀ ਕਹਿਣਾ, ਉਦਾਂ ਦੇ ਅਸੀਂ ਕਰਨ ਲੱਗ ਪਏ। ਇਹ ਸਿਰਫ ਇੱਕ ਵਣਗੀ ਹੈ। ਮਤਲਬ ਅਸੀਂ ਜਿਹਨੂੰ ਮਾਡਰਨਟੀ ਸਮਝ ਰਹੇ ਹਾਂ, ਸਚਾਈ ਇਹ ਹੈ ਕਿ ਅਸੀਂ ਆਪਣਾ ਕਲਚਰ ਛੱਡ ਰਹੇ। ਸਾਡੇ ਪੁਰਖਿਆਂ ਨੇ ਤੇ ਦੁੱਖਾਂ 'ਚ ਵੀ ਬੋਲੀ ਆਪਣੀ ਚੜ੍ਹਦੀ ਕਲਾ ਵਾਲੀ ਬਣਾ ਲਈ ਸੀ। ਦੂਸਰੀ ਗੱਲ, ਅਪਾਖਿਆ ਕਾ ਕੁੱਠਾ ਬੱਕਰਾ ਖਾਣਾ। ਕਿਸੇ ਦੀ ਭੋਜਨ ਉਹ ਇਹ ਨਹੀਂ ਕਿ ਜਿਹੜਾ ਸਰੀਰ ਲਈ ਚੰਗਾ, ਜਿਹੜਾ ਮਨ ਲਈ ਚੰਗਾ। ਅੱਜ ਤੇ ਸਾਡੇ ਗੁਰਦੁਆਰਿਆਂ 'ਚ ਵੀ ਜਿਹੜਾ ਲੰਗਰ ਲੱਗ ਰਿਹਾ ਨਾ, ਇਹ ਸੋਚ ਕੇ ਨਹੀਂ ਲੱਗ ਰਿਹਾ ਕਿ ਸਰੀਰ ਲਈ ਕੀ ਚੰਗਾ, ਇਹ ਸੋਚ ਕੇ ਲੱਗ ਰਿਹਾ ਕਿ ਲੋਕਾਂ ਨੂੰ ਕਿੱਦਾਂ ਲਿਆਉਣਾ ਆਪਣੇ ਵਾਲੇ ਪਾਸੇ। ਕੰਪੀਟੀਸ਼ਨ ਜੋ ਹੈ ਉਹ ਖਾ ਕੇ ਕੋਈ ਬਿਮਾਰ ਹੋ ਜਾਏ। ਗੁਰੂ ਨੇ ਸੰਤੁਲਿਤ ਭੋਜਨ ਦਿੱਤੇ ਸੀ। ਗੁਰੂ ਦੇ ਲੰਗਰ ਤੇ ਬਾਣੀ 'ਚ ਪੜੋ, ਲੰਗਰ ਦੌਲਤ ਵੰਡੀਆ ਰਸ ਅੰਮ੍ਰਿਤ। ਉੱਥੇ ਤੇ ਸੰਤੁਲਿਤ ਭੋਜਨ ਬਣਦਾ ਸੀ, ਦੇਸੀ ਘਿਓ ਪਾ ਕੇ ਖੀਰ ਬਣਦੀ ਸੀ। ਅੱਜ ਅਸੀਂ ਆਪਣੇ ਬੱਚੇ ਕਿੱਦਾਂ ਦੇ ਸਵਾਦਾਂ ਤੇ ਲਾਤੇ ਜੀ। ਸਾਡਾ ਖਾਣਾ ਕਿਸੇ ਦੇ ਦੇਖਾ ਦੇਖੀ, ਸਾਡੀ ਬੋਲੀ ਕਿਸੇ ਦੇ ਪ੍ਰਭਾਵ ਥੱਲੇ, ਤੇ ਸਾਡਾ ਪਹਿਰਾਵਾ ਨੀਲ ਵਸਤਰ ਪਹਿਰ, ਹੋਆ ਪ੍ਰਵਾਨ। ਰਵਾਇਤ ਚੱਲੀ ਕਿ ਉਹ ਉਹਨਾਂ ਹਾਕਮਾਂ ਦੀ ਉਦਾਂ ਦੀ ਪੋਸ਼ਾਕ ਸੀ। ਤੇ ਮਾਨਸਿਕ ਗੁਲਾਮੀ ਕਰਕੇ, ਇੱਕ ਤੇ ਹੁੰਦਾ ਨਾ ਕਿ ਠੀਕ ਹੈ ਮਨ ਨੂੰ ਜੋ ਚੰਗਾ ਲੱਗਦਾ, ਕੋਈ ਬੰਦਸ਼ ਨਹੀਂ। ਪਰ ਇੱਕ ਗੱਲ ਗੁਰੂ ਸਾਹਿਬ ਨੇ ਜ਼ਰੂਰ ਕਹੀ ਸਾਧ ਸੰਗਤ, ਅਸੀਂ ਆਜ਼ਾਦੀ ਦਾ ਅਰਥ ਵੀ ਗਲਤ ਕੱਢਣ ਲੱਗ ਪਏ। ਆਜ਼ਾਦੀ ਦਾ ਅਰਥ ਇਹ ਕਦੀ ਵੀ ਨਹੀਂ ਹੈ ਵੀ ਜ਼ਿੰਦਗੀ ਆਪ ਹੁਦਰੀ ਹੋ ਜਾਏ। ਫਿਰ ਤੇ ਬੰਦਾ ਅਸੂਲ ਤੋੜਦਾ, ਕਹੇ ਮੈਂ ਗੱਡੀ ਏਦਾਂ ਚਲਾਉਣੀ ਹੈ ਸੱਪ ਦੇ ਵਾਂਗੂ ਵਲ ਖਾਂਦੀ, ਮੈਂ ਆਜ਼ਾਦ ਆ। ਕਿਸੇ ਮਾਨ ਮਰਿਆਦਾ 'ਚ ਤੇ ਚੱਲਣਾ ਹੀ ਪਏਗਾ ਨਾ ਜੀ। ਹੁਣ ਅਸੀਂ ਆਜ਼ਾਦੀ ਦੇ ਅਰਥ ਜਿਹੜਿਆਂ ਨੂੰ ਆਪਣੀ ਮਨ ਮਰਜ਼ੀ ਸੋਚ ਲਈ ਵੀ ਇਹਨੂੰ ਆਜ਼ਾਦੀ ਕਹਿੰਦੇ ਆ। ਨਹੀਂ ਭਾਈ, ਜ਼ਿੰਦਗੀ ਨੂੰ ਇੱਕ ਸੰਜਮ 'ਚ ਜੂਣਾ, ਤੇ ਸੰਜਮ ਦੇਣ ਵਾਲਾ ਮਹਾਰਾਜ ਕਹਿੰਦੇ ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ, ਮਨ ਮੈਂ ਚੱਲੈ ਵਿਕਾਰ। ਕਹਿੰਦੇ ਨਾ ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪੈਦੇ ਤਨ ਪੀੜੀਐ, ਮਨ ਮੈਂ ਚੱਲੈ ਵਿਕਾਰ। ਹੁਣ ਅਸੀਂ ਕਹੀਏ ਵੀ ਆਜ਼ਾਦੀ ਹੈ ਜੀ, ਅਸੀਂ ਤੇ ਜਿੱਦਾਂ ਮਰਜ਼ੀ ਪਹਿਨੀਏ। ਤੇ ਇੱਥੋਂ ਸਾਡੀ ਮਾਨਸਿਕ ਗੁਲਾਮੀ ਸ਼ੁਰੂ ਹੋ ਗਈ। ਹੁਣ ਉਹ ਮਾਲਕ ਕਹਿੰਦਾ ਵੀ ਜਿਹੜਾ ਤੋਤਾ ਮੈਂ ਦੂਰ ਦੇਸ਼ ਤੋਂ ਲਿਆਂਦਾ ਤੇ ਮੇਰੀ ਬੋਲੀ ਬੋਲੇ, ਮਤਲਬ ਮੈਂ ਇਹਨੂੰ ਪੂਰਨ ਤੌਰ ਤੇ ਆਪਣਾ ਗੁਲਾਮ ਬਣਾਵਾਂ। ਮੁੱਦਤ ਦੇ ਬਾਅਦ, ਵਰਿਆਂ ਦੇ ਬਾਅਦ, ਉਹ ਮਾਲਕ ਜਿਹੜੇ ਦੇਸ਼ ਚੋਂ ਤੋਤਾ ਲਿਆਇਆ ਸੀ ਨਾ, ਪੰਛੀ ਲਿਆਇਆ ਸੀ, ਫਿਰ ਕਿਤੇ ਉਸੇ ਦੇਸ਼ 'ਚ ਸੌਦਾਗਰੀ ਲਈ ਚੱਲਿਆ ਤੇ ਉਹਨੂੰ ਕਹਿੰਦਾ ਮੈਂ ਤੇਰੇ ਦੇਸ਼ ਚੱਲਿਆ, ਕੋਈ ਸੁਨੇਹਾ ਦੇਣਾ ਹੀ ਆਪਣੇ ਵਤਨ ਭਰਾਵਾਂ ਨੂੰ, ਕੋਈ ਸੁਨੇਹਾ ਦੇਣਾ ਹੀ। ਤੇ ਉਹ ਤੋਤਾ ਕਹਿੰਦਾ ਵੀ ਹਾਂ, ਮੇਰੇ ਵਤਨ ਦੇ ਭਰਾਵਾਂ ਨੂੰ ਕਹੀ ਕਿ ਤੁਹਾਡੇ ਭਰਾ ਨੇ ਸਲਾਮ ਭੇਜੀ ਹੈ, ਤੁਹਾਨੂੰ ਯਾਦ ਰੱਖਿਆ ਹੋਇਆ।
ਉਹਨੂੰ ਯਾਦ ਸੀ ਨਾ ਆਪਣੀਆਂ ਜੜ੍ਹਾਂ। ਹੁਣ ਗੱਲ ਕਿਸੇ ਤੋਤੇ ਦੀ ਨਹੀਂ ਹੋ ਰਹੀ, ਗੱਲ ਸਾਡੀ ਹੈ। ਉਹਨੂੰ ਆਪਣੀਆਂ ਜੜ੍ਹਾਂ ਯਾਦ ਸੀ। ਮਾਲਕ ਉਹ ਆਇਆ, ਮਾਲਕ ਦੂਰ ਦੇਸ਼ ਜਿੱਥੋਂ ਤੋਤਾ ਫੜ ਕੇ ਲੈ ਕੇ ਗਿਆ ਸੀ, ਰੁੱਖਾਂ ਦੇ ਝੁੰਡ ਕੋਲ ਆ ਕੇ ਕਹਿੰਦਾ ਵੀ ਸੱਜਣੋ, ਤੁਹਾਡੇ ਜਾਤ ਭਰਾ ਨੇ ਤੁਹਾਨੂੰ ਸਲਾਮ ਭੇਜੀ। ਇੰਨਾ ਸੁਣਨ ਦੀ ਦੇਰ ਸੀ ਕਿ ਜਿੰਨੇ ਪੰਛੀ ਡਾਲੀਆਂ ਤੇ ਬੈਠੇ ਸੀ ਨਾ ਤੋਤੇ, ਇਦਾਂ ਧਰਤੀ ਤੇ ਠਾਹ ਕਰਕੇ ਡਿੱਗ ਗਏ ਕਿ ਜਿਵੇਂ ਸਾਰੇ ਮਰ ਗਏ, ਲਾਸ਼ਾਂ ਵਾਂਗੂ ਡਿੱਗ ਗਏ। ਸੁਦਾਗਰ ਬੜਾ ਹੈਰਾਨ ਹੋਇਆ, ਮਰਿਆਂ ਵਾਂਗੂ ਪੈ ਗਏ। ਉਹ ਵੇਖੀ ਗਿਆ, ਹੈਰਾਨ ਹੋ ਕੇ ਵਾਪਸ ਚਲਿਆ ਗਿਆ। ਤੇ ਜਦੋਂ ਆਪਣੇ ਵਤਨ ਪਰਤਿਆ ਤੇ ਪਿੰਜਰੇ ਪਏ ਤੋਤੇ ਨੇ ਕਿਹਾ, ਮੇਰਾ ਸੁਨੇਹਾ ਦਿੱਤਾ ਸੀ ਮੇਰੇ ਭਰਾਵਾਂ ਨੂੰ? ਕਹਿੰਦਾ ਜੀ ਹਾਂ। ਕਹਿੰਦੇ ਫਿਰ ਉਹਨਾਂ ਕੀ ਜਵਾਬ ਦਿੱਤਾ? ਕਹਿੰਦਾ ਜਵਾਬ ਕੋਈ ਵੀ ਨਹੀਂ ਦਿੱਤਾ। ਜਦੋਂ ਮੈਂ ਤੇਰੀ ਸਲਾਮ ਕਹੀ ਤੇ ਉਹ ਠਾਹ ਕਰਕੇ ਲਾਸ਼ਾਂ ਬਣ ਕੇ ਧਰਤੀ ਤੇ ਡਿੱਗੇ ਤੇ ਸਾਰੇ ਹੀ ਮਰ ਗਏ। ਇਹ ਸੁਣਨ ਦੀ ਦੇਰ ਸੀ ਕਿ ਜਿਹੜੇ ਪੰਛੀ ਨੇ ਪਿੰਜਰੇ 'ਚ ਪਏ ਨੇ ਸਲਾਮ ਭੇਜੀ ਸੀ ਨਾ, ਉਹ ਵੀ ਠਾਹ ਕਰਕੇ ਡਿੱਗਿਆ ਤੇ ਇਦਾਂ ਜਿਵੇਂ ਲਾਸ਼ ਪਈ ਹੋ ਗਈ। ਮਾਲਕ ਕਹਿੰਦਾ ਇਹ ਵੀ ਮਰ ਗਿਆ। ਉਹ ਪਿੰਜਰਾ ਖੋਲਦਾ, ਉਹਨੂੰ ਬਾਹਰ ਕੱਢਦਾ ਤੇ ਕੁਝ ਉੱਚੇ ਥਾਂ ਤੇ ਰੱਖ ਦਿੰਦਾ। ਜਦੋਂ ਉੱਚੇ ਥਾਂ ਤੇ ਰੱਖਦਾ ਤੇ ਉਹ ਡਾਰੀ ਮਾਰ ਕੇ ਉਹ ਉੱਚੇ ਰੁੱਖ ਤੇ ਬਹਿ ਜਾਂਦਾ। ਮਾਲਕ ਕਹਿੰਦਾ ਵੀ ਉੱਡ ਤੇ ਤੂੰ ਗਿਆ, ਪਰ ਮੈਨੂੰ ਇਹ ਕਹਾਣੀ ਦੱਸ ਦੇ, ਤੂੰ ਕਹਿਣਾ ਕੀ ਚਾਹੁੰਦਾ ਸੀ? ਇਹ ਕੀ ਸੀ ਸਾਰੀ ਕਹਾਣੀ? ਨੌਜਵਾਨੋ ਧਿਆਨ ਦਿਓ। ਕਹਿੰਦੇ ਕਹਾਣੀ ਕੀ ਸੀ? ਉੱਡ ਤੇ ਤੂੰ ਗਿਆ, ਮੇਰੇ ਹੱਥ ਨਹੀਂ ਆਉਂਦਾ ਹੁਣ, ਪਰ ਇਹ ਕਹਾਣੀ ਕੀ ਸੀ? ਕਹਿੰਦਾ ਸੱਜਣਾ, ਮੇਰੀ ਸਲਾਮ ਸੁਣ ਕੇ ਮੇਰੇ ਮਿੱਤਰ ਜਿਹੜੇ ਸਾਥੀ ਸੀ ਉਹ ਮਰੇ ਨਹੀਂ ਸੀ, ਉਹਨਾਂ ਨੇ ਜਵਾਬ ਦਿੱਤਾ ਸੀ। ਉਹ ਜਦੋਂ ਲਾਸ਼ਾਂ ਬਣ ਕੇ ਧਰਤੀ ਤੇ ਡਿੱਗੇ, ਉਹਨਾਂ ਨੇ ਸੁਨੇਹਾ ਦਿੱਤਾ ਸੀ ਜੇ ਮਰ ਜਾਈਏ ਤੇ ਮੁਕਤ ਹੋ ਜਾਈਦਾ। ਤੇ ਜਦੋਂ ਮੈਨੂੰ ਉਹਨਾਂ ਦਾ ਸੁਨੇਹਾ ਮਿਲਿਆ, ਮੈਂ ਉਸੇ ਛਿਨ ਮਰਿਆ ਤੇ ਜਦੋਂ ਮੈਂ ਮਰਿਆ ਉਦੋਂ ਮੈਂ ਮੁਕਤ ਹੋ ਗਿਆ। ਆਹੀ ਸਾਡੇ ਗੁਰੂ ਨੇ ਸਿਖਾਇਆ ਸੀ। ਖੰਡੇ ਦੀ ਧਾਰ ਦੇ ਵਿੱਚੋਂ ਜਦੋਂ ਖਾਲਸੇ ਦਾ ਜਨਮ ਹੋਇਆ, ਕਹਿੰਦੇ ਜਿੱਦਣ ਤੈਨੂੰ ਸਿਰ ਦੇ ਕੇ ਮਰਨਾ ਆ ਗਿਆ, ਉਦੋਂ ਤੂੰ ਮੁਕਤ ਹੋ ਗਿਆ। ਸਤਿ ਸ੍ਰੀ ਅਕਾਲ। ਸੁਣੋ ਹੁਣ ਧਿਆਨ ਨਾਲ ਸੁਣਿਓ। ਸਤਿ ਸ੍ਰੀ ਅਕਾਲ। ਹੁਣ ਧਿਆਨ ਨਾਲ ਸੁਣਿਓ, ਆਪਾਂ ਨਿੱਠ ਕੇ ਵੇਖੋ, ਕੋਈ ਕਾਹਲੀ ਨਹੀਂ ਹੈ ਤੇ ਨਾ ਹੀ ਮੈਂ ਕਥਾ ਕਰ ਰਿਹਾ। ਮੈਂ ਤੇ ਸਿਰਫ ਆਪਣਾ ਦਿਲ ਦੀ ਪਟਾਰੀ ਤੁਹਾਡੇ ਨਾਲ ਖੋਲਣੀ ਚਾਹੁੰਦਾ। ਹੁਣ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਕੀ ਕਿਹਾ ਸੀ ਜਿੱਦਣ ਖੰਡੇ ਦੀ ਪੌਲ ਦਿੱਤੀ? ਕਿ ਤੁਹਾਡੇ ਸੰਸਕਾਰ ਨਾਸ਼, ਤੁਹਾਡਾ ਜਨਮ ਪਿਛਲਾ ਨਾਸ਼, ਤੁਹਾਡੀ ਜਾਤ ਨਾਸ਼। ਅੱਜ ਤੁਹਾਡਾ ਤੁਸੀਂ ਮਰ ਗਏ ਤੇ ਤੁਹਾਡਾ ਨਵਾਂ ਜਨਮ ਹੋਇਆ, ਕਹਿੰਦੇ ਨਾ ਜੀ। ਤੇ ਉਦੋਂ ਕੀ ਕਹਿੰਦੇ? ਸਤਿਗੁਰ ਕੈ ਜਨਮੈ, ਜਦੋਂ ਮਰ ਗਏ ਉਦੋਂ ਹੀ ਉਹ ਜਿਹੜੀ ਵਿਪਰਵਾਦ ਦੀ ਅਮਰ ਵੇਲ ਪਈ ਖਾ ਰਹੀ ਹੈ, ਉਦੋਂ ਛੁੱਟ ਗਏ। ਇਹਨੂੰ ਕਹਿੰਦੇ ਆ ਸੋਚ ਦੀ ਆਜ਼ਾਦੀ। ਜਿੰਨੀ ਦੇਰ ਗੁਰੂ ਗੋਬਿੰਦ ਸਿੰਘ ਜੀ ਦੇ ਖੰਡੇ ਦੇ ਅੱਗੇ ਮਰਿਆ ਨਹੀਂ ਨਾ ਜਾਂਦਾ, ਉਨੀ ਦੇਰ ਤੁਹਾਡੇ ਕੋਲ ਸੋਚ ਦੀ ਆਜ਼ਾਦੀ ਨਹੀਂ ਲਈ ਜਾਣੀ। ਇਹ ਯਾਦ ਰੱਖਿਓ ਨੌਜਵਾਨੋ। ਜੇ ਸੋਚ ਦੀ ਆਜ਼ਾਦੀ ਲੈਣੀ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਖੰਡੇ ਦੀ ਧਾਰ ਉੱਤੇ ਨੱਚਣਾ ਪਏਗਾ। ਪਹਿਲਾਂ ਮਰਨ ਕਬੂਲ। ਇਹ ਨਹੀਂ ਹੈ ਵੀ ਸਾਰਿਆਂ ਨੇ ਸਿਰ ਵਢਾਉਣੇ ਆ, ਸਿਰ ਦੇਣਾ ਆ ਸੋਚ ਕਰਕੇ। ਤੇ ਜਦੋਂ ਸਿਰ ਦੇ ਦਿੱਤਾ ਨਾ, ਇਹ ਮੰਨ ਲਿਆ, ਕਦੋਂ ਲੱਥੇਗਾ ਸਾਡੇ ਗਲੋਂ ਜੂੜਾ ਜੀ? ਅਸੀਂ ਜੀ ਫਲਾਣਿਆਂ ਦੀ ਬਰਾਦਰੀ ਚੋਂ ਹਾਂ, ਸਾਡੀ ਜੀ ਫਲਾਣੀ ਬਰਾਦਰੀ ਹੈ। ਅਜੇ ਤੂੰ ਮਰਿਆ ਹੀ ਨਹੀਂ, ਅਜੇ ਤੇ ਤਾਈਓ ਤੇ ਗੁਲਾਮੀ 'ਚ ਪਿਆ ਹੋਇਆ, ਸੋਚ ਦੀ ਗੁਲਾਮੀ 'ਚ। ਅਜੇ ਤੇ ਤੈਨੂੰ ਉਹੀ ਚੇਤੇ ਆ ਜੋ ਵਿਪਰ ਨੇ ਤੈਨੂੰ ਦਿੱਤਾ ਸੀ। ਅਜੇ ਤੇ ਤੈਨੂੰ ਵਿਪਰ ਵਾਲਾ ਚੇਤੇ ਆ। ਗੁਰੂ ਗੋਬਿੰਦ ਸਿੰਘ ਜੀ ਨੇ, ਮੈਂ ਅੰਮ੍ਰਿਤ ਵੇਲੇ ਵੀ ਗੱਲ ਕਰ ਰਿਹਾ ਸੀ ਫਤਿਹਗੜ੍ਹ ਸਾਹਿਬ, ਤੁਹਾਡੇ ਧੀਆਂ ਪੁੱਤਰਾਂ ਦਾ ਅੱਧਾ ਨਾਂ ਗੁਰੂ ਗੋਬਿੰਦ ਸਿੰਘ ਜੀ ਨੇ ਰੱਖਿਆ। ਭੈਣੋ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਵਾਰਸੋ, 4 ਪੁੱਤਰ ਹਜ਼ੂਰ ਦੇ 1699 ਦੀ ਵਿਸਾਖੀ ਤੋਂ ਪਹਿਲਾਂ ਚਾਰੇ ਪੁੱਤਰ ਪ੍ਰਗਟ ਹੋ ਚੁੱਕੇ, ਜਨਮ ਲੈ ਚੁੱਕੇ ਆ। ਤੇ ਜਨਮ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦਾ ਨਾਮ ਦੇ ਨਾਲ ਸਿੰਘ ਲਾ ਦਿੱਤਾ ਸੀ। ਜਦ ਕਿ ਭਾਵੇਂ ਗੁਰੂ ਗੋਬਿੰਦ ਸਿੰਘ ਦੇ ਆਪਣੇ ਨਾਂ ਨਾਲ ਗੋਬਿੰਦ ਰਾਏ ਸੀ, ਉਹਨਾਂ ਨੇ ਪੁੱਤਾਂ ਦੇ ਨਾਂ ਨਾਲ ਪਹਿਲਾਂ ਸਿੰਘ ਲਾ ਦਿੱਤਾ। ਉਹਨਾਂ ਨੂੰ ਪਤਾ ਇਹਨਾਂ ਨੂੰ ਸਿੰਘ ਸਜਾਉਣਾ, ਤੇ ਨਾਲ ਉਹਨਾਂ ਨੇ ਆਪਣੇ ਪੁੱਤਾਂ ਨੂੰ ਵੀ ਇੱਕ ਲਕਬ ਦਿੱਤਾ, ਸਿੰਘ। ਅੱਧਾ ਨਾਂ ਤੁਹਾਡੀ ਧੀ ਤੇ ਪੁੱਤ ਦਾ ਕਿਹਨੇ ਰੱਖਿਆ? ਕੌਰ ਤੇ ਸਿੰਘ, ਗੁਰੂ ਗੋਬਿੰਦ ਸਿੰਘ ਜੀ ਨੇ। ਤੇ ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਦਿੱਤਾ ਹੋਇਆ ਨਾਂ ਨਹੀਂ ਪਸੰਦ, ਨਹੀਂ ਤੇ 90% ਵਿਆਹ ਦੇ ਕਾਰਡ ਫੜ ਕੇ ਵੇਖ ਲਿਓ ਕੀ ਪਸੰਦ ਹੈ। ਜਿਹੜੀ ਸਾਨੂੰ ਬਰਾਦਰੀ ਜਾਤ ਵਿਪਰ ਨੇ ਦਿੱਤੀ ਸੀ। ਸੋਚ ਆਜ਼ਾਦ ਹੈ ਕਿ ਗੁਲਾਮ ਹੈ? ਅਸੀਂ ਵਿਪਰ ਵਾਲੇ ਪਾਸਿਓਂ ਮਰੇ ਹੀ ਨਹੀਂ ਅਜੇ। ਪਹਿਲਾਂ ਮਰਨ ਕਬੂਲ। ਉਸ ਪੰਛੀ ਨੂੰ ਸਮਝ ਆ ਗਈ ਹੋਏਗੀ, ਸਾਨੂੰ ਸਮਝ ਕਦੋਂ ਆਏਗੀ?
ਅੱਧਾ ਨਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਦੇਣਾ, ਗੁਰੂ ਦਾ ਹੁਕਮ ਲੈ ਕੇ। ਅੱਧਾ ਨਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਿੱਤਾ, ਤੇ ਨਾ ਗੁਰੂ ਗ੍ਰੰਥ ਸਾਹਿਬ ਜੀ ਵਾਲਾ ਰਿਹਾ ਸਾਡੇ ਕੋਲ, ਤੇ ਨਾ ਗੁਰੂ ਗੋਬਿੰਦ ਸਿੰਘ ਜੀ ਵਾਲਾ ਰਿਹਾ। ਮਾਫੀ ਮੰਗ ਕੇ ਕਹਿੰਦਾ ਪਤਾ ਹੀ ਨਹੀਂ ਲੱਗਦਾ ਕਿ ਘਰ ਦੇ ਵਿੱਚ ਕਤੂਰਿਆਂ ਦਾ ਨਾਂ ਲਿਆ ਜਾ ਰਿਹਾ ਕਿ ਬੱਚਿਆਂ ਦਾ ਨਾਂ ਲਿਆ ਜਾ ਰਿਹਾ। ਔਰ ਮੈਂ ਤੇ ਚਿੱਟੀਆਂ ਦਾੜੀਆਂ ਵਾਲੇ ਧਾਰਮਿਕ ਸੇਵਾਵਾਂ ਨਿਭਾਉਣ ਵਾਲੇ, ਪਤਾ ਨਹੀਂ ਲੱਗਦਾ ਟੀਟੂ ਬੀਟੂ ਸ਼ੰਟੀ ਪੰਟੀ ਕਿਹੜਾ ਕਿਹੜਾ। ਮਾਫ ਕਰਿਓ ਸਾਧ ਸੰਗਤ। ਵਾਪਸ ਆਈਏ। ਗਰਜਾ ਸਿੰਘ, ਕਿੱਕਰ ਸਿੰਘ, ਪਹਾੜਾ ਸਿੰਘ, ਕਿਦਾਂ ਦੇ ਨਾਂ ਸੀ ਜੀ। ਨਾਂ ਸੁਣ ਕੇ ਦੁਸ਼ਮਣ ਦਹਿਲ ਜਾਂਦਾ ਸੀ। ਸੋਚ ਦੀ ਆਜ਼ਾਦੀ ਸੀ ਉੱਥੇ। ਅਸੀਂ ਆਪਣਾ ਕਲਚਰ ਛੱਡਦੇ ਤੁਰੇ ਗਏ ਤੇ ਅਸੀਂ ਬੜੇ ਮਾਡਰਨ ਹੋ ਗਏ, ਬੜੇ ਲਚਕੀਲੇ ਚ। ਜਿੱਥੇ ਗਏ, ਮੈਂ ਇਹ ਨਹੀਂ ਕਹਿੰਦਾ ਵੀ ਆਪਾਂ ਸਮਾਜ ਦਾ ਵਿਰੋਧ ਕਰਨਾ, ਲੜਨਾ ਲੋਕਾਂ ਨਾਲ, ਨਹੀਂ। ਜਿੱਦਣ ਹਸਤੀ ਤੇ ਹੋਂਦ ਮਿਟਾ ਕੇ ਅਸੀਂ ਜਿਉਣਾ ਸ਼ੁਰੂ ਕਰ ਦਿੱਤਾ ਨਾ, ਉਦੋਂ ਸਾਡੀ ਸੋਚ ਦੀ ਆਜ਼ਾਦੀ ਖਤਮ ਹੋ ਜਾਣੀ। ਮਰਤਾ ਮਰਤਾ ਜਗ ਮੂਆ, ਮਰ ਪੀ ਨਾ ਜਾਣਿਆ। ਹੁਣ ਉਹ ਮਰਨ ਦੀ ਗੱਲ ਨਹੀਂ ਜਿਹੜਾ ਸਾਰਾ ਮਰ ਰਿਹਾ। ਆ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਮਰਨਾ ਸਿਖਾਇਆ, ਜਿੱਦਣ ਅਸੀਂ ਇਹ ਮਰਨਾ ਸਿੱਖ ਲਿਆ ਨਾ, ਪਿਛਲਾ ਨਾਸ ਤੇ ਅੱਜ ਜਨਮ ਕਿੱਥੋਂ ਹੋਏਗਾ। ਖੰਡੇ ਦੀ ਪਹੁਲ ਛੱਕ ਕੇ ਜਿਹੜੇ ਭਾਈ ਸਾਹਿਬ ਹੋਕਾ ਦੇ ਰਹੇ ਸੀ, ਪ੍ਰਥਮ ਰਹਿਤ ਜੇ ਜਾਣ ਖੰਡੇ ਕੀ, ਫਿਰ ਅੱਜ ਜਨਮ ਕਿੱਥੇ ਹੋਏਗਾ। ਗੁਰੂ ਗੋਬਿੰਦ ਸਿੰਘ ਜੀ ਦੇ ਘਰ। ਤੇ ਸਾਨੂੰ ਫਿਰ ਹੁਕਮ ਦਿੱਤਾ ਵੀ ਸਤਿਗੁਰ ਕਾ ਜਨਮ ਹੈ, ਫਿਰ ਮਰਨਾ ਹੀ ਨਹੀਂ ਪੈਂਦਾ। ਆਵਾਗਾਉਣ ਹੀ ਮੁੱਕ ਗਿਆ। ਐਸਾ ਮਰੋ ਜਿਤ ਬਹੁਰ ਨਾ ਮਰਨਾ। ਉਹ ਪੰਛੀਆਂ ਨੂੰ ਸੁਨੇਹਾ ਮਿਲਿਆ ਵੀ ਮਰੀਏ ਤੇ ਛੁੱਟ ਜਾਈਦਾ। ਜੇ ਛੁੱਟਣਾ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਖੰਡੇ ਅੱਗੇ ਮਰਨਾ ਸਿੱਖ ਲਓ, ਵਿਪਰਵਾਦ ਛੁੱਟ ਜਾਏਗਾ। ਉਹ ਮੰਨੋ ਜੋ ਪੰਜ ਪਿਆਰੇ ਸਾਹਿਬਾਨਾਂ ਨੇ ਗੁਰਮਤ ਦੀ, ਗੁਰੂ ਦੀ ਲੋ ਵਿੱਚ ਕਿਹਾ। ਇੰਨਾ ਹੀ ਕਮਾ ਲਾਵਾਂਗੇ ਨਾ ਤੇ ਤੁਸੀਂ ਖੇਤੀ ਕਰਦੇ, ਦੁਕਾਨਾਂ ਕਰਦੇ, ਬ੍ਰਹਮ ਗਿਆਨੀ ਬਣ ਜਾਓਗੇ। ਹੋਰ ਕਿਤੋਂ ਪੁੱਛਣ ਜਾਣ ਦੀ ਲੋੜ ਹੀ ਨਹੀਂ। ਅਸੀਂ ਜਿੰਨੀ ਗੁਲਾਮੀ ਸਿਰ ਚ ਪਾ ਲਈ। ਉਹ ਸਿੱਖਾਂ ਚ ਬੈਠੇ ਬਾਬੇ ਵੇਖ ਰਹੇ, ਉਹ ਕਹਿੰਦੇ ਅਸੀਂ ਸਿੱਖਾਂ ਚ ਬਹਿ ਕੇ ਗੁਲਾਮ ਨਹੀਂ ਸੀ। ਅਸੀਂ ਇਹ ਕਾਲ ਕੋ ਇਦਾਂ ਹੀ ਸਦੀਆਂ ਸਲਾਖਾਂ ਫੜ ਕੇ ਬਾਹਰ ਝਾਕ ਰਹੇ। ਬਾਬਾ ਫਤਿਹ ਸਿੰਘ ਅੱਜ ਵੀ ਜਿੱਦਾਂ ਉਦੋਂ ਝਾਕਦੇ ਸੀ, ਤੇ ਉਹ ਸਾਡੀਆਂ ਅੱਖਾਂ ਚ ਅੱਖਾਂ ਪਾ ਕੇ ਪੁੱਛ ਰਹੇ ਆ ਕਿ ਅਸੀਂ ਇਹ ਕਾਲ ਕੋਠੜੀਆਂ ਚ ਪਏ ਗੁਲਾਮ ਨਹੀਂ ਸੀ। ਤੁਸੀਂ ਖੁੱਲੀ ਫਿਜ਼ਾ ਦੇ ਵਿੱਚ ਅੱਜ ਜੇਨ ਦੀ ਗੁਲਾਮੀ ਚੁੱਕੀ ਫਿਰਦੇ ਹੋ। ਕਿਹੜੇ ਨਾਰੇ ਲਾਈ ਜਾਂਦੇ ਆ, ਕਿਹੜੇ ਜਕਾਰੇ ਲਾਈ ਜਾਂਦੇ ਆ। ਸਾਧ ਸੰਗਤ, ਸਾਰਾ ਕੁਝ ਸਾਡਾ ਮਲੀਆ ਮੇਟ ਕੀਤਾ ਜਾ ਰਿਹਾ ਇਤਿਹਾਸ ਦੇ ਰੂਪ ਵਿੱਚ, ਸਿਧਾਂਤ ਦੇ ਰੂਪ ਦੇ ਵਿੱਚ। ਗੁਰੂ ਦੀ ਅਮਾਨਤ ਸਿਰ ਪਤਾ ਨਹੀਂ ਕਿੱਥੇ ਕਿੱਥੇ ਅਸੀਂ ਪੈਰਾਂ 'ਚ ਰੱਖ ਕੇ ਇਸ ਗੁਰੂ ਦੇ ਅਮਾਨਤ ਤੇ ਗੁਰੂ ਦੀ ਹੈ ਨਾ ਜੀ, ਸਿੱਖ ਦੀ ਨਰਾਦਰ ਨਹੀਂ ਕਰ ਰਹੇ। ਪੁੱਛਣਗੇ ਹਿਸਾਬ। ਉਹਨਾਂ ਦੀਆਂ ਸਲਾਖਾਂ ਕੋਲ ਇਸੇ ਲਈ ਪੰਥ ਬੈਠਾ। ਜਿਹੜੇ ਤੁਸੀਂ ਘਰਾਂ 'ਚ ਵੀ ਬੈਠੇ ਹੋ ਨਾ, ਵਿਦੇਸ਼ਾਂ 'ਚ ਜਾਂ ਇਸ ਧਰਤੀ ਦੇ ਉੱਤੇ ਜਿੱਥੇ ਵੀ, ਭਾਈ ਸਵਾਲ ਤੇ ਤੁਹਾਨੂੰ ਵੀ ਕਰ ਰਿਹਾ ਵੀ ਉਹ ਭਾਈ ਅਸੀਂ ਜ਼ਿੰਦਗੀ ਕੁਰਬਾਨ ਕੀਤੀ ਵੀ ਤੁਹਾਡੀ ਸੋਚ ਗੁਲਾਮ ਨਾ ਹੋਵੇ। ਤੁਹਾਡੇ ਵਾਸਤੇ ਪੈੜਾਂ ਪਾਉਣ ਲਈ ਤੁਹਾਡਾ ਨਿਸ਼ਚਾ ਕਿੱਥੇ ਜੇ ਖੜਾ ਹੈ। ਅਸੀਂ ਤੇ ਮੌਤ ਦੇ ਸਾਹਮਣੇ ਵਿਚਾਰ ਨਹੀਂ ਬਦਲੀ। ਤੁਸੀਂ ਸਿਰ ਪੀੜ ਹੋਏ ਤੇ ਝਾੜਾ ਫਾਂਡਾ ਕਰਾਉਣ ਤੁਰ ਪੈਂਦੇ ਹੋ, ਹੈ ਨਾ। ਉਹਨਾਂ ਦੇ ਸਿਰ ਕੱਟੇ ਜਾਣੇ ਆ, ਉਹਨਾਂ ਦੇ ਸਿਰਾਂ ਤੇ ਆਰੀਆਂ ਚੱਲ ਗਈਆਂ, ਚੀਰੇ ਜਾਣੇ ਆ। ਕੀ ਕਰੀਏ ਭਾਈ ਸਾਹਿਬ ਜੀ, ਮੈਂ ਤੇ ਚੁੰਨੀ ਬੰਨ ਕੇ ਰੱਖਦੀ ਸੀ, ਸਿਰ ਪੀੜ ਨਹੀਂ ਸੀ ਹਟਦੀ, ਫਲਾਣੇ ਬਾਬੇ ਕੋ ਗਈ। ਸੋਚ ਦੀ ਗੁਲਾਮੀ ਤੋਂ ਮੁਕਤ ਹੋ ਜਾਓ ਗੁਰਮਖੋ। ਜੇ ਸੋਚ ਦੀ ਗੁਲਾਮੀ ਤੋਂ ਮੁਕਤ ਨਾ ਹੋਏ ਤੇ ਮੈਂ ਗੁਰੂ ਦੀ ਹਜ਼ੂਰੀ 'ਚ ਇੱਥੇ ਬਹਿ ਕੇ ਕਹਿੰਦਾ ਵੀ ਇੱਕ ਵਾਰੀ ਕੀ ਸਾਰੀ ਦੁਨੀਆ ਨੂੰ ਖਾਲਿਸਤਾਨ ਬਣਾ ਲਓ, ਤੁਸੀਂ ਆਜ਼ਾਦ ਨਹੀਂ ਹੋਣਾ। ਆਜ਼ਾਦ ਨਹੀਂ ਹੋਣਾ। ਸਿਰਫ ਉਸੇ ਤਰ੍ਹਾਂ ਜਿਵੇਂ ਦੁਨੀਆ ਰਾਜ ਤੋਂ ਲੜੀ ਜਾਂਦੀ ਹੈ, ਫਿਰ ਲੜੀ ਜਾਇਓ ਤੁਸੀਂ। ਸੋਚ ਦੀ ਆਜ਼ਾਦੀ ਜਿਹੜੀ ਗੁਰੂ ਦੇ ਕੋਲੋਂ ਰਹਿਤ ਲੈ ਕੇ, ਗੁਰੂ ਦੀ ਬਾਣੀ 'ਚੋਂ ਵਿਚਾਰ ਲੈ ਕੇ। ਤੇ ਅੱਜ ਕੁਹਾੜਾ ਸਿੱਖ ਤੇ ਨਹੀਂ ਚੱਲਣਾ, ਸਿੱਖੀ ਤੇ ਚੱਲਣਾ ਹੈ। ਸਰੀਰ ਤੇ ਨਹੀਂ ਚੱਲਣਾ, ਸੋਚ ਤੇ ਚੱਲ ਰਿਹਾ। ਸਾਧ ਸੰਗਤ ਜੀ, ਕਿੱਡੇ ਵਿਉਂਤਬੱਧ ਤਰੀਕੇ ਨਾਲ। ਮੇਰੇ ਵਰਗਾ ਬੰਦਾ ਇਦਾਂ ਦਾੜਾ ਰੱਖ ਕੇ ਇਦਾਂ ਬੈਠਾ ਹੋਏਗਾ, ਇਸੇ ਸਟੇਜ ਦੇ ਉੱਤੇ ਮੈਂ ਬੈਠਾ ਹੋਵਾਂਗਾ, ਤੇ ਜਿੱਦਣ ਅੰਦਰੋਂ ਜ਼ਮੀਰ ਵਿਕ ਗਈ, ਉਦਣ ਇਹ ਬੋਲ ਖੰਡ 'ਚ ਲਪੇਟਿਆ ਜ਼ਹਿਰ ਬਣ ਜਾਣੇ ਆ। ਤੇ ਤੁਸੀਂ ਕਹਿਣਾ ਕੱਲ ਵਾਲਾ ਹੀ ਹਰਪਾਲ ਸਿੰਘ ਹੈ। ਰੋਜ਼ ਗੁਰੂ ਗ੍ਰੰਥ ਸਾਹਿਬ ਜੀ ਦੀ ਕਸੌਟੀ ਤੇ ਪਰਖੋ, ਇੱਕ ਇੱਕ ਬੋਲ ਨੂੰ, ਨਹੀਂ ਤੇ ਜਾਲ ਵਿਛਿਆ ਹੋਇਆ। ਜਿਹੜੇ ਬੜੇ ਬੜੇ ਤੁਰੇ ਫਿਰਦੇ ਆ ਨਾ, ਉਸ ਜਾਲ 'ਚ ਭਾਵੇਂ ਉਹ ਨਸ਼ਿਆਂ ਦੇ ਰੂਪ 'ਚ ਜਾਲ ਹੈ, ਭਾਵੇਂ ਉਹ ਸੋਚ ਦੇ ਰੂਪ 'ਚ ਜਾਲ ਹੈ। ਨਾ ਫਿਰ ਸਰੀਰ ਰਹਿਣਾ ਤੇ ਨਾ ਜ਼ਮੀਰ ਰਹਿਣੀ ਹੈ। ਸਾਧ ਸੰਗਤ,
ਜਿੱਦਣ ਵਿਚਾਰ ਪ੍ਰਬਲ ਹੈ, ਸਲਾਖਾਂ ਕਹਿ ਰਹੀਆਂ, ਸਲਾਖਾਂ ਦੇ ਅੰਦਰ ਬੈਠੇ ਬਾਬੇ ਕਹਿ ਰਹੇ ਨੇ, ਮਹਾਰਾਜ ਕਲਗੀਆਂ ਵਾਲੇ ਪਾਤਸ਼ਾਹ ਮਾਛੀਵਾੜੇ ਅੱਜ ਦੀ ਰਾਤ ਨਬੀ ਖਾਂ ਗਨੀ ਖਾਂ ਕੋਲ, ਮਾਤਾ ਹਰਦਈ ਦੇ ਕੋਲ ਤੇ ਮਾਂ ਗੁਜਰੀ ਜੀ ਇੱਥੇ ਬੈਠ ਕੇ ਐਵੇਂ ਨਹੀਂ ਸੀ ਬੈਠੇ ਕਾਲ ਕੋਠੜੀ 'ਚ। ਕਾਲ ਕੋਠੜੀ 'ਚ ਹਨੇਰਾ ਸੀ, ਪਰ ਉਹ ਹਨੇਰੇ 'ਚ ਬੈਠ ਕੇ ਕੌਮ ਦਾ ਭਵਿੱਖ ਉਜਲ ਕਰ ਰਹੇ ਸੀ। ਹਨੇਰੇ 'ਚ ਵੀ ਚਾਨਣ ਦੀ ਮਸ਼ਾਲ ਜਗਾ ਰਹੇ ਸਨ। ਐ ਨਾ ਸਮਝੋ ਕਹਾਣੀ ਨਹੀਂ ਹੈ ਸਾਧ ਸੰਗਤ ਜੀ, ਉਸ ਮਸ਼ਾਲ ਨੂੰ ਤੂਫਾਨਾਂ ਤੋਂ ਖਤਰਾ ਨਹੀਂ ਮੇਰੇ ਨੌਜਵਾਨ ਵੀਰਾ। ਉਹ ਮਸ਼ਾਲ ਅਸੀਂ ਫੂਕਾਂ ਮਾਰ ਮਾਰ ਕੇ ਨਾ ਬੁਝਾ ਦਈਏ ਜੇ ਅਸੀਂ ਫਰਜ਼ਾਂ ਤੋਂ ਵੇਸਲੇ ਹੋ ਗਏ ਤੇ। ਤੂਫਾਨਾਂ ਨੇ ਨਹੀਂ ਬੁਝਾਈ ਉਹ ਮਸ਼ਾਲ, ਨਾ ਹੀ ਬੁਝਾ ਸਕਦੇ ਆ ਜਿਹੜੀ ਇਸ ਹਨੇਰੀ ਕੋਠੜੀ 'ਚ ਬੈਠ ਕੇ ਚਾਨਣ ਦੀ ਮਸ਼ਾਲ ਜਗਾਈ। ਪਰ ਬਾਬਾ ਫਤਿਹ ਸਿੰਘ ਰਾਤ ਨੂੰ ਸੌਣ ਲੱਗਿਆਂ ਸੋਚੀ, ਤੈਨੂੰ ਪੁੱਛਣਗੇ ਜ਼ਰੂਰ ਕਿ ਮੈਂ ਕਾਹਦੇ ਵਾਸਤੇ ਕੁਰਬਾਨੀ ਦਿੱਤੀ ਸੀ ਮੇਰੇ ਵੀਰਾ, ਤੂੰ ਕਿਹੜੇ ਰਾਹ ਤੁਰ ਪਿਆ। ਨੌਜਵਾਨੋ, ਇਹ ਜ਼ਹਿਰ ਦਾ ਹੜ ਐਵੇਂ ਨਹੀਂ ਆ ਗਿਆ, ਇਹ ਤੁਹਾਡੇ ਵਾਸਤੇ ਆਇਆ। ਜੰਗ ਲੜੋ, ਜੰਗ ਲੜੋ ਸੁਚੇਤ ਹੋ ਕੇ, ਚੇਤਨ ਹੋ ਕੇ, ਜਾਗਰੂਕ ਹੋ ਕੇ, ਕਿਸੇ ਨੂੰ ਮਾਰ ਕੇ ਨਹੀਂ, ਆਪਣੀਆਂ ਜ਼ਿੰਦਗੀਆਂ ਬਚਾ ਕੇ। ਜੰਗ ਦਾ ਮਤਲਬ ਸਿਰਫ ਕਿਸੇ ਨੂੰ ਮਾਰਨਾ ਨਹੀਂ ਹੁੰਦਾ, ਜੰਗ ਦਾ ਮਤਲਬ ਆਪਣੀ ਜ਼ਿੰਦਗੀ ਬਚਾਉਣਾ ਵੀ ਹੁੰਦਾ। ਤੇ ਜਿੱਦਣ ਤੁਸੀਂ ਜਾਗ ਪਏ ਫਿਰ ਕੋਈ ਸਲਾਖਾਂ ਨਹੀਂ ਰੋਕ ਸਕਣਗੀਆਂ ਜੀ। ਪਰਚਮ ਝੁੱਲੇ ਨਾ, ਇਸ ਸਲਾਖਾਂ ਨੇ ਰੋਕਣ ਦਾ ਯਤਨ ਕੀਤਾ। ਕੰਧਾਂ 'ਚ ਕਹਿੰਦੇ ਦਫਨ ਕਰ ਦਿਓ, ਦਫਨ, ਆਵਾਜ਼ ਬੰਦ ਹੋ ਜੇ। ਸਾਡੇ ਕੰਨਾਂ ਕੋਲੋਂ ਕਹਿੰਦੇ ਸਾਡੇ ਕੰਨਾਂ ਕੋਲੋਂ ਉਹਨਾਂ ਦੀ ਆਵਾਜ਼ ਸੁਣੀ ਨਹੀਂ ਜਾਂਦੀ। ਇਸ ਆਵਾਜ਼ ਨੂੰ ਬਾਹਰ ਨਾ ਨਿਕਲ ਦਿਓ, ਨੀਹਾਂ 'ਚ ਦਫਨ ਕਰ ਦਿਓ। ਪਰ ਉਹ ਸੱਚ ਦੀ ਆਵਾਜ਼ ਵਿੱਚ ਇੰਨੀ ਸ਼ਕਤੀ ਸੀ ਕਿ 5 ਵਰਿਆਂ ਦੇ ਸਮੇਂ ਦੇ ਬਾਅਦ 750 ਸਾਲ ਦੀ ਹਕੂਮਤ ਦੀਆਂ ਜੜ੍ਹਾਂ ਪੁੱਟ ਕੇ ਖਾਲਸਾ ਰਾਜ ਸਥਾਪਿਤ ਕਰਤਾ। ਸਤਿ ਸ੍ਰੀ ਅਕਾਲ। ਤੁਸੀਂ ਜਾਗਿਓ, ਸਤਿ ਸ੍ਰੀ ਅਕਾਲ। ਤੁਸੀਂ ਸੁਚੇਤ ਹੋਇਓ। ਇਹ ਸਲਾਖਾਂ ਨਾ ਵਿਸਰਨ ਕੌਮ ਨੂੰ, ਸਲਾਖਾਂ ਦੇ ਅੰਦਰ ਬੈਠੇ ਬਾਬੇ ਨਾ ਵਿਸਰਨ, ਉਹਨਾਂ ਦਾ ਨਿਸ਼ਾਨਾ ਨਾ ਵਿਸਰੇ, ਮਾਂ ਗੁਜਰੀ ਵਾਲੀ ਸਿੱਖਿਆ ਨਾ ਵਿਸਰੇ। ਭਵਿੱਖ ਦਾ ਕੋਈ ਖਤਰਾ ਨਹੀਂ ਸਾਧ ਸੰਗਤ, ਬਹੁਤ ਚੜ੍ਹਦੀ ਕਲਾ ਵਾਲਾ ਭਵਿੱਖ ਹੋਏਗਾ। ਇਸ ਤੋਂ ਅਗਲੇ ਪੜਾਅ ਦੀ ਵਿਥਿਆ ਕੱਲ ਨੂੰ ਠੰਡੇ ਬੁਰਜ ਦੀ ਸਰਦਲ ਤੇ ਬੈਠਾਂਗੇ। ਜ਼ਰੂਰ ਆਇਓ। ਵਿਦੇਸ਼ੀ ਵਾਸਤੇ ਸਿੱਖਾਂ ਨੂੰ ਬੇਨਤੀ ਖਾਸ ਕਰਕੇ ਕਿ 25 ਦਸੰਬਰ ਡੁੱਲੇ ਲਹੂ ਦੀ ਵੰਗਾਰ ਤੁਹਾਡੇ ਵਾਸਤੇ, ਡੁੱਲੇ ਲਹੂ ਦੀ ਵੰਗਾਰ। ਅਨੈਲਸਜ ਕਰੋ ਸਾਡਾ ਵਿਰਸਾ, ਸਾਡਾ ਆ ਜਿਹੜਾ ਬੋਰਡ ਲੱਗਿਆ ਹੋਇਆ, ਲੇਖਾ ਕਰਨਾ ਕੱਲ ਤੁਸੀਂ। ਕੱਲ ਬੈਠਾਂਗੇ ਠੰਡੇ ਬੁਰਜ, ਅਗਲੀਆਂ ਬਾਤਾਂ ਸਾਂਝੀਆਂ ਕਰੀਏ। ਭੁੱਲਾਂ ਬਖਸ਼ਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮਹੱਲਾ ਤੀਜਾ। ਆਨੰਦ। ਰਾਗ ਰਤਨ ਪਰਵਾਰ ਭਰੀਆਂ ਸ਼ਬਦ ਗਾਵਣੇ, ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਬਸਾ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਦ, ਹਰ ਨਾਦ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ, ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨ ਹੋ। ਕਹਿ ਨਾਨਕ ਮਨ ਮੇਰੇ ਸਦਾ ਰਹੋ ਸਾਚੇ ਸਾਹਿਬਾ। ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ। ਜਿਸ ਦੇਹ ਸੋ ਪਾਵੈ ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ ਸਾਚਾ। ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ। ਜਿਨ ਇੱਛਾ ਸਭ ਸਦਾ ਕੁਰਬਾਨ ਕੀਤਾ, ਗੁਰੂ ਵਿਟ ਹੋ ਜਿਸ ਦੀਆਂ ਇਹ ਵਡਿਆਈ। ਕਹਿ ਨਾਨਕ ਸੁਣੋ
ਸੰਤੋ ਸ਼ਬਦ ਤਰਹੁ ਪਿਆਰੋ ਸਾਚਾ ਨਾਮ ਮੇਰਾ ਆਦ ਵਾਜੇ ਪੰਜ ਸ਼ਬਦ ਤਿਤ ਕਰ ਸੁਭਾਗੈ ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰ ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੈ ਕਹਿ ਨਾਨਕ ਤਹਿ ਸੁਖ ਹੋਆ ਤਿਤ ਘਰ ਅਨਹਦ ਵਾਜੇ ਆਨੰਦ ਸੁਣੋ ਬੜ ਭਾਗੀ ਹੋ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਦੁਖ ਰੋਗ ਸੰਤਾਪ ਉਤਰੇ ਸੋਣੀ ਸੱਚੀ ਬਾਣੀ ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ ਸੁਣਤੇ ਪੁਨੀਤ ਕਹਤੇ ਪਵਿੱਤ ਸਤ ਗੁਰ ਰਹਿਆ ਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਤੁਮ ਸਦਾ ਕੁਰਬਾਨੀ। ਬੋਲੋ ਜੀ ਵਾਹਿਗੁਰੂ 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 ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਉਤੀ ਜੀ ਸਹਾਏ। ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਏ ਸਹਾਏ। ਅਰਜਨ ਹਰ ਗੋਬਿੰਦ ਨੋ ਸਿਮਰੋਂ ਸ਼੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈ ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਏ। ਦਸਾਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਕੀ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਹੱਠੀਆਂ ਜਪੀਆਂ ਤਪੀਆਂ ਜਿਨ੍ਹਾਂ ਆਪ ਜੀ ਦਾ ਨਾਮ ਜਪਿਆ ਵੰਡ ਕੇ ਛਕਿਆ ਦੇਗ ਚਲਾਈ ਤੇਗ ਵਾਹੀ ਦੇਖ ਕੇ ਅੰਡਿਟ ਕੀਤਾ। ਤਿੰਨਾਂ ਪਿਆਰਿਆਂ ਸਚਾਰਿਆਂ ਸਿਦਕਵਾਨਾ ਜੀ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਵਾਏ ਖੋਪਰੀਆਂ ਲੋਹਾਈਆਂ ਚਰਖੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ। ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਪ੍ਰਥਮ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੈ। ਚਿਤ ਆਵਨ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਏ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹ ਦਾਨ ਭਰੋਸਾ ਦਾਨ ਦਾਨਾ ਸਿਰ ਦਾਨ ਨਾਮ ਦਾਨ। ਸ਼੍ਰੀ ਅੰਮ੍ਰਿਤਸਰ ਜੀ ਕੇ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗੇ ਅਟਲ। ਸਦਾ ਧਰਮ ਕਾ ਜੈਕਾਰ ਹੋਏ ਖਾਲਸਾ ਜੀ ਸਾਹਿਬ ਬੋਲੋ ਜੀ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਦੇ ਰਾਖੇ ਆਪ ਵਾਹਿਗੁਰੂ ਹੈ। ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਨਾਂ ਤੋਂ ਪੰਥ ਖਾਲਸਾ ਜੀ ਨੂੰ ਵਿਛੋੜਿਆ ਗਿਆ। ਖੁੱਲੇ ਦਿਦਾਰੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨਿਓਟਿਆਂ ਦੀ ਓਟ। ਸੱਚੇ ਪਿਤਾ ਵਾਹਿਗੁਰੂ ਜੀ ਆਪ ਜੀ ਕੇ ਹਜ਼ੂਰ ਅਰਦਾਸ ਬੇਨਤੀ ਹੈ।
ਧੰਨ ਦਸ਼ਮੇਸ਼ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਿਤਾ ਜੀਓ, ਆਪ ਜੀ ਦੇ ਜਿਗਰ ਦੇ ਟੁਕੜੇ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਪੂਜਨੀਕ ਮਾਤਾ ਮਾਤ ਗੁਜਰ ਕੌਰ ਜੀ ਦੇ ਸ਼ਹੀਦੀ ਦੇ ਮੁਕਾਮ ਤੱਕ ਦੇ ਸਫ਼ਰ ਤੇ ਆਪ ਜੀ ਦਾ ਪੰਥ ਸਫ਼ਰੇ ਸ਼ਹਾਦਤ ਸਮਾਗਮਾਂ ਦੇ ਰਾਹੀਂ ਯਾਤਰਾ ਕਰ ਰਿਹਾ। ਪਾਤਸ਼ਾਹ ਉਹੀ ਰਾਤ ਉਸੇ ਜਗ੍ਹਾ ਜਿੱਥੇ ਮਾਂ ਜੀ ਤੇ ਆਪ ਜੀ ਦੇ ਲਾਲ ਬੈਠੇ, ਸਮੁੱਚਾ ਪੰਥ ਸਤਿਗੁਰ ਜੀ ਆਪ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਗੁਰੂ ਗੁਰੂ ਜਪਦਾ ਮਹਾਰਾਜ ਕੀਰਤਨ ਹੋਇਆ, ਵਿਚਾਰਾਂ ਹੋਈਆਂ, ਸਮੁੱਚੀ ਸੇਵਾ ਨਿਭਾਉਂਦਿਆਂ ਹੋਈਆਂ ਭੁੱਲਾਂ ਬਖਸ਼ਣੀਆਂ, ਅੱਗੇ ਵਾਸਤੇ ਸਮੱਤ ਬਖਸ਼ਣੀ ਜੀ। ਸੰਗਤ ਦਾ ਕਦਮ ਕਦਮ ਚੱਲਿਆ ਲੇਖੇ ਲਾਉਣਾ। ਪਾਤਸ਼ਾਹ ਸਭ ਦੀ ਤਿਲ ਫੁੱਲ ਭੇਟਾ ਆਪਣੇ ਦਰ ਪ੍ਰਵਾਨ ਕਰਨੀ, ਸਭ ਦੀ ਤਨ ਮਨ ਧਨ ਕਰਕੇ ਕੀਤੀ ਸੇਵਾ ਸਫਲੀ ਕਰਨੀ, ਗੁਰਸਿੱਖੀ ਜੀਵਨ ਬਖਸ਼ਣਾ, ਪੰਥ ਦੀ ਬੌੜੀ ਕਰਨੀ। ਮਹਾਰਾਜ ਆਪਸੀ ਪਿਆਰ ਏਕਤਾ ਇਤਫਾਕ ਬਖਸ਼ਣਾ, ਨਾਮ ਦੀ ਦਾਤ ਗੁਰਮਤਿ ਦੀ ਰਹਿਤ ਬਖਸ਼ਣੀ, ਭਰਮਾਂ ਦਾ ਨਾਸ਼ ਕਰਨਾ। ਪਾਤਸ਼ਾਹ ਜੀ ਗੁਰਮਤਿ ਦਾ ਵਿਵੇਕ ਦਾ ਪਹਿਰਾ ਬਖਸ਼ਣਾ। ਸਤਿਗੁਰ ਜੀਓ ਗੁਰਮਤਿ ਦੇ ਪਹਿਰਾ ਦੇਣ ਦੀ ਬਲ ਬੁੱਧੀ ਬਖਸ਼ਣੀ। ਸੱਚੇ ਸਾਹਿਬ ਜੀ ਆਪ ਗੁਰਮਤਿ ਸੁਮਤ ਬਖਸ਼ ਕੇ ਆਪਣੇ ਪੰਥ ਨੂੰ ਆਪਣੇ ਚਰਨਾਂ ਨਾਲ ਜੋੜਨਾ। ਸਤਿਗੁਰੂ ਜੀ ਕਿਰਪਾ ਕਰੋ ਦਾਤਾ ਗਰੀਬ ਨਵਾਜ ਪਾਤਸ਼ਾਹ ਜੀ, ਅਗਲੇ ਰਹਿੰਦੇ ਸਫ਼ਰ ਦੇ ਸਮਾਗਮ ਆਪ ਸਿਰ ਤੇ ਹੱਥ ਰੱਖ ਕੇ ਚੜ੍ਹਦੀ ਕਲਾ 'ਚ ਸੇਵਾ ਲੈਣੀ, ਸੁਮਤ ਬਖਸ਼ਣੀ, ਇਸੇ ਤਰ੍ਹਾਂ ਸਿੱਖਾਂ ਨੂੰ ਬਲ ਬਖਸ਼ਣਾ। ਮਹਾਰਾਜ ਕੱਲ ਨੂੰ ਠੰਡੇ ਬੁਰਜ ਦੀ ਸਰਦਲ ਤੇ ਬੈਠ ਕੇ ਆਪ ਦੇ ਲਾਲਾਂ ਦੇ ਹਮ ਸਫ਼ਰ ਹੋ ਕੇ ਤੁਰ ਸਕੀਏ। ਦਾਤਾ ਗਰੀਬ ਨਵਾਜ ਆਪ ਜੀ ਦਾ ਸ਼ੁਕਰ। ਪਾਤਸ਼ਾਹ ਬਖਸ਼ੀਆਂ ਦਾਤਾਂ ਵਿੱਚੋਂ ਪਵਿੱਤਰ ਕੜਾਹ ਪ੍ਰਸ਼ਾਦ ਜੀ ਕੀ ਦੇਖਦਾਰ ਹਾਜ਼ਰ ਹੈ। ਦਰ ਪ੍ਰਵਾਨ ਹੋਵੇ, ਪ੍ਰਵਾਨਤ ਪ੍ਰਸ਼ਾਦ ਸੰਗਤ ਵਿੱਚ ਵਰਤੇ ਜੀ। ਕਰੋ ਕਿਰਪਾ, ਇਲਾਹੀ ਹੁਕਮ ਬਖਸ਼ ਕੇ ਅਸੀਸਾਂ ਦਿਓ, ਸੁਖ ਹੋਵੇ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗਿਆ ਭਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲ ਬੋਚ ਹੈ, ਰਾਜ ਕਰੇਗਾ ਖਾਲਸਾ, ਖੁਆਰ ਹੋਏ ਸਭ ਮਿਲेंगे, ਖੁਆਰ ਹੋਏ ਸਭ ਮਿਲेंगे, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਕਬੀਰ ਮੇਰਾ ਮੁਝ ਮਹਿ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੁਝ ਕੋ ਸੌਂਪ ਤੇ ਕਿਆ ਲਾਗੈ, ਸੂਰਾ ਸੋ ਪਹਿਚਾਨੀਐ, ਜੋ ਲਰੈ ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ। ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾ, ਘਰ ਪੰਜਵਾ, ਦੋ ਪਦੇ। ਇਕ ਓੰਕਾਰ ਸਤ ਗੁਰ ਪ੍ਰਸਾਦ, ਐਸੋ ਗੁਣ ਮੇਰੋ ਪ੍ਰਭ ਜੀ ਕੀਨਾ, ਪੰਚ ਦੋਖ ਅਰ ਅਹੰਗ ਰੋਗ, ਇਹ ਤਨ ਤੇ ਸਗਲ ਦੂਰ ਕੀਨਾ, ਐਸੋ ਗੁਣ ਮੇਰੋ ਪ੍ਰਭ ਜੀ ਕੀਨਾ, ਪੰਚ ਦੋਖ ਅਰ ਅਹੰਗ ਰੋਗ, ਇਹ ਤਨ ਤੇ ਸਗਲ ਦੂਰ ਕੀਨਾ,
रहाऊ बंधन तोर शोर बिख्याते गुर को शब्द मेरा हियर दीना रूप अनरूप मोरो कछ न विचार्यो प्रेम गह्यो मोहे हर रंग पीना पेख्यो लालन पाट बीच खोए आनंद चिता हरखे पतीना तिस ही को गृह सोई प्रभ नानक सो ठाकुर तिस ही को तीन पेख्यो लालन पाट बीच खोए आनंद चिता हरखे पतीना तिस ही को गृह सोई प्रभ नानक सो ठाकुर तिस ही को तीना वाहिगुरु जी का खालसा वाहिगुरु जी की फतेह।